तेरा सब किछ है तेरा, तेरा हुक्म अपार है, कोई अंत ना पाए, कोई अंत ना पाए, तेरा हुक्म
ਕਰਮ ਕਮਾਈਐ ਕਿਛ ਪਵੈ ਨ ਬੰਦਾ ਕਿਛ ਪਵੈ ਨ ਬੰਦਾ ਜਨ ਨਾਨਕ ਕੀਤਾ ਨਾਮ ਧਰ ਜਨ ਨਾਨਕ ਕੀਤਾ ਨਾਮ ਧਰ ਹੋਰ ਛੋਟਿਆ ਧੰਦਾ ਹੋਰ ਛੋੜਿਆ ਧੰਦਾ ਹੋਰ ਛੋੜਿਆ ਧੰਦਾ ਹੋਰ ਛੋੜਿਆ ਧੰਦਾ ਤੇਰਾ ਹੁਕਮ ਤੇਰਾ ਹੁਕਮ ਅਪਾਰ ਹੈ ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨਾ ਪਾਏ ਕੋਈ ਅੰਤ ਨਾ ਪਾਏ ਜਿਸ ਗੁਰ ਪੂਰਾ ਭੇਟ ਸੀ ਜਿਸ ਗੁਰ ਪੂਰਾ ਭੇਟ ਸੀ ਸੋ ਚਲੈ ਰਜਾਈ ਸੋ ਚਲੈ ਰਜਾਈ ਤੇਰਾ ਹੁਕਮ ਅਪਾਰ ਹੈ ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨਾ ਪਾਏ ਅੰਤ ਨਾ ਪਾਏ ਕੋਈ ਅੰਤ ਨਾ ਪਾਏ ਕੋਈ ਅੰਤ ਨਾ ਪਾਏ ਨਾ ਪਾਏ ਮਨ ਬੈਰਾਗ ਪਾਇਆ दर्शन देखने का चाह मन बैराग पाया दर्शन देखने का चाओ दर्शन देखने का चाह तन सो तेरा थान
दर्शन देखने का जाओ, दर्शन देखने का जाओ। चिच्चर
ਗੁਰ ਮਿਲ ਚਾਚ ਅਚਾਰ ਸਿੱਖ ਤੁਧ ਕਦੇ ਨਾ ਲੱਗੇ ਦੁੱਖ ਤੁਧ ਕਦੇ ਨਾ ਲੱਗੇ ਦੁੱਖ ਤੁਧ ਕਦੇ ਨਾ ਲੱਗੇ ਦੁੱਖ ਮਨ ਵੈਰਾਗ ਪਾਇਆ ਮਨ ਵੈਰਾਗ ਪਾਇਆ ਦਰਸ਼ਨ ਦੇਖਣੇ ਕਾ ਚਾਓ ਦਰਸ਼ਨ ਦੇਖਣੇ ਕਾ ਚਾਓ ਸਭਨਾ ਸਹਾਰੇ ਵੰਜਣਾ ਸਭ ਮੁਖ ਲਾਵਣ ਸਭਨਾ ਸਹਰੇ ਵੰਜਨਾ ਸਭ ਮੁਖ ਲਾਵਣ ਸਭ ਮੁਖ ਲਾਵਣ ਹਾਰ ਮੁਖ ਲਾਵਣ ਹਾਰ ਸਭਨਾ ਸਹਾਰੇ ਵੰਜਣਾ ਸਭ ਮੁਖ ਲਾਵਣ ਹਾਰ ਨਾਨਕ ਧਨ ਸੁਹਾਗਣੀ ਜਿਨ ਸਹਿ ਨਾਲ ਪਿਆਰ ਨਾਨਕ ਧਨ ਸੁਹਾਗਣੀ ਜਿਨ ਸਹਿ ਨਾਲ ਪਿਆਰ ਜਿਨ ਸਹਿ ਨਾਲ ਪਿਆਰ ਜਿਨ ਸਹਿ ਨਾਲ ਪਿਆਰ ਮਨ ਵੈਰਾਗ ਪਾਇਆ ਮਨ ਵੈਰਾਗ ਪਾਇਆ ਦਰਸ਼ਨ ਦੇਖਣੇ ਕਾ ਚਾਓ ਦਰਸ਼ਨ ਦੇਖਣੇ ਕਾ ਚਾਓ ਕਨ
आ आ बोले शेख फरीद प्यारे अल्लाह लगे, इहो तन होसी खाक निमाणी गोर घरे। आज मिलावा शेख फरीद टाकिम कूंजड़ियां मनों मचिंदड़ियां, जे जाना मर जाइए घुमना आई है, झूठी दुनिया लग ना आप वंजाई है। बोलिए सच धर्म झूठ ना बोलिए, जो गुर दसे बाट मुरीदा जो लीए। छैल लगंदे पार गोरी मन धीरिया, कंचन बन्ने पासे कलबत चीरिया। शेख हयाती जग शेख हयाती जग ना कोई थिर रहया। जिस आसन हम बैसे केते बैस गया। कतिक कूंजा चेत डाउ साबुन बिजुलियां, सियाले सोहंदियां फिर गल बाहड़ियां। चले चलन हार विचारा ले मनो, गंडे दिया 6 माहां तुड़न दिया एक खेनो। जिम्मी पुछे आसमान फरीदा, जिम्मी पुछे आसमान फरीदा, खेवट किन गए जालन गोरा नाल गुलामे जी सहे। संग चलत है हम पी चलना, संग चलत है, संग चलत है। हम पी चलना, हम पी चलना, दूर गबन, दूर गबन, तेरे ऊपर मर
काट पीत हाल चला। कर बंदगी छाड़ मैं मेरा
सजन मेरे रंग ले जाए सुते जीरा। हम पीवंजा डुमणी रोवा चीनी बाण सजन मेरे रंग ले जाए सुते जीरा। तन जोवन यार फुलड़ा नाठियड़े दिन चार पवन के रे पत जियों टल टुल जुम्मन हार। रंग मान ले प्यारिया जा जोवन नौला। दिन थोड़े थके पया पुराना चोला। की ना सुने ही गोरिए अपन कन्नी सोए। गुणा गवाही गंठड़ी की ना सुने ही गोरिए अपन कन्नी सोए। लगी आवे सहोरे नित ना पेया होए। नानक सुती पेईए जान बिरती सन। गुणा गवाही गंठड़ी अवगण चली बन। सज्जन मेरे रंग ले जाए सुते जीरान। जाए सुते जीरान। जाए सुते जीरान। वाहिगुरु जी का खालसा वाहिगुरु जी की फतेह। शब्द गुरु सतगुरु श्री गुरु गरीब निवास ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਇਸ ਪਾਕ ਪਵਿੱਤਰ ਧਰਤੀ ਦੇ ਜਰੇ ਜ਼ਰੇ ਦੇ ਵਿੱਚ ਜਿੱਥੇ ਪਾਕੀਜ਼ਗੀ ਹੈ ਪਵਿੱਤਰਤਾ ਹੈ ਉਸ ਪਾਵਨ ਸਥਾਨ ਦੇ ਉੱਪਰ ਬੈਠੇ ਹੋਏ ਸਮੂਹ ਗੁਰੂ ਰੂਪ ਗੁਰੂ ਸਾਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਤੋਂ ਵਿਛੜ ਚੁੱਕੇ ਵੀਰ ਸਰਦਾਰ ਸੰਦੀਪ ਸਿੰਘ ਸਿੱਧੂ, ਜਿਨ੍ਹਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਜੋਦੜੀ ਔਰ ਬੇਨਤੀ ਕਰਨ ਦੇ ਵਾਸਤੇ ਇਕੱਤਰ ਹੋਏ हैं ਕਿ ਵਾਹਿਗੁਰੂ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨ। ਦੀਪ ਸਿੱਧੂ ਦੇ ਵਿਚਾਰਾਂ ਦੇ ਬਾਰੇ, ਉਹਦੇ ਖਿਆਲਾਂ ਦੇ ਬਾਰੇ, ਜਾਂ ਫਿਰ ਕਹਿ ਸਕਦੇ ਹੋ ਕਿ ਜਿਸ ਵਿਚਾਰਧਾਰਾ ਦਾ ਧਾਰਨੀ ਸੀ ਉਸ ਦੇ ਬਾਰੇ ਕਹਿਣ ਨੂੰ ਬਹੁਤ ਕੁਝ ਹੈ। ਥੋੜੇ ਸ਼ਬਦਾਂ ਦੇ ਵਿੱਚ, ਥੋੜੇ ਵਕਤ ਦੇ ਵਿੱਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਪਰ ਅੱਜ
ਗੁਰੂ ਦੀ ਹਜ਼ੂਰੀ ਦੇ ਵਿੱਚ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਇਸ ਅੰਤਮ ਅਰਦਾਸ ਦੇ ਵਿੱਚ ਇੰਨੇ ਸਹਿਜ ਔਰ ਸ਼ਾਂਤੀ ਦਾ ਪ੍ਰਗਟਾ ਕਰਨਾ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਪਵਿੱਤਰਤਾ ਹੈ, ਜਿਹੜੀ ਹਮੇਸ਼ਾ ਉਸਦੇ ਖਿਆਲਾਂ ਦੇ ਵਿੱਚ ਬੋਲਦੀ ਹੁੰਦੀ ਸੀ, ਹਮੇਸ਼ਾ ਆਪਣੇ ਖਿਆਲਾਂ ਦੇ ਵਿੱਚ ਪ੍ਰਗਟ ਕਰਦਾ ਹੁੰਦਾ ਸੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਪਰ ਸਿੱਖ ਦੇ ਵਾਸਤੇ ਕੁਝ ਵੀ ਨਹੀਂ। ਤੇ ਅੱਜ ਅਸੀਂ ਉਸ ਵਿਛੜੇ ਹੋਏ ਵੀਰ ਦੀ ਅੰਤਮ ਅਰਦਾਸ ਦੇ ਵਿੱਚ ਜੁੜੇ ਬੈਠੇ ਹਾਂ। ਇੰਨੀ ਸ਼ਾਂਤੀ ਦੇ ਨਾਲ, ਇੰਨੇ ਸਹਿਜ ਦੇ ਨਾਲ ਇੱਥੇ ਅਸੀਂ ਹਾਜ਼ਰੀ ਭਰੀਏ ਕਿ ਇੱਕ ਮਿਸਾਲ ਪੈਦਾ ਕਰ ਦਈਏ ਕਿ ਕਿਸ ਤਰ੍ਹਾਂ ਦੇ ਨਾਲ ਉਸ ਨੂੰ ਚਾਹਣ ਵਾਲਿਆਂ ਨੇ, ਖਾਸ ਕਰਕੇ ਨੌਜਵਾਨਾਂ ਨੇ, ਜਿਨ੍ਹਾਂ ਦੇ ਹਿਰਦੇ ਦੇ ਅੰਦਰ ਸਾਡੇ ਛੋਟੇ ਵੀਰ ਨੇ ਹੋਣ ਦੀ ਜੰਗ ਦੀ ਗੱਲ ਕਰਕੇ ਪਾਤਸ਼ਾਹੀ ਦਾਅਵੇ ਦੀ ਜਿਹੜੀ ਚਿਣਕ ਸੀ ਉਸ ਨੂੰ ਪੈਦਾ ਕੀਤਾ। ਸੋ ਸਾਡੀ ਮੇਰੇ ਖਿਆਲ ਦੇ ਨਾਲ ਜਿੱਥੇ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਹੋਵੇਗੀ, ਉੱਥੇ ਦੀਪ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਗੁਰੂ ਪਾਤਸ਼ਾਹ ਦੇ ਸਨਮੁਖ ਜਦੋਂ ਅਸੀਂ ਜੋਦੜੀ ਜਾਂ ਬੇਨਤੀ ਕਰਨ ਵਾਸਤੇ ਜੁੜੇ ਹਾਂ, ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੀ ਵੱਧ ਤੋਂ ਵੱਧ ਸ਼ਾਂਤੀ ਦੇ ਨਾਲ ਅਸੀਂ ਇੱਥੇ ਹਾਜ਼ਰੀ ਭਰ ਸਕੀਏ। ਦੂਸਰੀ ਬੇਨਤੀ ਕਿ ਪਰਿਵਾਰ ਦੇ ਵੱਲੋਂ ਜਿੰਨੇ ਸਾਡੇ ਵੀਰ ਬੁਲਾਰੇ, ਕਥਾਵਾਚਕ, ਕੀਰਤਨੀ ਜਥੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਸਾਰਿਆਂ ਦਾ ਇੱਥੇ ਹਾਜ਼ਰੀ ਭਰਨਾ ਸਾਡਾ ਸਿਰ ਮੱਥੇ ਹੈ। ਪਰਿਵਾਰ ਦੇ ਵੱਲੋਂ ਬੁਲਾਰਿਆਂ ਦੇ ਵਾਸਤੇ ਬਕਾਇਦਾ ਇੱਕ ਤਰ੍ਹਾਂ ਦੇ ਨਾਲ ਇੱਕ ਪੈਨਲ ਗਠਿਤ ਕੀਤਾ ਗਿਆ ਹੈ ਕਿ ਜਿਹੜਾ ਬੁਲਾਰਾ ਬੋਲਣਾ ਹੈ ਉਹ ਉਸ ਪੈਨਲ ਦੇ ਵੱਲੋਂ ਪ੍ਰਵਾਨਗੀ ਲੈਣੀ ਪੈਣੀ ਹੈ, ਜਿਹਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹ ਸ਼ਾਮਲ ਨੇ। ਸੋ ਜਿਹੜੇ ਬੁਲਾਰਿਆਂ ਨੂੰ ਵਕਤ ਦਿੱਤਾ ਵੀ ਜਾਣਾ ਹੈ, ਉਹਨਾਂ ਬੁਲਾਰਿਆਂ ਨੂੰ ਵੀ ਸਿਮਰ ਬੇਨਤੀ ਹੈ ਕਿ ਉਹਨਾਂ ਨੇ ਵਕਤ ਦੀ ਉਲੰਘਣਾ ਨਹੀਂ ਕਰਨੀ, ਨਹੀਂ ਤੇ ਜਿਸ ਤਰ੍ਹਾਂ ਦੀਆਂ ਸਟੇਜ ਦੇ ਉੱਪਰ ਜਿਹੜੀ ਮੈਨੇਜਮੈਂਟ ਜਿਨ੍ਹਾਂ ਵੀਰਾਂ ਦੇ ਕੋਲ ਹੈ, ਉਹਨਾਂ ਦੇ ਮੁਤਾਬਕ ਫਿਰ ਜਿਹੜਾ ਮਾਈਕ ਹੈ ਬੰਦ ਕਰ ਦਿੱਤਾ ਜਾਵੇਗਾ। ਇਹ ਮੈਂ ਸਾਰਿਆਂ ਨੂੰ ਬੇਨਤੀ ਕਰ ਦੇਵਾਂ ਕਿ ਵਕਤ ਦੀ ਉਲੰਘਣਾ ਨਹੀਂ ਕਰਨੀ। ਮੈਂ ਵੀ ਬੇਨਤੀਆਂ ਕਰਨ ਕਰਕੇ ਤੁਹਾਡੇ ਕੋਲੋਂ ਥੋੜਾ ਜਿਹਾ ਜ਼ਿਆਦਾ ਵਕਤ ਲਿਆ, ਨਹੀਂ ਤੇ ਮੈਂ ਵੀ ਸਿਰਫ ਆਉਣ ਵਾਲੇ ਬੁਲਾਰੇ ਦੀ ਤਾਰੀਫ ਜਾਂ ਉਹਦਾ ਤਾਰਫ ਹੀ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਸੋ ਹੁਣ ਸ੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬਾਨ ਦੇ ਹਜ਼ੂਰੀ ਰਾਗੀ ਆਪ ਜੀ ਦੇ ਨਾਲ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਦੇ ਕੀਰਤਨ ਆਰੰਭ ਕਰਦਿਆਂ ਮੈਂ ਇੱਕ ਛੋਟੀ ਜਿਹੀ ਬੇਨਤੀ ਕਰ ਦੇਵਾਂ ਕਿ ਭਾਈ ਸਤਿੰਦਰਬੀਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹ ਕਿਰਪਾ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਨੇੜੇ ਆ ਜਾਣ ਤਾਂ ਕਿ ਅਗਲਾ ਉਹਨਾਂ ਨੇ ਆਪਣੀ ਗੁਰਬਾਣੀ ਕੀਰਤਨ ਦੇ ਨਾਲ ਸੰਗਤ ਨੂੰ ਨਿਹਾਲ ਕਰਨਾ ਹੈ। ਭਾਈ ਸਤਿੰਦਰਬੀਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ। ਵਾਹਿਗੁਰੂ ਵਾਹਿਗੁਰੂ ਸ਼੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ ਸਭਨਾ ਮਰਣਾ
ਵਿਛੋੜਾ ਸਬਨਾ ਪੁੱਛ ਹੋ ਜਾਏ ਸਿਆਣਿਆ ਆਗੇ ਮਿਲਣ ਕਿ ਨਾ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ ਧਨ ਸੋ ਤੇਰਾ ਧਾਨ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ ਧਨ ਸੋ ਤੇਰਾ ਧਾਨ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ ਧਨ ਸੋ ਤੇਰਾ ਧਾਨ ਮਨ ਬੈਰਾਗ ਭਇਆ ਕਿਚਰ ਵਸ ਹੈ ਸਹੇਲੜੀ ਕਿਚਰ ਵਸ ਹੈ ਸਹੇਲੜੀ ਜਿਚਰ ਸਾਥੀ ਨਾਲ ਕਿਚਰ ਵਸ ਹੈ ਸਹੇਲੜੀ ਜਿਚਰ ਸਾਥੀ ਨਾਲ ਜਾਂ ਸਾਥੀ ਉੱਠੀ ਚੱਲਿਆ ਜਾਂ ਸਾਥੀ ਉੱਠੀ ਚੱਲਿਆ ਤਾਂ ਤਨ ਖਾਕੂ ਰਾਲ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ ਧਨ ਸੋ ਤੇਰਾ ਧਾਨ
ਵੰਜਣਾ ਸਭਨਾ ਸਹਰੇ ਸਭਨਾ ਸਹਰੇ ਵੰਜਣਾ ਸਭਨਾ ਸਹਰੇ ਵੰਜਣਾ ਸਭ ਮੁਕਲਾ ਬਣਹਾਰ ਸਭ ਮੁਕਲਾ ਬਣਹਾਰ ਮੁਕਲਾ ਸਭਨਾ ਸਹਰੇ ਵੰਜਣਾ ਸਭ ਮੁਕਲਾ ਬਣਹਾਰ ਨਾਨਕ ਤਨ ਸੁਹਾਗਣੀ ਨਾਨਕ ਤਨ ਸੁਹਾਗਣੀ ਜਿਨ ਸਹਿ ਨਾੜ ਪਿਆਰ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ ਤਨ ਸੋ ਤੇਰਾ ਧਾਨ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ ਤਨ ਸੋ ਤੇਰਾ ਧਾਨ ਮਨ ਬੈਰਾਗ ਭਇਆ ਮਨ ਬੈਰਾਗ ਭਇਆ ਮਨ ਬੈਰਾਗ ਭਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ ਆਪ ਜੀ ਨੇ ਭਾਈ ਸਾਹਿਬ ਦੇ ਪਾਸੋਂ ਕੀਰਤਨ ਸਰਵਣ ਕੀਤਾ ਹੈ। ਜਿਸ ਤਰ੍ਹਾਂ ਦੇ ਨਾਲ ਆਪਣੇ ਮਨ ਦੇ ਅੰਦਰ ਪਿਆਰ ਨੂੰ ਲੈ ਕੇ ਪ੍ਰੇਮ ਨੂੰ ਲੈ ਕੇ ਇਸ ਸ਼ਹੀਦਾਂ ਦੇ ਪਾਵਨ ਅਸਥਾਨ ਦੇ ਉੱਪਰ ਆਪ ਜੀ ਸੰਦੀਪ ਸਿੰਘ ਸਿੱਧੂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਹੋ। ਮੈਂ ਇੱਕ ਮਿੰਟ ਦੇ ਵਿੱਚ ਜਿੱਥੇ ਕੁਝ ਵੀਰਾਂ ਦੇ ਸ਼ੋਕ ਸੰਦੇਸ਼ ਆਏ ਨੇ ਉਹ ਤੁਹਾਡੇ ਨਾਲ ਸਾਂਝੇ ਕਰੂੰਗਾ। ਕੁਝ ਗੱਲਾਂ ਵੀ ਦੀਪ ਦੇ ਬਾਰੇ ਜਿਹੜੀਆਂ ਅਸੀਂ ਨਿੱਜੀ ਤੌਰ ਤੇ ਜਾਣਦੇ ਸੀ। ਇੱਕ ਦਿਨ ਕਿਤੇ ਠਹਿਰੇ ਹੋਏ ਸੀ ਤੇ ਮੈਂ ਸਵੇਰੇ ਉਸ ਦੇ ਕਮਰੇ ਦੇ ਵਿੱਚ ਗਿਆ। ਸਿਰ ਦੇ ਉੱਪਰ ਰੁਮਾਲ ਲੈ ਕੇ ਪਾਠ ਕਰ ਰਿਹਾ ਸੀ ਤੇ ਮੈਂ ਕੁਦਰਤੀ ਮਜ਼ਾਕ ਦੇ ਵਿੱਚ ਕਿਹਾ, ਮੈਂ ਕਿਹਾ ਅੱਜ ਤੇ ਸਾਡਾ ਹੀਰੋ ਸਵੇਰੇ ਸਵੇਰੇ ਨਿਤਨੇਮ ਕਰਨ ਦਿਆ। ਤੇ ਬਾਅਦ ਦੇ ਵਿੱਚ ਮੈਨੂੰ ਹੱਸ ਕੇ ਕਹਿੰਦਾ ਡਾਕਟਰ ਸਾਹਿਬ ਮੈਂ ਨਿਤਨੇਮ ਹੀ ਕਰਦਾ। ਮੈਂ ਖੁਸ਼ ਹੋਇਆ ਤੇ ਬਾਅਦ ਦੇ ਵਿੱਚ ਫਿਰ ਕਹਿੰਦਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਅਜ਼ਾਨ ਵੀ ਆਉਂਦੀ ਜੇ। ਹੋਰ ਤੇ ਹੋਰ ਕਹਿੰਦਾ ਮੈਨੂੰ ਹੋਰ ਵੀ ਕਈ ਗ੍ਰੰਥਾਂ ਦਾ ਬਹੁਤ ਕੁਝ ਆਉਂਦਾ ਜੇ। ਇਹਦਾ ਕਹਿਣ ਤੋਂ ਮਤਲਬ ਕਿ ਉਹ ਬਹੁਤ ਜ਼ਿਆਦਾ ਪੜ੍ਹਦਾ ਸੀ ਔਰ ਇਸੇ ਕਰਕੇ ਸ਼ਾਇਦ ਪੰਜਾਬ ਦੇ ਵਿੱਚ ਜਿੰਨੇ ਵੀ ਵਸਦੇ ਹੋਏ ਭਾਈਚਾਰੇ ਨੇ ਉਹਨਾਂ ਦੇ ਅੰਦਰ ਜਾਂ ਉਹਨਾਂ ਦੇ ਹਿਰਦਿਆਂ ਦੇ ਅੰਦਰ ਉਸ ਨੇ ਇੱਕ ਵੱਖਰੀ ਛਾਪ ਛੱਡੀ। ਮੁਸਲਿਮ ਫੈਡਰੇਸ਼ਨ ਆਫ ਪੰਜਾਬ ਦੇ ਵੱਲੋਂ ਮੈਂ 2 ਲਾਈਨਾਂ ਪੜ੍ਹ ਕੇ ਆਪ ਦੇ ਨਾਲ ਸਾਂਝੀਆਂ ਕਰਨਾ ਹੈ ਕਿ ਕਿਸਾਨ ਅੰਦੋਲਨ ਦੇ ਵਿੱਚ ਮੋਹਰੀ ਹੋ ਕੇ ਭੂਮਿਕਾ ਨਿਭਾਉਣ ਵਾਲੇ ਸ੍ਰੀ ਸੰਦੀਪ ਸਿੰਘ ਸਿੱਧੂ ਦੇ ਕਾਰ ਐਕਸੀਡੈਂਟ ਦੇ ਵਿੱਚ ਅਚਾਨਕ ਚਲਾਣਾ ਕਰ ਜਾਣ ਦੇ ਉੱਪਰ ਡੂੰਘੇ ਦੁੱਖ ਦਾ ਪ੍ਰਗਟਾਵਾ ਹੈ। ਉਹਨਾਂ ਦੇ ਅਕਾਲ ਚਲਾਣੇ ਦੇ ਨਾਲ ਸਮੂਹ ਸੰਗਤਾਂ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ ਜਿਸ ਦੀ ਪੂਰਤੀ ਕਦੀ ਨਹੀਂ ਹੋ ਸਕਦੀ। ਸਮੂਹ ਅਹੁਦੇਦਾਰਾਂ ਅਤੇ ਮੈਂਬਰਾਂ ਵੱਲੋਂ ਅੱਲਾਹ ਪਾਕ ਅੱਗੇ ਦੁਆ ਕੀਤੀ ਗਈ ਕਿ ਅਸੀਂ ਉਸ ਦੀ ਰੂਹ ਨੂੰ ਸ਼ਾਂਤੀ ਵਾਸਤੇ ਅਰਦਾਸ ਕਰੀਏ। ਸੋ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਇੱਕ ਅਹਿਮ ਪੰਜਾਬ ਦੀ ਨੌਜਵਾਨੀ ਦੇ ਵਿੱਚ ਦੀਪ ਨੇ ਇੱਕ ਪ੍ਰਸੰਗ ਨੂੰ ਨਿਵੇਕਲੇ ਢੰਗ ਦੇ ਨਾਲ ਸਿਰਜਿਆ।
ਮੈਨੂੰ ਕਈ ਵਾਰੀ ਲੱਗਦਾ ਕਿ ਇਹਦਾ ਬੀਜ ਇੱਥੇ ਪਿਆ, ਇਸ ਧਰਤੀ ਦੇ ਉੱਪਰ ਪਿਆ ਹੈ। ਜਦੋਂ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਫਰਜ਼ੰਦ ਆਪਣੀ ਸ਼ਹਾਦਤ ਦੇ ਸਮੇਂ ਕਹਿੰਦੇ ਨੇ ਨਾ कि हम जान दे के औरों की जाने बचा चले, ਸਿੰਘੋਂ की सल्तनत का पौधा लगा चले। सो ਜਿਹੜਾ ਸਾਡੇ ਮਨ ਅੰਦਰ ਇਹਨਾਂ ਸ਼ਹਾਦਤਾਂ ਨੇ ਸਟੇਟਹੁੱਡ ਦੀ ਭਾਵਨਾ ਨੂੰ ਭਰਿਆ, ਦੀਪ ਨੇ ਉਸ ਸਟੇਟਹੁੱਡ ਦੀ ਭਾਵਨਾ ਨੂੰ ਹੋਣ ਦੇ ਸੰਕਲਪ ਤੇ ਪਾਤਸ਼ਾਹੀ ਦਾਅਵੇ ਦੇ ਨਾਲ ਜੋੜ ਕੇ ਜਿਸ ਤਰ੍ਹਾਂ ਦੇ ਇਸ ਸੂਖਮ ਵਰਤਾਰੇ ਦੀ ਸਹਿਜ ਵਿਆਖਿਆ ਕੀਤੀ ਹੈ ਨਾ, ਇਹੀ ਕਾਰਨ ਹੈ ਕਿ ਨੌਜਵਾਨੀ ਜਿਹੜੀ ਸੀ ਉਸ ਦੇ ਪ੍ਰਵਾਹ ਦੇ ਵਿੱਚ, ਉਸ ਦੇ ਵਹਿਣ ਦੇ ਵਿੱਚ ਵਹਿ ਗਈ ਤੇ ਉਹਨਾਂ ਨੂੰ ਇੰਜ ਲੱਗਾ ਕਿ ਸਾਡਾ ਜਿਹੜਾ ਨਿਸ਼ਾਨਾ ਹੈ ਹਲੇਮੀ ਰਾਜ, ਉਹ ਇਸ ਦੇ ਵਿੱਚ ਛੁਪਿਆ ਪਿਆ ਹੈ ਕਿ ਸਾਡੇ ਮਨ ਦੇ ਅੰਦਰ ਮਾਣੇ ਹੋਏ ਸਟੇਟਹੁੱਡ ਦੀ ਜਿਹੜੀ ਚਿਣਗ ਹੈ ਉਹ ਹੈ, ਤੇ ਪਾਤਸ਼ਾਹੀ ਦਾਵਾ ਜਿਹੜਾ ਉਹ ਸਾਡੀ ਰਹਿਨਮਾਈ ਕਰਦਾ ਹੈ। ਸੋ ਹੁਣ ਮੈਂ ਬੇਨਤੀ ਕਰਦਾ ਭਾਈ ਸਾਹਿਬ ਭਾਈ ਸਤਿੰਦਰਬੀਰ ਸਿੰਘ ਜੀ, ਹਜੂਰੀ ਕੀਰਤਨੀ ਜਥਾ ਸੱਚਖੰਡ ਸ੍ਰੀ ਦਰਬਾਰ ਸਾਹਿਬ, 2 ਸ਼ਬਦਾਂ ਦੀ ਹਾਜ਼ਰੀ ਤੁਹਾਡੇ ਨਾਲ ਭਰਨਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। सतनाम श्री वाहिगुरु। जग रचना सब झूठ है, जान ले हो रे कह नानक थिर ना रहे, ज्यों बालू की भीड़। जो दिन आवे सो दिन जाही, करना कुछ रहन थिरना। वाहे गुरु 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 वाहे गुरु
कौन सहाय मन का हर बिन, कौन सहाय मन का हर बिन, कौन सहाय मन का हर बिन, कौन सहाय मन का। मात पिता भाई सुत बनता, मात पिता भाई सुत बनता, इतना को सब फन का हर बिन, कौन सहाय मन का हर बिन, कौन सहाय मन का। आगे को किस दुल्हा बांधो, क्या परवासा धन का। आगे को किस दुल्हा बांधो, क्या परवासा धन का। कहाँ बिसासा इस पांडे का, इतना को लागे ठनका। कहाँ बिसासा इस पांडे का, इतना को लागे ठनका। मात पिता भाई सुत बनता, भाई सुत बनता, इतला को सब फन का हर बिन, कौन सहाय मन का हर बिन, कौन सहाय मन का। सगल धर्म पुन फल पाओ, दूर बसो सब जन का। सगल धर्म पुन फल पाओ, दूर बसो सब जन का। कहत कबीर सुनो रे संतो, एह मन उठन पखेरु बन का। कहत कबीर सुनो रे संतो, एह मन उठन पखेरु बन का। मात पिता भाई सुत बनता, मात पिता भाई सुत बनता, इतला को सब फन का हर बिन, कौन सहाय मन का हर बिन, कौन सहाय मन का। मात पिता भाई सुत बनता, मात पिता भाई सुत बनता, इतला को सब फन का हर बिन, कौन सहाय मन का हर बिन, कौन सहाय मन का।
ਸੱਜਣ ਮੇਰੇ ਰੰਗ ਲੈ, ਸੱਜਣ ਮੇਰੇ ਰੰਗ ਲੈ, ਜਾਏ ਸੁਤੇ ਜੀਰਾਣ, ਜਾਏ ਸੁਤੇ ਜੀਰਾਣ, ਸੱਜਣ ਮੇਰੇ ਰੰਗ ਲੈ, ਸੱਜਣ ਮੇਰੇ ਰੰਗ ਲੈ, ਜਾਏ ਸੁਤੇ ਜੀਰਾਣ, ਜਾਏ ਸੁਤੇ ਜੀਰਾਣ, ਹੰਪੀ ਵੰਦਾ ਡੂਮਣੀ, ਹੰਪੀ ਵੰਦਾ ਡੂਮਣੀ, ਰੋਵਾ ਚੀਣੀ ਬਾਣ, ਰੋਵਾ ਚੀਣੀ ਬਾਣ, ਸੱਜਣ ਮੇਰੇ ਰੰਗ ਲੈ, ਸੱਜਣ ਮੇਰੇ ਰੰਗ ਲੈ, ਜਾਏ ਸੁਤੇ ਨੀਰਾਣ, ਜਾਏ ਸੁਤੇ ਜੀਰਾਣ। ਤਨ ਜੋ ਬਨ ਆਰ ਫੁੱਲੜਾ, ਤਨ ਜੋ ਬਨ ਆਰ ਫੁੱਲੜਾ, ਨਾਠਿਅੜੇ ਦਿਨ ਚਾਰ, ਨਾਠਿਅੜੇ ਦਿਨ ਚਾਰ, ਪੱਬਣ ਕੇਰੇ ਪਤ ਜਿਉ, ਪੱਬਣ ਕੇਰੇ ਪਤ ਜਿਉ, ਤਲ ਟੁਲ ਝੂਮਣ ਹਾਰ, ਤਲ ਟੁਲ ਝੂਮਣ ਹਾਰ, ਸੱਜਣ ਮੇਰੇ ਰੰਗ ਲੈ, ਸੱਜਣ ਮੇਰੇ ਰੰਗ ਲੈ, ਜਾਏ ਸੁਤੇ ਜੀਰਾਣ, ਜਾਏ ਸੁਤੇ ਜੀਰਾਣ। ਰੰਗ ਮਾਣ ਲੈ ਪਿਆਰਿਆ, ਰੰਗ ਮਾਣ ਲੈ ਪਿਆਰਿਆ, ਜਾਦੋ ਬਨ ਨੋ ਹੁਲਾ, ਜਾਦੋ ਬਨ ਨੋ ਹੁਲਾ, ਦਿਨ ਥੋੜੜੇ ਥਕੇ, ਭਇਆ ਪੁਰਾਣਾ ਚੋਲਾ, ਭਇਆ ਪੁਰਾਣਾ ਚੋਲਾ, ਸੱਜਣ ਮੇਰੇ ਰੰਗ ਲੈ, ਸੱਜਣ ਮੇਰੇ ਰੰਗ ਲੈ, ਜਾਏ
सजन मेरे रंग ले, सजन मेरे रंग ले, जाए सुते जीरान, जाए सुते जीरान। की ना सुने ही गोरिए, की ना सुने ही गोरिए, आपन कन्नी सोए, आपन कन्नी सोए, लगी आवे सोहरे, लगी आवे सोहरे, नित ना पिया होए, नित ना पिया होए, सजन मेरे रंग ले, सजन मेरे रंग ले, जाए सुते जीरान, जाए सुते जीरान। हम ही वंजा डूमणी, हम भी वंजा डूमणी, रोवा ठीणी बाण, रोवा ठीणी बाण, सजन मेरे रंग ले, सजन मेरे रंग ले, जाए सुते जीरान, जाए सुते जीरान। नानक सुनती पिए, नानक सुनती पिए, जान विरोती सन, जान विरोती सन, गुणा गवाई कंठणी, अवगण चली बन, अवगण चली बन, सजन मेरे रंग ले, सजन मेरे रंग ले, जाए सुते जीरान, जाए सुते जीरान। हम ही वंजा डूमणी, हम ही वंजा डूमणी, रोवा ठीणी बाण, रोवा
परम सन्मानयोग जुगो जुग अटल चवर छत्र तख्त दी मालक साहिब श्री गुरु ग्रंथ साहिब जियां दी पावन पवित्र गोदी विच ਇਹ ਠਾਠਾਂ ਮਾਰਦਾ ਇਕੱਠ ਗੁਰੂ ਕੀ ਸੰਗਤ ਅੱਜ ਅਸੀਂ ਸਤਿਕਾਰਯੋਗ ਵੀਰ ਸੰਦੀਪ ਸਿੰਘ ਜੀ ਦੀਪ ਸਿੱਧੂ ਤਿਨਾਂ ਦੀ ਅੰਤਮ ਅਰਦਾਸ ਦੇ ਰੂਪ ਵਿੱਚ ਸਮੁੱਚਾ ਖਾਲਸਾ ਪੰਥ ਉਸ ਵੀਰ ਦੇ ਨਾਲ ਪਿਆਰ ਕਰਦਾ ਹੈ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇੱਥੇ ਪਹੁੰਚੇ ਹੋ। ਸੋ ਉਹ ਦੀਪ ਬੁਝਿਆ ਨਹੀਂ ਬਲਕਿ ਹਜ਼ਾਰਾਂ ਦੀਪ ਜਲਾ ਗਿਆ। ਸੋ ਸਤਿਗੁਰੂ ਜੀ ਰਹਿਮਤ ਕਰਨ, ਆਪਣੇ ਚਰਨ ਕਮਲਾਂ ਵਿੱਚ ਸਦੀਵ ਕਾਲ ਦੀ ਨਿਵਾਸ ਬਖਸ਼ਣ। ਪਿੱਛੇ ਸਮੁੱਚੇ ਸੇਵਕ ਪਰਿਵਾਰ ਨੂੰ, ਸਮੁੱਚੀ ਗੁਰੂ ਕੀ ਸੰਗਤ ਨੂੰ ਨਾਮ ਬਾਣੀ ਦਾ ਓਟ ਆਸਰਾ ਬਖਸ਼ਿਸ਼ ਕਰਕੇ ਜਿਉਂ ਮੰਦਰ ਕੋ ਥਾਮੈ ਥਮਨ ਤਿਉਂ ਗੁਰ ਕਾ ਸ਼ਬਦ ਮਨੈ ਅਸਥਮਨ ਵਾਲੀਆਂ ਰਹਿਮਤਾਂ ਕਰਨ। ਦਾਸਨ ਦੀ ਇਤਨੀ ਸੇਵਾ ਪ੍ਰਵਾਨ। ਇੱਕ ਬੇਨਤੀ ਹੈ ਕਿ ਵੀਰ ਨੂੰ ਸਭ ਤੋਂ ਵੱਡੀ ਸ਼ਰਧਾਂਜਲੀ ਇਹ ਹੋਵੇਗੀ ਜੇ ਕਿਤੇ ਸਮੁੱਚਾ ਖਾਲਸਾ ਪੰਥ ਹੋਏ ਇਕੱਤਰ, ਮਿਲਹੁ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋੜੀ ਗੁਰਮੁਖ ਬੈਸੋ ਸਫਾ ਵਿਛਾਏ। ਇਤਨੀ ਬੇਨਤੀਆਂ ਪ੍ਰਵਾਨ। ਭੁੱਲ ਚੁੱਕ ਦੀ ਖਿਮਾ। ਗੱਜ ਵੱਜ ਕੇ ਗੁਰੂ ਫਤਿਹ ਬੁਲਾਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਾਰੇ ਖਾਲਸਾ ਜੀ, ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਦੀਪ ਸਿੰਘ ਸਿੱਧੂ ਦੀ ਅੰਤਮ ਅਰਦਾਸ ਦੇ ਵਿੱਚ ਗੁਰੂ ਦੇ ਚਰਨਾਂ ਦੇ ਵਿੱਚ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਦੇ ਵਾਸਤੇ ਜੋਦੜੀ ਬੇਨਤੀ ਅਰਦਾਸ ਕਰਨ ਵਾਸਤੇ ਜਿਹੜੀਆਂ ਸ਼ਖਸੀਅਤਾਂ ਉਸ ਨੂੰ ਪਿਆਰ ਕਰਦੀਆਂ ਸੀ ਉਹ ਇੱਥੇ ਹਾਜ਼ਰ ਹੋਈਆਂ ਨੇ। ਮੈਂ ਕੁਝ ਸ਼ਖਸੀਅਤਾਂ ਜਿਹੜੀਆਂ ਬਹੁਤ ਮਾਣਯੋਗ ਸ਼ਖਸੀਅਤਾਂ ਉਹਨਾਂ ਦੇ ਨਾਮ ਆਪ ਜੀ ਦੇ ਨਾਲ ਸਾਂਝੇ ਕਰਦਾ ਹਾਂ। ਕੁਝ ਸ਼ੋਕ ਸੰਦੇਸ਼ ਹੋਰ ਵੀ ਪਹੁੰਚੇ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਨੇ ਨੇ। ਬਾਬਾ ਨਰਿੰਦਰ ਸਿੰਘ ਜੀ ਔਰ ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਵਾਲਿਆਂ ਦੇ ਵੱਲੋਂ ਬਾਬਾ ਮੇਜਰ ਸਿੰਘ ਜੀ ਇੱਥੇ ਸੰਗਤ ਦੇ ਵਿੱਚ ਆਏ ਬੈਠੇ ਨੇ। ਇਹਨਾਂ ਤੋਂ ਇਲਾਵਾ ਬਾਬਾ ਹਰਭਜਨ ਸਿੰਘ ਜੀ ਕਾਰ ਸੇਵਾ ਵਾਲੇ, ਜੰਡ ਸਾਹਿਬ ਵਾਲੇ, ਉਹ ਵੀ ਇੱਥੇ ਸੰਗਤ ਦੇ ਵਿੱਚ ਬੈਠ ਕੇ ਹਾਜ਼ਰੀ ਭਰ ਰਹੇ ਨੇ। ਦਮਦਮੀ ਟਕਸਾਲ ਜਥਾ ਪਿੰਡਰਾ ਮਹਿਤਾ ਦੇ ਵੱਲੋਂ ਗਿਆਨੀ ਜੀਵਾ ਸਿੰਘ ਜੀ ਵੀ ਆਪਣੇ ਸਾਥੀਆਂ ਸਮੇਤ ਸੰਗਤ ਦੇ ਵਿੱਚ ਆਏ ਹੋਏ ਨੇ। ਇਸੇ ਤਰ੍ਹਾਂ ਭਾਈ ਰਾਮ ਸਿੰਘ ਜੀ ਮੁਖੀ ਦਮਦਮੀ ਟਕਸਾਲ ਸੰਗਰਾਵਾਂ, ਉਹ ਵੀ ਸੰਗਤ ਦੇ ਵਿੱਚ ਆਪਣੇ ਨਾਲ ਦੇ ਸਾਥੀਆਂ ਸਮੇਤ ਆਏ ਬੈਠੇ ਨੇ। ਗੁਰਕਿਰਪਾਲ ਸਿੰਘ ਪ੍ਰਧਾਨ ਬਾਰ ਐਸੋਸੀਏਸ਼ਨ ਲੁਧਿਆਣਾ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਦੇ ਪ੍ਰਧਾਨ ਔਰ ਮੈਂਬਰ ਬਾਰ ਕੌਂਸਲ ਹਰੀਸ਼ ਜੀ, ਉਹ ਵੀ ਇੱਥੇ ਆਏ ਬੈਠੇ ਹੋਏ ਨੇ। ਜਾਣਕਾਰੀ ਲਈ ਦੱਸ ਦੇਵਾਂ ਕਿ ਸੰਦੀਪ ਸਿੰਘ ਸਿੱਧੂ ਦੇ ਛੋਟੇ ਭਰਾ ਮਨਦੀਪ ਸਿੰਘ ਸਿੱਧੂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਦੇ ਜਨਰਲ ਸਕੱਤਰ ਨੇ। ਸੋ ਉਹਨਾਂ ਦਾ ਇਸ ਵਕਾਲਤ ਦੇ ਖਿੱਤੇ ਦੇ ਵਿੱਚ ਹੋਣ ਕਰਕੇ ਬਹੁਤ ਜ਼ਿਆਦਾ ਉਸ ਖਿੱਤੇ ਦੇ ਵਿੱਚ ਵਿਚਰਦੇ ਵੀਰਾਂ ਦੇ ਨਾਲ ਬਹੁਤ ਪਿਆਰ ਹੈ। ਤੁਹਾਡੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਵਿੱਚ ਗੁਰਬਾਣੀ ਕੀਰਤਨ ਦੇ ਰਾਹੀਂ ਗੁਰੂ ਜਸ ਗੁਰੂ ਕੀਰਤ ਗਾ ਕੇ ਹਾਜ਼ਰੀ ਪਰ ਲੱਗੇ ਨੇ ਭਾਈ ਇੰਦਰਜੀਤ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿਨ੍ਹਾਂ ਨੂੰ ਅਸੀਂ ਭਾਈ ਇੰਦਰਜੀਤ ਸਿੰਘ ਜੀ ਬੰਬੇ ਵਾਲਿਆਂ ਦੇ ਨਾਮ ਦੇ ਨਾਲ ਜਾਣਦੇ ਹਾਂ। ਦੀਪ ਦੇ ਨਾਲ ਜਿਹੜਾ ਇਹਨਾਂ ਦਾ ਸਨੇਹ ਜਾਂ ਮੋਹ, ਉਹਦੇ ਵਿੱਚ ਇੱਕ ਕੜੀ ਹੈ। ਦੀਪ ਦੇ ਵੱਡੇ ਭਰਾਵਾਂ ਵਰਗੇ ਇੱਕ ਦੋਸਤ ਭਾਈ ਦਲਵਿੰਦਰ ਸਿੰਘ ਜੀ ਕੈਨੇਡਾ, ਕਿਸੇ ਸਰੀਰਕ ਕਸ਼ਟ ਕਰਕੇ ਉਹ ਆਪ ਇੱਥੇ ਹਾਜ਼ਰੀ ਨਹੀਂ ਭਰ ਸਕੇ। ਉਹਨਾਂ ਦੇ ਵੱਲੋਂ ਵੀ ਹਾਜ਼ਰੀ ਭਾਈ ਇੰਦਰਜੀਤ ਸਿੰਘ ਹੋਰਾਂ ਨੇ ਭਰਨੀ ਹੈ। ਪਰ ਅਕਸਰ ਦੀਪ ਦੇ ਨਾਲ ਉਹਨਾਂ ਦਾ ਇੰਨਾ ਮੋਹ ਸੀ
ਕਿ ਉਹ ਜਦੋਂ ਵੀ ਦੀਪ ਨੂੰ ਸੰਬੋਧਿਤ ਹੁੰਦੇ ਤੇ ਕਿਆ ਕਰਦੇ ਸੀ ਕਿ ਦੀਪ ਤੂੰ ਤੇ ਮੇਰੀ ਰੂਹ ਹੈ। ਸੋ ਅੱਜ ਜਦੋਂ ਦੀਪ ਸਿੰਘ ਸਾਡੇ ਵਿੱਚ ਸਰੀਰ ਕਰਕੇ ਨਹੀਂ ਹੈ, ਤੇ ਇਹ ਜਿਹੜਾ ਤੁਸੀਂ ਵੇਖ ਰਹੇ ਹੋ ਨਾ ਵਰਤਾਰਾ, ਇਹ ਜਿਹੜਾ ਤੁਸੀਂ ਸੰਗਤ ਦੇ ਵਿੱਚ ਚੇਤਨਤਾ ਔਰ ਇਸ ਤਰ੍ਹਾਂ ਦੇ ਨਾਲ ਇੰਨੇ ਜਾਬਤੇ ਦੇ ਵਿੱਚ, ਇੰਨੇ ਸਹਿਜ ਦੇ ਵਿੱਚ, ਇੰਨੀ ਸ਼ਾਂਤੀ ਦੇ ਵਿੱਚ ਗੁਰੂ ਸਾਹਿਬ ਦੇ ਸਾਹਮਣੇ ਨਤਮਸਤਕ ਹੋ ਕੇ ਸੰਗਤ ਦੇ ਵਿੱਚ ਬੈਠਣਾ, ਇਹਦਾ ਸਭ ਤੋਂ ਅਹਿਮ ਕਾਰਨ ਹੀ ਇਹ ਹੈ ਕਿ ਦੀਪ ਜਿਨ੍ਹਾਂ ਨੂੰ ਪਿਆਰ ਕਰਦਾ ਸੀ, ਰੂਹ ਨੂੰ ਪਿਆਰ ਕਰਦਾ ਸੀ, ਔਰ ਉਹਦੀ ਜਿਹੜੀ ਰੂਹ ਸੀ ਉਹ ਆਪਣੇ ਪੰਥ ਦੇ ਵਾਸਤੇ ਜਾਂ ਪੰਜਾਬ ਦੇ ਭਵਿੱਖ ਦੇ ਵਾਸਤੇ ਸਮਰਪਿਤ ਸੀ। ਸੋ ਭਾਜੀ ਦਲਵਿੰਦਰ ਸਿੰਘ ਹੋਣੀ, ਅਸੀਂ ਉਹਨਾਂ ਦੀ ਹਾਜ਼ਰੀ ਸੰਗਤ ਦੇ ਵਿੱਚ ਲਵਾਉਂਦੇ ਹਾਂ, ਕਿਉਂਕਿ ਮੈਨੂੰ ਯਾਦ ਹੈ ਕਿ ਉਹ ਹਮੇਸ਼ਾ ਇੱਕ ਗੱਲ ਕਿਹਾ ਕਰਦੇ ਸੀ ਕਿ ਦੀਪ ਮੇਰੀ ਰੂਹ ਹੈ, ਤੇ ਦੀਪ ਦੀ ਰੂਹ ਜਿਹੜੀ ਹੈ ਉਹ ਪੰਥ ਪਿਆਰ ਦੇ ਵਿੱਚ ਭਿੱਜੀ ਹੋਈ ਸੀ। ਸੋ ਹੁਣ ਭਾਈ ਇੰਦਰਜੀਤ ਸਿੰਘ ਜੀ ਬੰਬੇ ਵਾਲੇ ਤੁਹਾਡੇ ਨਾਲ ਗੁਰਬਾਣੀ ਕੀਰਤਨ ਦੀ ਸਾਂਝ ਪਾਉਣਗੇ। ਭਾਈ ਇੰਦਰਜੀਤ ਸਿੰਘ ਜੀ, ਹਜੂਰੀ ਰਾਗੀ, ਸੱਚਖੰਡ ਸ੍ਰੀ ਦਰਬਾਰ ਸਾਹਿਬ, ਅੰਮ੍ਰਿਤਸਰ। ਸ੍ਰੀ ਗੁਰੂ ਗੁਰੂ मैं तान दीवान तो है मेरे स्वामी, मैं तुद आ गए अरदास, मैं होर थो नाही जिस पह करो बिनती, मेरा दुख सुख तुद ही पास। क्या जाना किब मरहेंगे, कैसा मरना होए, जे कर साहिब मनो ना बिसर ता सहला मरना जित दिहाड़े तनवरी साहे लय लिखाए, मलक जे कन्नी सुनीदा वो दिखा ले आए। देह न गेह न नेह न नीता, माया मत कहा लोगारों, पत्थर न छतर न चवर न चावर, बहती जात हृदय न विचारो, बहती जात हृदय न विचारो। रथ न आसन गज सिंहासन, छिन में त्यागत नांग सिधारो, छिन में त्यागत नांग सिधारो। हर के सेवक जो हर पाए, तिनकी कथा निरारी रे, आवह न जाए न कबहू मरते, पार ब्रह्म संगारी रे। आनंद गुण निधान गुरु गरीब नवाज,
हर के सेवक जो हर पाए, हर के सेवक जो हर पाए, हर के सेवक जो हर पाए, तिनकी कथा निरारी रे, तिनकी कथा निरारी रे, हर के सेवक जो हर पाए, हर के सेवक जो हर पाए, अब न जाए न कब मरते, अब न जाए न कब मरते, पार ब्रह्म संगारी रे, हर के सेवक जो हर पाए, हर के सेवक जो हर पाए, हर के सेवक जो हर पाए, ऐसो एह संसार पेखना, ऐसो एह संसार पेखना, रहन न को पई है रे, सूदे सूदे रेग चलो तुम, सूधे सूधे रेग चलो तुम, नतर को धक्का देवई है रे, हर के सेवक जो हर पाए, हर के सेवक जो हर पाए, हर के सेवक जो हर पाए, तिनकी कथा निरारी रे, हर के सेवक जो हर पाए, हर के सेवक जो बारे बूढ़े तरुणे भैया सब जमले जय है रे, मानस बकरा मूसा किलो मीट बलैया कई है रे, हर के सेवक जो हर पाए, हर के सेवक जो हर पाए, तिनकी कथा निरारी रे, तिनकी कथा निरारी रे, हर के सेवक जो हर पाए, हर के सेवक जो तनवंत अर निर्धन मनई, ताकि कछु न काली रे, राजा प्रजा सम कर मारे, राजा प्रजा सम
कर मारे राजा भर जा सम कर मारे ऐसो काल बिठाने रे हर के सेवक जो हर पाए हर के सेवक जो हर पाए हर के सेवक जो हर पाए जिनकी कथा निरारी रे हर के सेवक जो हर पाए हर के सेवक जो पुत्र कलत्र लक्ष्मी माया एह तजो जी जानी रे पुत्र कलत्र लक्ष्मी माया एह तजो जी जानी रे कहत कबीर सुनो रे संतो मिल गए सारंग पानी रे हर के सेवक जो हर पाए हर के सेवक जो हर पाए हर के सेवक जो हर पाए जिनकी कथा निरारी रे जिनकी कथा निरारी रे आवे न जाहे न कबू मरते पार ब्रह्म संगारी रे हर के सेवक जो हर पाए हर के सेवक जो हर पाए हर के सेवक जो हर पाए बुजरे ज्ञानी मुआ है कौन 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 बुजरे ज्ञानी देही माटी बोल
उठता बकता सुनता सोई आप विचारे सो ज्ञानी होई आप विचारे सो ज्ञानी होई गुजरे ज्ञानी मुआ है कौन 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 देही माटी बोले बोल देही माटी बोले कौन गुजरे ज्ञानी मुआ है कौन गुजरे ज्ञानी मुआ है कौन गुजरे ज्ञानी मुआ है कौन गुजरे ज्ञानी मुई सुरत बाद अहंकार ओला मुआ जो देखन हार मुई सुरत बाद अहंकार ओला मुआ जो देखन हार ओ नमुआ जो देखन हार गुजरे ज्ञानी मुआ है कौन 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 जय कारण तट तीर्थ जाई जय कारण तट तीर्थ जाई रतन पदार्थ कट ही माही रतन पदार्थ कट ही माही गुजरे ज्ञानी गुजरे ज्ञानी मुआ है कौन
जाता नदर न आया, मरता जाता नदर न आया, उजरे ज्ञानी मुआ है कौन, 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 मुआ है कौन, मुआ है कौन। जैसे कोयल कोयली तैसे संसार, कूड़ कमावे आदमी बांधे कर बारा। जागो जागो सुते हो, चलिया वणजारा, चलिया वणजारा। ओ जागो जागो सुत हो, चलिया वणजारा। एह जो दुनिया दुनिया शहर मेला मेला, एह जो दुनिया दुनिया शहर मेला मेला, दस्तगीरी ना दस्तगीरी ना है। एह जो दुनिया दुनिया शहर मेला मेला, एह जो दुनिया दुनिया शहर मेला मेला, दस्तगीरी ना दस्तगीरी ना है। बंदे खोज दिल हर रोज, बंदे खोज दिल हर रोज, बंदे खोज दिल हर रोज, ना फिर परेशानी माहे। एह जो दुनिया दुनिया शहर मेला मेला, एह जो दुनिया दुनिया शहर मेला मेला, दस्तगीरी ना दस्तगीरी ना है। वेद कतेब इफ्तरा पाई, दिल का फिक्र न जाए,
ਪੜ ਪੜ ਖੁਸ਼ੀ ਹੋਏ ਬੇਖਬਰ ਬਾਦ ਬਕਾਏ ਲੋਕ ਪੜ ਪੜ ਖੁਸ਼ੀ ਹੋਏ ਬੇਖਬਰ ਬਾਦ ਬਕਾਹੇ ਲੋਕ ਪੜ ਪੜ ਖੁਸ਼ੀ ਹੋਏ ਬੇਖਬਰ ਬਾਦ ਬਕਾਏ ਹੱਕ ਸੱਚ ਖਾਲਿਕ ਖਲਕ ਮਿਆਨੇ ਸ਼ਾਮ ਮੂਰਤ ਨਾਗੇ ਸੱਚ ਖਾਲਕ ਖਲਕ ਮਿਆਨੇ ਸ਼ਾਮ ਮੂਰਤ ਨਾਹੇ ਹੱਕ ਸੱਚ ਖਾਲਿਕ ਖਲਕ ਮਿਆਨੇ ਸ਼ਾਮ ਮੂਰਤ ਨਾਗੇ ਹੱਕ ਸੱਚ ਖਾਲਿਕ ਖਲਕ ਮਿਆਨੇ ਸ਼ਾਮ ਮੂਰਤ ਨਾਗੇ ਇਹ ਜੋ ਦੁਨੀਆ ਦੁਨੀਆ ਸ਼ਹਿਰ ਮੇਲਾ ਮੇਲਾ ਇਹ ਜੋ ਦੁਨੀਆ ਦੁਨੀਆ ਸ਼ਹਿਰ ਮੇਲਾ ਮੇਲਾ ਦਸਤਗੀਰੀ ਨਾਏ ਦਸਤਗੀਰੀ ਨਾਏ ਬੰਦੇ ਖੋਜ ਦਿਲ ਹਰ ਰੋਜ਼ ਦੇਖੋ ਦਿਲ ਹਰ ਰੋਜ਼ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨ ਮਾਏ ਇਹ ਜੋ ਦੁਨੀਆ ਦੁਨੀਆ ਸ਼ਹਿਰ ਮੇਲਾ ਮੇਲਾ ਇਹ ਜੋ ਦੁਨੀਆ ਦੁਨੀਆ ਸ਼ਹਿਰ ਮੇਲਾ ਮੇਲਾ ਦਸਤਗੀਰੀ ਨਾਹੇ ਅਸਮਾਨ ਮਿਆਨੇ ਲਹੰਗ ਦਰਿਆ ਗੁਸਲ ਕਰਦਨ ਬੂਦ ਅਸਮਾਨ ਮਿਆਨੇ ਲਹੰਗ ਦਰਿਆ ਗੁਸਲ ਕਰਦਨ ਅਸਮਾਨ ਮਿਆਨੇ ਲਹੰਗ ਦਰਿਆ ਗੁਸਲ ਕਰਦਨ ਬੂਦ ਕਰ ਫਕਰ ਦਾਏ ਮਨਾਏ ਚਸ਼ਮੇ ਜੈ ਤਹਾਂ ਮੌਜੂਦ ਕਰ ਫਕਰ ਦਾਏ ਮਨਾਏ ਚਸ਼ਮੇ ਜਹ ਤਹਾਂ ਮੌਜੂਦ ਕਰ ਫਕਰ ਦਾਏ ਮਨਾਏ ਚਸ਼ਮੇ ਜੈ ਤਹਾਂ ਮੌਜੂਦ ਕਰ ਫਕਰ ਦਾਏ ਮਨਾਏ ਚਸ਼ਮੇ ਜੈ ਤਹਾਂ ਮੌਜੂਦ ਇਹ ਜੋ ਦੁਨੀਆ ਦੁਨੀਆ ਸ਼ਹਿਰ ਮੇਲਾ ਮੇਲਾ ਇਹ ਜੋ ਦੁਨੀਆ ਦੁਨੀਆ ਸ਼ਹਿਰ ਮੇਲਾ ਮੇਲਾ ਦਸਤਗੀਰੀ ਨਾਲ ਦਸਤਗੀਰੀ ਨਾਲ ਬੰਦੇ ਖੋਜ ਦਿਲ ਹਰ ਰੋਜ਼ ਬੰਦੇ ਖੋਜ ਦਿਲ ਹਰ ਰੋਜ਼
मोहलत पुन्नी पाई परी जानी अड़ा कत चलाया जानी कत चलाया लिखिया आया रुन्ने वीर शिवाए काया हंस थिया बेछोड़ा या दिन पुन्ने तेरी माए काया हंस थिया बेछोड़ा या दिन पुन्ने मेरी माए यह जो दुनिया शहर मेला दस्तगीरी नाहे ये जो दुनिया शहर मेला दस्तगीरी नाहे ये जो दुनिया शहर मेला दस्तगीरी नाहे यह जो दुनिया शहर मेला दस्तगीरी नाहे जो दुनिया शहर मेला दस्तगीरी ना है। अल्लाह पाकम पाक है शक करो जे दूसर होए अल्लाह पाकम पाक है शक करो जे दूसर होए। कबीर कर्म करीम का वो करे जाने सोए कबीर कर्म करीम का ओह करे जाने सोए। कबीर कर्म करीम का वो करे जाने सोए यह जो दुनिया दुनिया शहर मेला मेला यह जो दुनिया दुनिया शहर मेला मेला दस्तगीरी ना कई मेट डारे उशारे बनाए उपाड़े गड़े फिर मेटे उपाय क्रिया काल जी कोई किनु ना पहचानी कणियों पे बहे है कणियों पे बेहानी ਅੱਜ ਜਿਸ ਸਮਾਗਮ ਦੇ ਵਿੱਚ ਆਪਾਂ ਬੈਠੇ ਹਾਂ ਬਹੁਤ ਸੋਗਮਈ ਵੈਰਾਗਮਈ ਸਮਾਗਮ ਹੈ 2-4 ਮਿੰਟ ਦੇ ਅੰਦਰ ਸਮਾਪਤੀ ਹੈ 10 ਦਾ ਸਮਾਂ ਕੀਰਤਨ ਦਾ ਸੰਪੂਰਨ ਹੈ ਮਹਾਨ ਪੰਥ ਦੀਆਂ ਸ਼ਖਸੀਅਤ ਬੋਲਣ ਵਾਲੀਆਂ ਸਟੇਜ ਤੇ ਕੀਰਤਨੀਏ ਔਰ ਬੁਲਾਰੇ ਪਹੁੰਚ ਰਹੇ ਹਨ ਪਰ ਉਹ ਮਹਾਨ ਸ਼ਖਸੀਅਤ ਜਿਹੜੀ ਛੋਟੀ ਉਮਰ ਦੇ ਅੰਦਰ ਸੰਸਾਰ ਦੇ ਅੰਦਰ ਸਾਨੂੰ ਨੌਜਵਾਨਾਂ ਨੂੰ ਇੱਕ ਸੁਨੇਹਾ ਦੇ ਕੇ ਗਏ ਉਹਨਾਂ ਦੇ ਪਾਸੋਂ ਸਾਨੂੰ 2 ਸੁਨੇਹੇ ਮਿਲਦੇ ਹਨ ਦੀਪ ਸਿੱਧੂ ਵਾਸ ਬਹੁਤ ਪੜ੍ਹੇ ਲਿਖੇ ਐਜੂਕੇਟਡ ਪਹਿਲਾ ਸੁਨੇਹਾ ਸਾਡਾ ਇਹ ਹੈ ਕਿ ਨੌਜਵਾਨ ਬੱਚਿਆਂ ਨੂੰ ਪੜ੍ਹਾਈ ਲਿਖਾਈ ਵੱਲ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ ਜਿੰਨੀ ਲਿਆਕਤ ਸੀ ਜਿੰਨੀ ਪੜ੍ਹਾਈ ਸੀ ਸੰਸਾਰ ਦੇ ਅੰਦਰ ਬਹੁਤ ਟੌਪ ਦੇ ਉੱਪਰ ਪੜ੍ਹਾਈ ਪੜ੍ਹ ਕੇ ਆਪ ਜੀ ਸੰਸਾਰ ਦੇ ਉਸ ਮੁਕਾਮ ਨੂੰ ਛੋਹੇ ਨਾਲ ਨਾਲ ਐਜੂਕੇਟਡ ਹੋ ਕੇ ਧਰਮ ਦੀ ਗੱਲ ਵੀ ਉਹਨਾਂ ਦੇ ਅੰਦਰ ਅਣਖ ਜਾਗੀ ਜੋ ਪਿਛਲੇ ਦਿਨੀ ਅਕਾਲ ਪੁਰਖ ਦੇ ਭਾਣੇ ਅਨੁਸਾਰ ਚਲੇ ਗਏ ਸਾਡੇ ਪਾਸੋਂ ਪਰ ਆ ਦੇਖਿਆ ਦਿਲਾਂ ਦੀ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਅੱਜ ਪੀਲੀਆਂ ਤੇ ਨੀਲੀਆਂ ਪੱਗਾਂ ਜਿਹੜੀਆਂ ਸ਼ੋਭਾ ਦੇ ਰਹੀਆਂ ਹਨ ਸੰਸਾਰ ਦੇ ਅੰਦਰ ਹੈ ਪੂਰੇ ਪੰਜਾਬ ਦੇ ਅੰਦਰ ਭਰਿਆ ਪਿਆ ਹੈ ਨਿਸ਼ਾਨਾ ਸਾਹਿਬਾਂ ਦੇ ਨਾਲ ਉਹਨਾਂ ਦਾ ਇੱਕ ਸੰਦੇਹਾ ਹੋਰ ਹੈ ਕਿ ਅੰਮ੍ਰਿਤ ਛਕ ਕੇ ਨੌਜਵਾਨ ਬੱਚੇ ਜਿਹੜੇ ਹਨ ਗੁਰੂ ਕੇ ਲੜ ਲੱਗਣ ਨਸ਼ਿਆਂ ਦਾ ਤਿਆਗ ਕਰਨ ਕੈਨੇਡਾ ਅਮਰੀਕਾ ਦੀ ਧਰਤੀ ਤੋਂ ਵੀ ਉਚੇਚ ਤੌਰ ਤੇ ਸੁਨੇਹੇ ਆਏ ਹਨ ਸਰਦਾਰ ਦਲਵਿੰਦਰ ਸਿੰਘ ਜੀ ਬਰਮਟਨ ਤੋਂ ਕੈਨੇਡਾ ਤੋਂ ਉਹਨਾਂ ਵਿਸ਼ੇਸ਼ ਤੌਰ ਤੇ ਰਾਤੀ ਵੀ ਅੰਮ੍ਰਿਤ ਵੇਲੇ ਵੀ ਮੇਰੇ ਨਾਲ ਗੱਲ ਕੀਤੀ ਕਹਿੰਦੇ ਕਿ ਮੇਰਾ ਸੁਨੇਹਾ ਕਿਉਂਕਿ ਬਹੁਤ ਜ਼ਿਆਦਾ ਉਹਨਾਂ ਦਾ ਸੁਨੇਹਾ ਸੀ ਬਹੁਤ ਜ਼ਿਆਦਾ ਪਿਆਰ ਸੀ ਦੀਪ ਸਿੱਧੂ ਦੇ ਨਾਲ ਇਸ ਤੋਂ ਬਾਅਦ ਉਹਨਾਂ ਦਾ ਆਪੋ ਵਿੱਚ ਕਾਫੀ ਵਿਚਾਰ ਵਟਾਂਦਰਾ ਤੇ ਉਹਨਾਂ ਨੇ ਕਿਹਾ ਵੀ ਮੇਰੀ ਹਾਜ਼ਰੀ ਲਵਾ ਦੇਣੀ ਉਹ ਬੜੇ ਬੈਰਾਗ ਦੇ ਵਿੱਚ ਸਨ ਉਹਨਾਂ ਦੀ ਵੀ ਹਾਜ਼ਰੀ ਇਸ ਦਰਗਾਹ ਦੇ ਅੰਦਰ ਔਰ ਸਾਹਿਬਜ਼ਾਦਿਆਂ ਦੇ ਪਾਵਨ ਅਸਥਾਨ ਦੇ ਉੱਪਰ ਔਰ ਸਾਰੀ ਸੰਗਤ ਦੇ ਵਿੱਚ ਉਹਨਾਂ ਦੀ ਹਾਜ਼ਰੀ ਲਵਾਈ ਜਾਂਦੀ ਹੈ ਸਭ ਤੋਂ ਵੱਡਾ ਅਸਹਿ ਤੇ ਕਹਿ ਜਿਹੜਾ ਦੁੱਖ ਹੈ ਪਰਿਵਾਰ ਵਾਸਤੇ ਪਰ ਪਰਿਵਾਰ ਚੜ੍ਹਦੀ ਕਲਾ ਵਿੱਚ ਹੈ ਬੱਚੇ ਬੱਚੀਆਂ ਸਾਰੇ ਚੜ੍ਹਦੀ ਕਲਾ ਵਿੱਚ ਨੇ ਕਿਉਂਕਿ ਇੱਕ ਜੋ ਲਹਿਰ ਚਲਾਈ ਉਹਨਾਂ ਨੇ ਔਰ ਟੀਚਾ ਆਰੰਭ ਕੀਤਾ ਧਰਮ ਦਾ ਉਸ ਨੂੰ ਆਪਾਂ ਫਾਲੋ ਕਰਨਾ ਹੈ ਮੇਰੇ ਅਤੀ ਸਤਿਕਾਰਯੋਗ ਡਾਕਟਰ ਸਾਹਿਬ ਸਟੇਜ ਤੇ ਆਪ ਸ਼ੁਭਾਇਮਾਨ ਹਨ
ਸਟੇਜ ਉਹਨਾਂ ਨੇ ਸੰਭੀ ਹੋਈ ਹੈ। ਸਿੰਘ ਸਾਹਿਬ ਵੀ ਸਾਡੇ ਪਿੱਛੇ ਬੈਠੇ ਨੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੀਰਤਨ ਦੀ ਸੰਪੂਰਨਤਾ ਹੈ। ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਾਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਦੀਪ ਸਿੰਘ ਸਿੱਧੂ ਦੀਆਂ ਦਿਲ ਟੁੰਬੀਆਂ ਤਕਰੀਰਾਂ ਦੇ ਕਰਕੇ, ਜਾਂ ਫਿਰ ਜਿਸ ਤਰ੍ਹਾਂ ਦੇ ਨਾਲ ਉਸਨੇ ਪੰਜਾਬ ਦੀਆਂ ਸਮੱਸਿਆਵਾਂ ਨੂੰ, ਜਾਂ ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ, ਫੈਡਰਲ ਸਟਰਕਚਰ ਦੀ ਗੱਲ, ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ, ਜਿਸ ਤਰ੍ਹਾਂ ਦੇ ਨਾਲ ਉਹਨੇ ਨੌਜਵਾਨਾਂ ਦੀ ਮਾਨਸਿਕਤਾ ਤੱਕ ਪਹੁੰਚਾ ਕੇ ਉਹਨਾਂ ਨੂੰ ਝੰਜੋੜਿਆ, ਅੱਜ ਇਸ ਗੱਲ ਦਾ ਪ੍ਰਤੱਖ ਰੂਪ ਤੁਸੀਂ ਵੇਖ ਰਹੇ ਹੋ ਕਿ ਨੌਜਵਾਨਾਂ ਦੇ ਮਨਾਂ ਦੇ ਅੰਦਰ ਸੰਦੀਪ ਸਿੰਘ ਸਿੱਧੂ ਦੇ ਪ੍ਰਤੀ ਕਿਵੇਂ ਦਾ ਪਿਆਰ ਹੈ। ਬਹੁਤ ਸਾਰੇ ਉਹਦੇ ਚਾਹਣ ਵਾਲੇ ਜਿਨ੍ਹਾਂ ਦੇ ਸੰਦੇਸ਼ ਮੇਰੇ ਕੋਲ ਪਹੁੰਚ ਰਹੇ ਨੇ। ਦਿੱਲੀ ਤੋਂ ਮਨਜੀਤ ਸਿੰਘ ਜੀ ਕੇ ਹੋਣਾ ਦਾ ਸੰਦੇਸ਼ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਕਿ ਸੰਗਤਾਂ ਦੇ ਅੰਦਰ ਸੰਦੀਪ ਸਿੰਘ ਸਿੱਧੂ ਦੇ ਅਕਾਲ ਚਲਾਣੇ ਦੀ ਬੇਵਕਤ ਖਬਰ ਸੁਣ ਕੇ ਬਹੁਤ ਹੀ ਦੁੱਖ ਦੀ ਲਹਿਰ ਹੈ। ਦੀਪ ਸਿੱਧੂ ਨੇ ਹੱਕੀ ਮੰਗਾਂ ਤੇ ਖੁਦ ਮੁਖਤਿਆਰੀ ਦੀ ਗੱਲ ਕਰਦਿਆਂ ਪੰਜਾਬ ਅਤੇ ਪੰਜਾਬੀਅਤ ਦੀ ਤਰਜਮਾਨੀ ਕੀਤੀ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪੰਥ ਵਿੱਚ ਇਹ ਜਜ਼ਬਾ ਜਿਹੜਾ ਉਹ ਹਮੇਸ਼ਾ ਬਣਿਆ ਰਹੇ। ਇਸੇ ਤਰ੍ਹਾਂ ਗ੍ਰਾਮ ਪੰਚਾਇਤ ਸੱਕਾਂ ਵਾਲਿਆਂ ਨੇ ਕਿਹਾ ਕਿ 26 ਤੋਂ ਬਾਅਦ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਔਰ ਜਿਨ੍ਹਾਂ ਸਿਚੁਏਸ਼ਨਸ ਦੇ ਵਿੱਚੋਂ ਦੀਪ ਸਿੱਧੂ ਨੂੰ ਗੁਜ਼ਰਨਾ ਪਿਆ, ਉਸ ਦੇ ਅਸੀਂ ਹੌਸਲੇ ਨੂੰ, ਜਜ਼ਬੇ ਨੂੰ ਸਲਾਮ ਕਰਦੇ ਹਾਂ। ਤੇ ਉਹਦੇ ਨਾਲ ਹੀ ਅਸੀਂ ਆਪਣੇ ਪੰਚਾਇਤੀ ਫੰਡ ਦੇ ਵਿੱਚੋਂ ਦੀਪ ਸਿੱਧੂ ਦੇ ਨਾਮ ਦੇ ਉੱਪਰ ਆਪਣੇ ਪਿੰਡ ਦੇ ਵਿੱਚ ਇੱਕ ਯਾਦਗਾਰੀ ਲਾਇਬ੍ਰੇਰੀ ਬਣਾਉਣ ਦਾ ਮਤਾ ਪਾਇਆ ਹੈ, ਤਾਂ ਜੋ ਆਉਣ ਵਾਲੇ ਸਮੇਂ ਤੱਕ ਜਿਹੜੀ ਦੀਪ ਸਿੱਧੂ ਇੱਕ ਗੱਲ ਕਰਿਆ ਕਰਦਾ ਸੀ ਕਿ ਜੇਕਰ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਤਗੜੇ ਹਾਂ ਤਾਂ ਹੀ ਅਸੀਂ ਟੇਬਲ ਟਾਕ ਦੇ ਉੱਪਰ ਜਾ ਸਕਦੇ ਹਾਂ। ਪਰ ਉਸ ਦੀ ਇੱਕ ਗੱਲ ਪਹਿਲਾਂ ਵੀ ਸੀ ਕਿ ਜੰਗ ਦੇ ਮੈਦਾਨ ਦੇ ਵਿੱਚ ਤਗੜੇ ਹੋਣ ਤੋਂ ਪਹਿਲਾਂ ਸਾਨੂੰ ਆਪਣੇ ਬੌਧਿਕ ਪੱਧਰ ਨੂੰ ਅਕੈਡਮਿਕ ਲੈਵਲ ਦੇ ਉੱਪਰ ਬਹੁਤ ਉਤੇਰਾ ਚੁੱਕਣਾ ਪਵੇਗਾ। ਇਸੇ ਤਰ੍ਹਾਂ ਬਾਮ ਸੇਫ ਜਿਨ੍ਹਾਂ ਦੇ ਨੁਮਾਇੰਦਿਆਂ ਦੇ ਨਾਲ ਮੇਰੀਆਂ ਔਰ ਸੰਦੀਪ ਵੀਰ ਦੀਆਂ ਕੁਝ ਮੀਟਿੰਗਸ ਵੀ ਹੋਈਆਂ ਸੀ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਜਾਤੀਵਾਦ ਉੱਪਰ ਜਿਹੜੀਆਂ ਆਧਾਰਿਤ ਵੰਡੀਆਂ ਨੇ ਉਹਨਾਂ ਤੋਂ ਬਚਾਉਣ ਦੇ ਵਾਸਤੇ ਇੱਕ ਸਾਂਝਾ ਮੁਹਾਸ ਜਿਹੜਾ ਉਹ ਸਿਰਜਿਆ ਜਾਵੇ। ਉਸ ਦੇ ਵੱਲੋਂ ਵੀ ਸੁਨੇਹਾ ਆਇਆ ਹੈ ਕਿ ਸਾਨੂੰ ਉਸ ਦੀ ਬੇਵਕਤ ਮੌਤ ਦੇ ਉੱਪਰ ਗਹਿਰਾ ਦੁੱਖ ਹੈ ਤੇ ਅਸੀਂ ਸਾਧ ਸੰਗਤ ਨੂੰ ਭਾਣਾ ਮੰਨਣ ਤੇ ਬਲ ਬਖਸ਼ਣ ਦੀ ਜਿਹੜੀ ਆ ਉਹ ਗੁਰੂ ਦੇ ਹਜ਼ੂਰ ਦੇ ਵਿੱਚ ਬੇਨਤੀ ਕਰਦੇ ਹਾਂ। ਇਸੇ ਤਰ੍ਹਾਂ ਇੱਥੇ ਜਿਹੜੇ ਹਾਜ਼ਰੀ ਲਵਾਉਣ ਵਾਸਤੇ ਆਈਆਂ ਮਾਇਨਾਜ਼ ਸ਼ਖਸੀਅਤਾਂ ਨੇ, ਉਹਨਾਂ ਦੇ ਵਿੱਚ ਭਾਈ ਬਲਜੀਤ ਸਿੰਘ ਜੀ ਸੰਪਾਦਕ ਮਾਸਕ ਪੱਤਰ ਵੰਗਾਰ, ਬਾਬਾ ਜਸਵੰਤ ਸਿੰਘ ਜੀ ਫਰੀਡਮ ਫਾਈਟਰ ਦੇ ਵੱਲੋਂ ਸੰਦੀਪ ਸਿੰਘ ਸਿੱਧੂ ਦੇ ਪਰਿਵਾਰ ਦੇ ਵਾਸਤੇ ਦਸਤਾਰ ਜਿਹੜੀ ਹੈ ਉਹ ਭੇਜੀ ਗਈ ਹੈ। ਬਾਬਾ ਰਾਜਾ ਰਾਜ ਸਿੰਘ ਜੀ ਜਿਨ੍ਹਾਂ ਨੇ 26 ਜਨਵਰੀ ਦੀ ਸਾਰੇ ਘਟਨਾਕ੍ਰਮ ਤੋਂ ਬਾਅਦ ਬਹੁਤ ਹੀ ਜ਼ਿਆਦਾ ਸਾਥ ਦਿੱਤਾ, ਉਹ ਵੀ ਸੰਗਤ ਦੇ ਵਿੱਚ ਬੈਠੇ ਹੋਏ ਨੇ। ਅਕਾਲ ਤਖਤ ਸਾਹਿਬ ਦੇ ਸਾਬਕਾ ਔਰ ਮਰਹੂਮ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਜੀ ਦੇ ਪਰਿਵਾਰ ਦੇ ਵੱਲੋਂ ਜਿੱਥੇ ਗੁਰੂ ਚਰਨਾਂ ਦੇ ਵਿੱਚ ਭਾਣਾ ਮੰਨਣ ਔਰ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਦੀ ਅਰਦਾਸ ਜੋਦੜੀ ਬੇਨਤੀ ਭੇਜੀ ਗਈ ਹੈ ਲਿਖਤੀ ਤੌਰ ਤੇ। ਉੱਥੇ ਹੀ ਗੁਰਦੁਆਰਾ ਸੈਨ ਹੋਜ਼ੇ ਅਮਰੀਕਾ ਕੈਲੀਫੋਰਨੀਆ, ਉਹਨਾਂ ਦੇ ਵੱਲੋਂ ਵੀ ਸਮੁੱਚੀਆਂ ਸਿੱਖ ਸੰਗਤਾਂ ਔਰ ਉਸ ਦੇ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਜਿੱਥੇ ਕੀਤਾ ਗਿਆ, ਉੱਥੇ ਗੁਰੂ ਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਦੇ ਵਾਸਤੇ ਅਰਦਾਸ ਜੋਦੜੀ ਜਿਹੜੀ ਉਹ ਕੀਤੀ ਗਈ ਹੈ। ਬਾਬਾ ਹਰਜੀਤ ਸਿੰਘ ਜੀ ਮਹਿਤੇ ਵਾਲੇ, ਬਾਬਾ ਮਨਪ੍ਰੀਤ ਸਿੰਘ ਅਲੀਪੁਰ ਵਾਲੇ, ਇਹ ਸਾਰੇ ਸੰਗਤ ਦੇ ਵਿੱਚ ਬੈਠੇ ਹੋਏ ਨੇ। ਜਸਕਰਨ ਸਿੰਘ ਜੀ ਜਨਹੇੜੀਆਂ, ਬਾਬਾ ਅਮਰੀਕ ਸਿੰਘ ਜੀ ਜਨਹੇੜੀਆਂ, ਸੋ ਇਹ ਸਾਰੇ ਸੰਗਤ ਦੇ ਵਿੱਚ ਬੈਠੇ ਹੋਏ ਨੇ। ਇੱਕ ਬੇਨਤੀ ਮੇਰੀ ਮੀਡੀਆ ਵਾਲੇ ਵੀਰਾਂ ਨੂੰ ਕਿ ਸੰਗਤ ਦੇ ਵਿੱਚ ਜਾ ਕੇ ਅਸੀਂ ਕਿਸੇ ਨੂੰ ਇੰਟਰਵਿਊ ਨਾ ਕਰੀਏ। ਸਾਰੀ ਸੰਗਤ ਜਿਹੜੀ ਬੈਠੀ ਹੋਈ ਹੈ ਉਹਨਾਂ ਦੀ ਇਕਾਗਰਤਾ ਭੰਗ ਹੋ ਜਾਂਦੀ ਹੈ। ਦੂਸਰੀ ਬੇਨਤੀ ਹੈ ਕਿ ਸੰਗਤਾਂ ਤੁਸੀਂ ਵੇਖ ਸਕਦੇ ਹੋ ਕਿ ਪਿੱਛੇ ਬਹੁਤ ਜ਼ਿਆਦਾ ਲੰਬੀ ਲਾਈਨ ਲੱਗ ਚੁੱਕੀ ਹੈ। ਸੋ ਅਸੀਂ ਕੋਸ਼ਿਸ਼ ਕਰੀਏ ਕਿ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਤੋਂ ਬਾਅਦ ਜਿੱਥੇ ਵੀ ਸਾਨੂੰ ਜਗ੍ਹਾ ਮਿਲਦੀ ਹੈ ਉੱਥੇ ਬੈਠਣ ਦਾ ਯਤਨ ਕਰੀਏ। ਅਸੀਂ ਕਿਸੇ ਵੀ ਤਰ੍ਹਾਂ ਦੇ ਨਾਲ ਆਪਣੇ ਆਪ ਨੂੰ ਸਹਿਜ ਦੇ ਵਿੱਚ ਤੇ ਸ਼ਾਂਤੀ ਦੇ ਵਿੱਚ, ਕਿਉਂਕਿ ਮੈਨੂੰ ਯਾਦ ਹੈ ਦੀਪ ਅਕਸਰ ਕਿਹਾ ਕਰਦਾ ਸੀ ਕਿ ਸਾਡੇ ਪੰਜਾਬੀਆਂ ਦੇ ਵਿੱਚ ਅਨੁਸ਼ਾਸਨ ਦੀ ਬੜੀ ਘਾਟ ਹੈ, ਪਰ ਮੈਂ ਅੱਜ ਵੇਖ ਰਿਹਾ ਕਿ ਉਹਦੇ ਜਾਣ ਤੋਂ ਬਾਅਦ ਕਿ ਕਿੰਨੇ ਪਿਆਰ ਦੇ ਨਾਲ, ਕਿੰਨੀ ਸ਼ਾਂਤੀ ਦੇ ਨਾਲ, ਕਿੰਨੀ ਸਹਿਜ ਦੇ ਵਿੱਚ ਤੁਸੀਂ ਗੁਰੂ ਸਾਹਿਬ ਨੂੰ ਨਤਮਸਤਕ ਹੋ ਰਹੇ ਹੋ। ਭਾਵੇਂ ਕਿ
ਅੱਜ ਅਸੀਂ ਪ੍ਰਬੰਧਕ ਮਹਿਸੂਸ ਵੀ ਕਰ ਰਹੇ ਹਾਂ ਕਿ ਜਿੰਨੀ ਸੰਗਤ ਆਈ ਹੈ ਉਹਦੇ ਵਾਸਤੇ ਇਹ ਜਗ੍ਹਾ ਜਿਹੜੀ ਹੈ 10ਵਾਂ ਹਿੱਸਾ ਵੀ ਨਹੀਂ ਸਾਨੂੰ ਲੱਗ ਰਹੀ, ਪਰ ਫਿਰ ਵੀ ਇਸ ਜਗ੍ਹਾ ਦੀ ਮਹਾਨਤਾ ਇੰਨੀ ਵੱਡੀ ਹੈ ਕਿ ਜਿੱਥੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਫਰਜ਼ੰਦਾਂ ਨੇ ਸ਼ਹਾਦਤ ਦੇ ਕੇ ਕੌਮ ਨੂੰ ਸਲਤਨਤ, ਰਾਜ ਭਾਗ ਤੇ ਸਟੇਟਹੁੱਡ ਨੂੰ ਮਾਨਣ ਦਾ ਜਿਹੜਾ ਸੰਦੇਸ਼ ਦਿੱਤਾ ਹੈ, ਇਸ ਕਰਕੇ ਇਸ ਪਾਵਨ ਪਾਕ ਸਰਜ਼ਮੀਨ ਦਾ ਇੱਕ ਜ਼ਰਾ ਜਿਹੜਾ ਹੈ ਉਹ ਪਕੀਜ਼ਾ ਹੈ, ਉਹ ਪਾਕ ਹੈ, ਉਹ ਪਵਿੱਤਰ ਹੈ, ਪੂਜਣਯੋਗ ਹੈ। ਸੋ ਇਸ ਪਾਵਨ ਧਰਤੀ ਦੀ ਚਰਨ ਛੋਹ ਲੈਣ ਵਾਸਤੇ ਤੁਸੀਂ ਆਏ ਹੋ, ਤੁਹਾਡਾ ਜੀ ਆਇਆਂ ਨੂੰ ਸਵਾਗਤ, ਕਦਮ ਕਦਮ ਸਿਰ ਮੱਥੇ। ਹੁਣ ਮੈਂ ਬੇਨਤੀ ਕਰਾਂਗਾ ਵੀਰ ਜੀ ਗੁਰਪ੍ਰੀਤ ਸਿੰਘ ਜੀ ਲਾਂਡਰਾ ਵਾਲਿਆਂ ਦਾ ਜੱਥਾ, ਜਿਨ੍ਹਾਂ ਨੇ ਤੁਹਾਡੇ ਨਾਲ ਵਾਰ ਦੇ ਰਾਹੀਂ ਜਿਹੜਾ ਹੈ ਕੁਝ ਜਜ਼ਬਾਤ ਜਿਹੜੇ ਨੇ ਸਮੁੱਚੇ ਵਰਤਾਰੇ ਦੇ ਬਾਰੇ ਸਾਂਝੇ ਕਰਨੇ ਨੇ। ਵੀਰ ਜੀ ਸਾਡੇ ਪਰਿਵਾਰਕ ਮੈਂਬਰ ਨੇ, ਗੁਰਪ੍ਰੀਤ ਵੀਰ ਜੀ ਬੇਨਤੀ ਕਰੂੰਗਾ ਕਿ 10 ਮਿੰਟ ਵਿੱਚ ਸਮੇਟਣ ਦਾ ਯਤਨ ਕਰਿਓ, ਕਿਉਂਕਿ ਬੁਲਾਰੇ ਬਹੁਤ ਨੇ ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿੰਨੇ ਕੁ ਬੁਲਾਰੇ ਨੇ ਉਹਨਾਂ ਦੀ ਗੱਲ ਜਿਹੜੀ ਸੰਗਤ ਤੱਕ ਪਹੁੰਚਾ ਸਕੀਏ। ਔਰ ਸਾਡੀ ਕੋਸ਼ਿਸ਼ ਵੀ ਇਹੀ ਹੋਏਗੀ ਕਿ ਜਿਨ੍ਹਾਂ ਨੇ ਦੀਪ ਸਿੱਧੂ ਨੂੰ ਨੇੜੇ ਤੋਂ ਜਾਣਿਆ, ਕਿਉਂਕਿ ਅਕਸਰ ਮੈਂ ਵੇਖਦਾ ਕਿ ਸੋਸ਼ਲ ਮੀਡੀਆ ਦੇ ਉੱਪਰ ਜੋ ਕੁਝ ਕਿਹਾ ਜਾਂਦਾ ਉਹ ਗੱਲਾਂ ਹੋਰ ਹੁੰਦੀਆਂ ਨੇ। ਦੀਪ ਦੀ ਅਸਲ ਜ਼ਿੰਦਗੀ ਦੇ ਵਿੱਚ ਜਿਹੜੀਆਂ ਗੱਲਾਂ ਸੀ ਉਹ ਬੜੀਆਂ ਨਿਰਾਲੀਆਂ ਸੀ, ਉਹ ਵੱਖਰੀਆਂ ਸੀ। ਆਪਾਂ ਨਾਲ ਨਾਲ ਗੱਲ ਕਰਦੇ ਰਵਾਂਗੇ। ਸੋ ਹੁਣ ਮੈਂ ਗੁਰਪ੍ਰੀਤ ਸਿੰਘ ਜੀ ਲਾਂਡਰਾ ਵਾਲਿਆਂ ਨੂੰ ਬੇਨਤੀ ਕਰਦਾ, ਇਹਦੇ ਨਾਲ ਸੰਗਤ ਦੇ ਵਿੱਚ ਬੇਨਤੀ ਕਿ ਮੁੱਖ ਦਰਬਾਰ ਹਾਲ ਦੇ ਖੱਬੇ ਪਾਸੇ ਹਾਲ ਦੇ ਵਿੱਚ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਜਿਹੜੇ ਵੀਰਾਂ ਨੇ ਖੰਡੇ ਬਾਟੇ ਦੀ ਪਾਹੁਲ ਲੈ ਕੇ ਗੁਰੂ ਵਾਲੇ ਬਣਨਾ ਹੈ ਉਹ ਉੱਥੇ ਪੰਜ ਪਿਆਰੇ ਸਾਹਿਬਾਨ ਦੇ ਕੋਲ ਪਹੁੰਚ ਸਕਦੇ ਨੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਫਤਿਹ ਦੀ ਸਾਂਝ ਸਤਿਕਾਰ ਸਾਹਿਬ ਆਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ ਜੀ। जाको हर रंग लागो इस जुग में, जाको हर रंग लागो इस जुग में, सो कहियत है सूरा। आत्म जिने सगल बसता के, जाका सत गुरपूरा। सेवा देश दी जिंदड़ी है बड़ी औखी, हाँ वो गल्लां करनियां ढेर सुखलियां ने, हाँ हाँ वो गल्लां करनियां ढेर सुखलियां ने। ओ जिन्ना देश सेवा बिच पैर पाया, ओना लख मुसीबतां झल्लियां ने। वो चढ़ती जिंदगी, हाँ चढ़ती उम्र जिंदगी कौम दे लेखे ला गया। खुली जिंदगी जिउण दा सब नू ढंग सिखा गया। वो चढ़ती उम्र जिंदगी कौम दे लेखे ला गया। सब नू ढंग सिखा गया। खुली जिंदगी जिउण दा सब नू ढंग सिखा गया। लोकां ते रहिंदी बई मर्द दलेरां दी, थोड़ी हुंदी जिंदगी लोको मर्द दलेरां दी, हाँ थोड़ी हुंदी जिंदगी लोको मर्द दलेरां दी।
ਸੁਪਨੇ ਆਪਾਂ ਦੀਪ ਬਾਈ ਦੇ ਪੂਰੇ ਕਰਨੇ ਨੇ ਜਿਹੜੇ ਉਦੋਂ ਜਾਣ ਪਿੱਛੇ ਰਹਿ ਗਏ ਅਧੂਰੇ ਨੇ ਉਹ ਸੁਪਨੇ ਆਪਾਂ ਦੀਪ ਬਾਈ ਦੇ ਕਰਨੇ ਪੂਰੇ ਨੇ ਜਿਹੜੇ ਉਹਦੇ ਜਾਣ ਪਿੱਛੋਂ ਰਹਿ ਗਏ ਅਧੂਰੇ ਨੇ ਹਾਂ ਜਿਹੜੇ ਉਹਦੇ ਜਾਣ ਪਿੱਛੋਂ ਰਹਿ ਗਏ ਅਧੂਰੇ ਨੇ ਕੀਮਤ ਸਮਝੋ ਨੌਜਵਾਨੋ ਦੁਨੀਆ ਬੇਰਾਂ ਦੀ ਥੋੜੀ ਹੁੰਦੀ ਜ਼ਿੰਦਗੀ ਲੋਕੋ ਮਰਦ ਦਲੇਰਾਂ ਦੀ ਉਹ ਥੋੜੀ ਹੁੰਦੀ ਜ਼ਿੰਦਗੀ ਲੋਕੋ ਉਹ ਮਰਦ ਦਲੇਰਾਂ ਦੀ ਲਿਖਦਾ ਸੋਨੀ ਠੁੱਲੇਵਾਲ ਦਾ ਬਈ ਗੱਲਾਂ ਸੱਚੀਆਂ ਲਿਖਦਾ ਸੋਨੀ ਉਹ ਠੁੱਲੇਵਾਲ ਦਾ ਬਈ ਉਹ ਗੱਲਾਂ ਸੱਚੀਆਂ ਲਿਖਦਾ ਸੋਨੀ ਠੁੱਲੇਵਾਲ ਦਾ ਬਈ ਭੇਦ ਸਮਝਣਾ ਪੈਣਾ ਸਾਨੂੰ ਬੈਰੀ ਦੀ ਚਾਲ ਦਾ ਬਈ ਉਹ ਭੇਦ ਸਮਝਣਾ ਪੈਣਾ ਸਾਨੂੰ ਵੈਰੀ ਦੀ ਚਾਲ ਦਾ ਬਈ ਜਾਂਚ ਆਪੇ ਪਊ ਕਰਨੀ ਹਾਂ ਜਾਂਚ ਆਪੇ ਪਊ ਕਰਨੀ ਹੋਈਆਂ ਫੇਰਾਂ ਫੇਰਾਂ ਦੀ ਥੋੜੀ ਹੁੰਦੀ ਜ਼ਿੰਦਗੀ ਲੋਕੋ ਮਰਦ ਦਲੇਰਾਂ ਦੀ ਹਾਂ ਉਹ ਥੋੜੀ ਹੁੰਦੀ ਜ਼ਿੰਦਗੀ ਲੋਕੋ ਮਰਦ ਦਲੇਰਾਂ ਦੀ ਉਹ ਥੋੜੀ ਹੁੰਦੀ ਜ਼ਿੰਦਗੀ ਲੋਕੋ ਹੋ ਮਰਦ ਦਲੇਰਾਂ ਦੀ ਰਾਜਨ ਰਾਜ ਭਾਨਨ ਭਾਨ ਦੇਵਾਨ ਦੇਵ ਉਪਮਾ ਮਹਾ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਸ਼ਹੀਦਾਂ ਦੀ ਪਾਕ ਪਵਿੱਤਰ ਧਰਤੀ ਤੇ ਜੁੜ ਕੇ ਬੈਠੇ ਹੋ ਇਹ ਉਹ ਧਰਤੀ ਆ ਜਿੱਥੇ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦਾ ਰਤ ਡੁੱਲਿਆ ਜਿੱਥੇ ਸਮੇਂ ਦੀ ਹਕੂਮਤ ਨੂੰ ਬੰਗਾਰ ਕੇ ਲਲਕਾਰ ਕੇ ਕਿਹਾ ਕਿ ਲਹੂ ਨਾਲ ਨੇ ਲਿਬੜੇ ਕਾਇਦੇ ਸਾਡੇ ਤੂੰ ਰੱਖ ਸਾਂਭ ਕੇ ਹਿਰਦੇ ਸਖਤ ਨੂੰ ਓਏ ਚੁੱਕਾ ਜਾਵੇ ਕੋਈ ਲਾਲ ਨਹੀਂ ਜੰਮਿਆ ਇਸ ਗੁਰੂ ਗੋਬਿੰਦ ਦੇ ਰਕਤ ਨੂੰ ਸਾਡੇ ਆਉਣਗੇ ਤੈਨੂੰ ਢਾਉਣਗੇ ਤੇ ਦੁਨੀਆ ਯਾਦ ਰੱਖੂ ਉਸ ਵਕਤ ਨੂੰ ਤੀਰਾਂ ਤਲਵਾਰਾਂ ਦੀ ਗੱਲ ਛੱਡ ਉਹ ਤੇ ਕਲਮ ਨਾਲ ਕਲਮ ਕਰੇਗਾ ਇਸ ਤਖਤ ਨੂੰ ਅੱਜ ਇਸ ਮਹਾਨ ਪਵਿੱਤਰ ਧਰਤੀ ਤੇ ਖਾਲਸਾ ਜੀ ਕੌਮ ਦੇ ਉਸ ਮਹਾਨ ਜਰਨੈਲ ਯੋਧੇ ਬੱਬਰ ਸ਼ੇਰ ਮਰਦ ਦਲੇਰ ਜਿਹੜਾ ਜਦੋਂ ਸਪੀਚਾਂ ਕਰਦਾ ਸੀ ਤਕਰੀਰਾਂ ਕਰਦਾ ਸੀ ਉਹ ਸੈਂਟਰ ਤੱਕ ਹਿਲਦਾ ਸੀ ਸੰਤਾਂ ਦੀ ਸੋਚ ਉੱਤੇ ਦੀਪ ਸਿਆਂ ਤੂੰ ਪੂਰਾ ਖੜਦਾ ਸੀ ਸੱਚ ਹੈ ਜੀ ਸੰਤਾਂ ਦੀ ਸੋਚ ਉੱਤੇ ਦੀਪ ਸਿਆਂ ਤੂੰ ਪੂਰਾ ਖੜਦਾ ਸੀ ਸਰਕਾਰਾਂ ਤੇਥੋਂ ਡਰਦੀਆਂ ਸੀ ਪਰ ਤੂੰ ਸਰਕਾਰਾਂ ਤੋਂ ਨਾ ਡਰਦਾ ਸੀ ਸੱਚ ਹੈ ਜੀ ਉਹ ਜੇ ਤੂੰ ਗੱਦਾਰ ਹੁੰਦਾ ਤੇ ਅੱਜ ਤੂੰ ਵੀ ਸੀ ਹੁੰਦਾ ਜਿਉਣਾ ਜੇ ਤੂੰ ਗਦਾਰ ਹੁੰਦਾ ਅੱਜ ਤੂੰ ਵੀ ਸੀ ਜੱਗ ਤੇ ਜਿਉਣਾ ਉਹ ਮੰਨੇ ਢਾਲੀਵਾਲ ਨੇ ਨਹੀਂ ਸੀ ਲਿਖਣਾ ਤੇ ਜਸ ਲਾਂਡਰਾਂ ਵਾਲਿਆਂ ਨਹੀਂ ਸੀ ਗਾਉਣਾ ਕਹਿੰਦੇ ਠੰਡੇ ਠਾਰ ਬੰਦਿਆਂ ਨੂੰ ਦੱਬ ਲੈਂਦੇ ਲੋਕੀ ਇੱਥੇ ਜੋ ਦਾਵਾ ਹਰ ਕੋਈ ਕਰਦਾ ਏ ਚੰਨ ਉੱਤੇ ਜਾਣਦਾ ਟਾਮੀ ਮਾਂ ਜੰਮੇ ਯੋਧਾ ਸੂਰਬੀਰ ਇੱਥੇ ਜਿਹੜਾ ਸੂਰਜ ਦੀ ਅੱਖ ਵਿੱਚ ਅੱਖ ਪਾਉਣੀ ਜਾਣਦਾ ਜਪ ਕੇ ਅਕਾਲ
ਉਹਨਾਂ ਕਾਲ ਹੁੰਦਾ ਕੀਤਾ ਵਸ ਉਹਨਾਂ ਧਰਮ ਦੀ ਦੁਨੀਆ ਚ ਕਰ ਅੱਤ ਜਾਣਾ ਹੁੰਦਾ ਹੈ। ਕੁਝ ਕੁ ਸਿਰਾਂ ਨੂੰ ਹੁੰਦਾ ਵਰਦਾਨ ਧੁਰੋਂ ਆਇਆ, ਓਏ ਉਹਨਾਂ ਝੁਕਣਾ ਨਹੀਂ ਹੁੰਦਾ, ਉਹਨਾਂ ਲੱਥ ਜਾਣਾ ਹੁੰਦਾ ਏ। ਉਹਨਾਂ ਝੁਕਣਾ ਨਹੀਂ ਹੁੰਦਾ, ਉਹਨਾਂ ਲੱਥ ਜਾਣਾ ਹੁੰਦਾ ਏ। ਖਾਲਸਾ ਜੀ, ਇੱਕ ਅਦੀਬ ਦਾ ਕਥਨ ਹੈ, हजारों साल नरगिस अपनी बेनूरी पे रोती है, बड़ी मुश्किल से होता है चमन में दिदावर पैदा। वो ऐसा योद्धा 1.5 सालां दे अंदर वो 40 सालां जिड्डा काम कर गया। 40 सालां जिड्डा ना वो रुकिया, ना वो झुकिया, ना वो अकिया, ना वो थकिया ते ना बिकिया। ते सच जानियो उस योद्धे दियां तस्वीरां विकणगियां। वाहिगुरू संगत जी, पहली बारी किसी दे संस्कार दे उत्ते लखां दा इकट्ठ कौम दे महान शहीद जुगराज सिंह तूफान दी याद ताजा करवा गया। मरदी लखा दुनिया, हर एक ने मर जाना, पर दीप सिद्धू मरिया नहीं भीरो, अमर हो गया। सच है जी। घर घर दे विच दीप जगणगे। मैनू पता तुसी ओदी सोच दे उत्ते पहरा दवाओगे। अज लखां दा इकट्ठ इस गल दी गवाही भरदा। ओ साडा वीर कहंदा हुंदा सी, मेरी सोच नू बचाओ, ओ मेरी मौत ते ना रोयो। सच है जी। ओने पंजाब दे हक्कां दी लड़ाई लड़ी, होंद नू बचाउण दी लड़ाई लड़ी, ते खालसा जी ओदे सुपने आपां पूरे करने आ। एक निशान साहब दे थल्ले इकट्ठे हो के पंथ दी लड़ाई लड़नी। ते आओ उस योद्धे नू गज के फतेह बुलाइए। आखो जी वाहिगुरू जी का खालसा, वाहिगुरू जी की फतेह। आओ मैं बहुता समय नहीं लेना। पंथ दे महान विद्वान जथे उन्हें हाजरी देनी है। इको नगमा जो 2 दिन पहला रिलीज होया, बड़ा प्यार तुसी दिता कि मौत कालीए जरा न तरस कीता, कर दिता ही बाग बिरान मोईए, फुल बाग दा ओहियो तोड़िया ए जिस नाल सी बाग दी शान मोईए। साडे नाल इन्नी प्रीत पाके ओ तुर गयो मार उडारी, साडे नाल इन्नी प्रीत पाके तुर गयो मार उडारी। केड़ी रुते आवेंगा तेरा घाटा पूरा कौन करे। मेरे एक गल याद आ गई, ना असी तीरा तलवारां तो हारे, ना पठाना तो हारे, ना मुगला तो हारे, ना मैदाना च हारे, ओ असी 3 डोगरिया तो हार गए। ते अज भी वीर जस्सा करियाम उन्हें लिखिया, कहंदा डोगरे छज्जा सुट गए पर साडा नौ निहाल गया, साडा नौ निहाल गया। इस धरती दी हिक दे उत्ते कई सिकंदर सुते, आखिर सबना ने तुर जाना आपो अपनी रुते। पक्के भाना दी पीड़ नहीं हुंदी, पर बहुता दुख उन्हां दा पंछी तुर गए जेड़े करुते। कहंदे एक बच्चे ने प्यो कोलों सी गल एक पुछ लई, सिबियां च इक्की दी अग बली जांदी आ, सिबियां च की दी एह अग बली जांदी आ। सतनाम वाहिगुरू दा जाप मुखों हो रहा है, खड़ी है जो दुनिया अखां मली जांदी आ, अखां मली जांदी आ। प्यो ने जवाब दिता, ओदो पुत्रा कोई हंजुआं नू रोक सके ना, ओ सच नाल जुड़ी जदों रूह चली जांदी आ। दीप सिद्धू ना सी इस मां दे शेर दा, ए शरीर नहीं, ए पंजाबियां दी तकदीर सड़ी जांदी आ, ए पंजाबियां दी तकदीर सड़ी। माफ करी तू ओना नू इल्जाम जिन्हां ने लाए ने, गद्दार जिन्हां ने कहा सी ओना भी सोग मनाए ने, गद्दार जिन्हां ने कहा सी ओना भी सोग मनाए ने। ओ सानू छड्ड तू दूर गया, हाँ सानू छड्ड तू दूर गया, हाले भी आखे रोना नहीं।
तेरा दीप सिया कदे भी पूरा होना नहीं, घाटा तेरा दीप सिया कदे भी पूरा होना नहीं, वो पूरा होना नहीं। संतां दी गल करदा सी ताही ना सिस्टम जरदा सी, हो दिन चानण दे आउणे सी, सिख कौम दा सूरज चढ़दा सी, सिख कौम दा सूरज चढ़दा सी। हो मरे आए जा मारे आए, हाँ हो मरे आए जा मारे आए, ए भेद समझ भी आना नहीं, घाटा तेरा दीप सिया कदे भी पूरा होना नहीं, घाटा तेरा दीप सिया कदे भी पूरा होना नहीं, कदे भी पूरा होना नहीं। तू छड़ आया सी सुखां नूं, मुल ले आया सी दुखां नूं, सिवियां विच मेला कादा ए, गल समझ न आई रुखां नूं, गल समझ न आई रुखां नूं। हो आप तू भावें सो गया है पर सोच तेरी ने सोना नहीं, घाटा तेरा दीप सिया कदे भी पूरा होना नहीं, घाटा तेरा दीप सिया कदे भी पूरा होना नहीं, कदे भी पूरा होना नहीं। हो रब्बा तू कहर कमाया है, क्यों योदा छेती बुलाया है, ओ किंज जरूगी दुखां नूं मां, जिस मां ने पुत गवाया है। तू जोश जवानी बिच भरिया, तेरे वांग किसे समझाउणा नहीं, घाटा तेरा दीप सिया कदे भी पूरा होना नहीं, घाटा तेरा दीप सिया कदे भी पूरा होना नहीं, कदे भी पूरा होना नहीं। सच लई जेल भी जा आया, ओथे भी दाने खा आया, सच लई जेल भी जा आया, ओथे भी दाने खा आया। मैं इस सदी विच वेख लिया, लाल किले निशान चुला आया, लाल किले निशान चुला आया। हो बिक्की जान गवाउणी पैंदी है, हाँ जान गवाउणी पैंदी है, सौखा बिच शहीदा आउणा नहीं, घाटा तेरा दीप सिया कदे भी पूरा होना नहीं, घाटा तेरा दीप सिया कदे भी पूरा होना नहीं, कदे भी पूरा होना नहीं। हाँ हाँ तू छड़ आया सी सुखां नूं, मुल ले आया सी दुखां नूं, सिवियां विच मेला कादा है, कोई गल समझ ना आई रुखां नूं। आप तू भावें सौ गया है पर सोच तेरी ने सोना नहीं, ओदी सोच ते डट के पहरा दिता जावेगा। आप तू भावें सौ गया है पर सोच तेरी ने सोना नहीं,
ਘਾਟਾ ਤੇਰਾ ਦੀਪ ਸਿਆ ਕਦੇ ਵੀ ਪੂਰਾ ਹੋਣਾ ਨਹੀਂ, ਘਾਟਾ ਤੇਰਾ ਦੀਪ ਸਿਆ ਕਦੇ ਵੀ ਪੂਰਾ ਹੋਣਾ ਨਹੀਂ। ਆਓ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ। ਮਹਾਰਾਜ ਉਸ ਯੋਧੇ ਨੂੰ ਆਵਾਗਾਉਣ ਦੇ ਚੱਕਰਾਂ 'ਚੋਂ ਕੱਢ ਕੇ ਦੁਬਾਰਾ ਪੰਜਾਬ ਦੀ ਧਰਤੀ ਦੇ ਉੱਤੇ ਭੇਜੋ। ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਇੰਨੀਆਂ ਕੋ ਹਾਜ਼ਰੀਆਂ ਤੁਹਾਡੀ ਜਥੇ ਤੋਂ ਪ੍ਰਵਾਨ ਕਰਿਓ। ਤੁਹਾਡੀ ਵਾਰਾਂ ਗਾਉਂਦੇ ਆ, ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਸਮੁੱਚੀਆਂ ਸੰਗਤਾਂ ਦਾ ਧੰਨਵਾਦ, ਸਮੁੱਚੇ ਪਰਿਵਾਰ ਦਾ, ਸਮੁੱਚੇ ਪ੍ਰਬੰਧਕ ਜਨਾਂ ਦਾ, ਜਥੇਬੰਦੀਆਂ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਆਓ ਆਪ ਸਮੁੱਚੀਆਂ ਸੰਗਤਾਂ ਦੀ ਚੜ੍ਹਦੀ ਕਲਾ ਲਈ, ਪਰਿਵਾਰ ਦੀ ਚੜ੍ਹਦੀ ਕਲਾ ਲਈ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਚਰਨਾਂ 'ਚ ਇੱਕ ਜਕਾਰਾ ਗਜਾਉਣਾ ਤੇ ਤੁਸੀਂ ਸਾਰਿਆਂ ਨੇ ਨਾਲ ਸਾਥ ਦੇਣਾ ਜੀ। ਜਕਾਰਾ ਗਜਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਚਰਨਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਅਕਾਲ ਸਿੱਧੀਆਂ ਬਾਜਾਂ ਫੌਜਾਂ ਵਾਲਿਓ ਸਜਿਓ, ਸਤਿਗੁਰੂ ਰੱਖ ਲਿਓ ਬਿਰਦ ਬਣੇ ਦੀ ਲਾਜ। ਜਦੋਂ ਸ਼ਹੀਦੋਂ ਸਿੰਘੋ ਬੰਦ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਖਾਲਸਾ ਜਪੇ ਅਕਾਲ ਅਕਾਲ ਅਕਾਲ। ਤੇਗ ਫਤਿਹ, ਪੰਥ ਖਾਲਸੇ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਾਰੇ ਖਾਲਸਾ ਜੀ। ਮੈਂ ਬਹੁਤ ਹੀ ਧੰਨਵਾਦੀ ਹਾਂ ਵੀਰ ਜੀ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲਿਆਂ ਦਾ ਕਿ ਜਿਹੜੀ ਅੱਜ ਦੀ ਅਹਿਮ ਸਾਡੀ ਇਸ ਸਮੇਂ ਦੀ ਲੋੜ ਹੈ ਕਿ ਸਮੇਂ ਦੀ ਘਾਟ ਔਰ ਜਿਹੜਾ ਦਿੱਤਾ ਹੋਇਆ ਸੀਮਤ ਸਮਾਂ ਉਹਦੇ ਵਿੱਚ ਆਪਣੇ ਪ੍ਰਸੰਗ ਦੀ ਜਿਹੜੀ ਸਮਾਪਤੀ ਉਹ ਕੀਤੀ ਜਾਵੇ। ਦੀਪ ਜਗਦਾ ਰਹੇਗਾ। ਉਹਨਾਂ ਵੀਰਾਂ ਨੇ ਬੇਸ਼ੱਕ ਆਪਣੇ ਨਾਮ ਨਹੀਂ ਲਿਖੇ ਇਸ ਪੈਂਫਲੇਟ ਦੇ ਉੱਪਰ, ਬਾਹਰ ਸਟਾਲ ਦੇ ਉੱਪਰੋਂ ਲੈ ਸਕਦੇ ਹੋ, ਮੁਫਤ ਵੰਡਿਆ ਜਾ ਰਿਹਾ ਹੈ। ਪਰ ਮੈਂ ਜਾਣਦਾ ਕਿ ਉਹ ਦੀਪ ਨੂੰ ਜਿਹੜੇ ਵੀਰਾਂ ਨੇ ਇਹ ਲਿਖਿਆ ਬਹੁਤ ਧੁਰ ਅੰਦਰ ਤੋਂ ਜਾਣਦੇ ਸੀ। ਬੇਸ਼ੱਕ ਉਹਨਾਂ ਨੇ ਆਪਣਾ ਨਾਮ ਨਹੀਂ ਦਿੱਤਾ। ਦੀਪ ਸੰਦੀਪ ਸਿੰਘ ਸਿੱਧੂ ਦੇ ਬਾਰੇ ਇਹਦੇ ਵਿੱਚ ਬਹੁਤ ਪਿਆਰੀ ਜਾਣਕਾਰੀ ਹੈ। ਇਸ ਤੋਂ ਇਲਾਵਾ ਸੰਗਤ ਦੇ ਵਿੱਚ ਭਾਈ ਪਰਮਜੀਤ ਸਿੰਘ ਖਾਲਸਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਬਾ ਦਲਬੀਰ ਸਿੰਘ ਜੀ ਤਰਮਾਲੇ ਵਾਲੇ, ਬਾਬਾ ਪ੍ਰਦੀਪ ਸਿੰਘ ਜੀ ਚਾਂਦਪੁਰਾ, ਬਾਬਾ ਜੀਵਨ ਸਿੰਘ ਜੀ ਚਨਾਰਥਲ, ਬਾਬਾ ਹਰਬੰਸ ਸਿੰਘ ਜੀ ਜੈਨਪੁਰ, ਬੀਬੀ ਕੁਲਵੰਤ ਕੌਰ ਔਰ ਕੈਲੀਫੋਰਨੀਆ ਪਹਿਲਾ ਗੁਰਦੁਆਰਾ ਜਿਸ ਨੂੰ ਗਦਰੀ ਬਾਬਿਆਂ ਦੇ ਗੁਰਦੁਆਰੇ ਦੇ ਨਾਮ ਜਾਣਿਆ ਜਾਂਦਾ ਹੈ, ਉਸ ਸਟਾਕਹੋਮ ਗੁਰਦੁਆਰਾ ਸਾਹਿਬ ਤੋਂ ਸਰਦਾਰ ਹਰਪਾਲ ਸਿੰਘ ਸੁਨਾਮ ਤੇ ਪੱਤਰਕਾਰ ਵੀਰ ਜਗਦੀਪ ਸਿੰਘ ਥੱਲੀ। ਉਹ ਵੀਰ ਆ 26 ਤੋਂ ਬਾਅਦ ਜਿਸ ਤਰ੍ਹਾਂ ਦਾ ਬਿਰਤਾਂਤ ਦੀਪ ਦੇ ਖਿਲਾਫ ਸਿਰਜਿਆ ਗਿਆ, ਜਿਸ ਤਰ੍ਹਾਂ ਮੇਨ ਸਟ੍ਰੀਮ ਮੀਡੀਆ ਨੇ ਸੰਦੀਪ ਸਿੰਘ ਸਿੱਧੂ ਨੂੰ ਬਦਨਾਮ ਕਰਨ ਦੀ ਯਤਨ ਕੀਤਾ, ਕੋਸ਼ਿਸ਼ ਕੀਤੀ। ਕੁਝ ਐਸੇ ਲੋਕ ਜਿਨ੍ਹਾਂ ਨੇ ਆਪਣੇ YouTube ਜਾਂ ਮੀਡੀਆ ਦੇ ਰਾਹੀਂ ਬਹੁਤ ਗਲਤ ਪ੍ਰਚਾਰ ਕੀਤਾ ਔਰ ਉਸ ਦਾ ਜਵਾਬ ਦੇਣ ਵਾਲੇ ਕੁਝ ਸਾਡੇ ਵੀਰਾਂ ਦੇ ਵਿੱਚ ਜਗਦੀਪ ਸਿੰਘ ਥੱਲੀ ਵੀ, ਜਿਸ ਨੇ ਉਸ ਸਮੇਂ ਬਹੁਤ ਵਧੀਆ ਭੂਮਿਕਾ ਨਿਭਾਈ। ਸੋ ਗੁਰਦੁਆਰਾ ਸਟਾਕਹੋਮ ਦੇ ਵੱਲੋਂ ਜਗਦੀਪ ਸਿੰਘ ਥੱਲੀ ਤੇ ਸਰਦਾਰ ਹਰਨਾਮ ਸਿੰਘ ਸੁਨਾਮ ਹੁਣੀ, ਹਰਪਾਲ ਸਿੰਘ ਸੁਨਾਮ ਹੁਣੀ 3 ਸਰੋਪੇ, ਇੱਕ ਉਹਨਾਂ ਦੇ ਪਰਿਵਾਰ ਦੇ ਵਾਸਤੇ ਤੇ 2 ਉਹਨਾਂ ਦੀ ਟੀਮ ਦੇ ਬਾਰੇ ਜਿਹੜੇ ਵਾਸਤੇ ਲੈ ਕੇ ਆਏ ਨੇ। ਮੈਂ ਉਹਨਾਂ ਦੀ ਟੀਮ ਦੀ ਇੱਕ ਗੱਲੋਂ ਬਹੁਤ ਸ਼ਲਾਘਾ ਕਰਦਾ ਹਾਂ। ਇੱਥੇ ਬਹੁਤ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦੇ ਆਏ ਹੋਏ ਨੇ, ਪਰ ਉਹਦੀ ਜਥੇਬੰਦੀ ਵਾਰਿਸ ਪੰਜਾਬ ਦੇ, ਉਹਦਾ ਆਪਣਾ ਲਾਇਆ ਬੂਟਾ ਸੀ ਪੰਜਾਬ ਦੇ ਵਿੱਚ। ਇਹਨਾਂ ਵੀਰਾਂ ਦਾ ਸਮਰਪਣ ਵੇਖੋ। ਇਹਨਾਂ ਨੇ ਕਿਹਾ ਕਿ ਨਾ ਅਸੀਂ ਸਟੇਜ ਤੇ ਆ ਰਹੇ ਹਾਂ, ਨਾ ਅਸੀਂ ਟਾਈਮ ਲੈ ਰਹੇ ਹਾਂ, ਕਿਉਂਕਿ ਅੱਜ ਸੰਗਤ ਦੇ ਵਿੱਚ ਕੇਵਲ ਦੀਪ ਸਿੱਧੂ ਦੇ ਬਾਰੇ ਹੀ ਗੱਲਾਂ ਹੋਣਗੀਆਂ। ਇਸੇ ਤਰ੍ਹਾਂ ਅਸੀਂ ਬਾਕੀ ਜਥੇਬੰਦੀਆਂ ਨਾਲ ਸੰਬੰਧਿਤ ਨੁਮਾਇੰਦੇ ਵੀ ਸਮਝੀਏ ਕਿ ਉਹਨਾਂ ਨੇ ਸਾਰਾ ਕਹਿ ਸਕਦੇ ਹੋ ਕਿ ਇਸ ਅੰਤਮ ਅਰਦਾਸ ਦੇ ਵਿੱਚ ਸਾਰੀ ਜਿਹੜੀ ਹੈ ਉਹ ਸਹਿਜ ਤੇ ਸ਼ਾਂਤੀ ਬਣਾ ਕੇ ਰੱਖਣ ਦੀ ਜਿਹੜੀ ਸੇਵਾ ਨਿਭਾ ਰਹੇ ਨੇ ਇਸ ਜਥੇਬੰਦੀ ਵਾਲੇ ਵੀਰ। ਭਾਈ ਸੁਖਦੇਵ ਸਿੰਘ ਕਰਨਾਲ ਪਹੁੰਚੇ ਹੋਏ ਨੇ, ਜਿਹੜੇ 26 ਜਨਵਰੀ ਤੋਂ ਬਾਅਦ ਜਦੋਂ ਸੰਦੀਪ ਸਿੰਘ ਸਿੱਧੂ ਨੂੰ ਤਿਹਾੜ ਜੇਲ੍ਹ ਦੇ ਵਿੱਚ ਜਾਣਾ ਪਿਆ ਤਾਂ ਉਸ ਵੇਲੇ ਇਹ ਉਹਨਾਂ ਦੇ ਨਾਲ ਸਨ, ਜੇਲ੍ਹ ਦੇ ਵਿੱਚ ਸਨ। ਮਨਜੀਤ ਸਿੰਘ ਰੰਧਾਵਾ, ਡਾਕਟਰ ਮਨਜੀਤ ਸਿੰਘ ਰੰਧਾਵਾ, ਜਿਨ੍ਹਾਂ ਨੇ ਮੈਨੂੰ ਰਾਤ ਨੂੰ ਫੋਨ ਦੇ ਉੱਪਰ ਵੀ ਦੱਸਿਆ ਸੀ ਤੇ ਮੈਂ ਹੁਣ ਫਿਰ ਉਹਨਾਂ ਦੀ ਬੇਨਤੀ ਦੁਹਰਾ ਦੇਵਾਂ। ਉਹ ਕਹਿੰਦੇ ਸੀ ਕਿ ਜਿਸ ਤਰ੍ਹਾਂ ਦੇ ਨਾਲ ਦੀਪ ਚਾਹੁੰਦਾ ਸੀ ਕਿ ਨੌਜਵਾਨ ਚੇਤਨ ਹੋਵੇ, ਅਕੈਡਮਿਕ ਲੈਵਲ ਦੇ ਉੱਪਰ ਪੜ੍ਹਿਆ ਲਿਖਿਆ ਹੋਵੇ, ਜਾਗਰੂਕ ਹੋਵੇ,
ਉਹਨੂੰ ਆਪਣੇ ਅਤੀਤ ਦਾ, ਵਰਤਮਾਨ ਦਾ ਤੇ ਭਵਿੱਖ ਦਾ ਚਿੰਤਨ ਕਰਨ ਦਾ ਜਿਹੜਾ ਉਹ ਸੋਝੀ ਹੋਵੇ। ਤੇ ਕਹਿੰਦੇ ਸੀ ਮੈਂ ਚਾਹੁੰਦਾ ਕਿ ਜਿਸ ਤਰ੍ਹਾਂ ਦੇ ਨਾਲ ਦੀਪ ਇਸ ਸਾਰੇ ਵਰਤਾਰੇ ਦੀ ਵਿਆਖਿਆ ਕਰਦਾ ਸੀ, ਨੌਜਵਾਨ ਕਿਤੇ ਉਹਦੇ ਇੱਕ ਸੰਦੇਸ਼ ਨੂੰ ਸਮਝਣ ਕਿ ਹੁਣ ਹੋਲਾ ਮਹੱਲਾ ਵੀ ਆਉਣਾ ਹੈ, ਜਾਂ ਹੋਰ ਵੀ ਸਾਡੇ ਜੋੜ ਮੇਲੇ ਜਿਹੜੇ ਚੱਲਦੇ ਰਹਿੰਦੇ ਨੇ, ਉਹਨਾਂ ਦੇ ਵਿੱਚ ਵੀ ਦੀਪ ਸਿੱਧੂ ਦੀ ਸੋਚ ਉੱਪਰ ਇਸ ਗੱਲ ਤੋਂ ਚੱਲਣ ਦਾ ਪ੍ਰਣ ਕਰੀਏ ਕਿ ਅਸੀਂ ਉਹਨਾਂ ਜੋੜ ਮੇਲਿਆਂ ਦੇ ਵਿੱਚ ਸ਼ਾਂਤੀ ਔਰ ਸਹਿਜ ਦੇ ਨਾਲ ਖਾਲਸਾਈ ਸਰੂਪ ਦੇ ਵਿੱਚ ਖਾਲਸਾਈ ਦਸਤਾਰਾਂ ਸਜਾ ਕੇ ਵਿਚਰਿਆ ਕਰੀਏ, ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਿਆ ਕਰੀਏ। ਇਹ ਵੀ ਸਾਡੇ ਜਾ ਚੁੱਕੇ ਵੀਰ ਦਾ ਇੱਕ ਅਹਿਮ ਸੰਦੇਸ਼ ਸੀ। ਇਸੇ ਤਰ੍ਹਾਂ ਸਰਦਾਰ ਕੁਲਦੀਪ ਸਿੰਘ ਪਹਿਲਵਾਨ, ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ, ਬੀਬੀ ਪ੍ਰੀਤਮ ਕੌਰ ਜੀ ਔਰ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਬਾਰ ਆਪ ਦੀ ਹੋਣ ਦੀ ਗੱਲ ਸੀ, ਉਸ ਨੂੰ ਲੈ ਕੇ ਉਹ ਜ਼ਰੂਰ ਅੱਗੇ ਵਧਣਗੇ। ਹੁਣ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੇ ਧਰਮ ਪਿਤਾ ਬਾਪੂ ਜੀ, ਬਾਪੂ ਗੁਰਚਰਨ ਸਿੰਘ ਜੀ, ਤਿਹਾੜ ਜੇਲ੍ਹ ਦੇ ਵਿੱਚੋਂ ਜਿਹੜਾ ਉਹਨਾਂ ਦਾ ਸੰਦੇਸ਼ ਆਇਆ ਹੈ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤੁਹਾਡੇ ਨਾਲ ਉਹ ਹੂ ਪੜ੍ਹ ਕੇ ਦੱਸ ਦੇਣਗੇ। ਮੈਂ ਉਸ ਦਿਨ ਦੀ ਇੱਕ ਗੱਲ ਦੱਸ ਦੇਵਾਂ ਕਿ ਜਦੋਂ ਪੰਜਾਬ ਦੇ ਗਵਰਨਰ ਨੂੰ ਮੈਮੋਰੰਡਮ ਦੇਣ ਦੇ ਵਾਸਤੇ ਇਹਨਾਂ ਦੇ ਨਾਲ ਸੰਦੀਪ ਸਿੰਘ ਸਿੱਧੂ ਗਿਆ, ਤਾਂ ਉਸ ਤੋਂ ਬਾਅਦ 'ਚ ਅਸੀਂ ਇਕੱਠੇ ਹੋਏ, ਤਕਰੀਬਨ ਅਸੀਂ 6 ਘੰਟੇ ਕੁਝ ਮੁੱਦਿਆਂ ਦੇ ਉੱਪਰ ਚਰਚਾ ਕਰਦੇ ਨੇ। ਵੀਰ ਜੀ ਬਲਜੀਤ ਸਿੰਘ ਖਾਲਸਾ ਜਿਹੜੇ ਵੰਗਾਰ ਮਾਸਿਕ ਪੱਤਰ ਵਾਲੇ ਨੇ, ਉਹਨਾਂ ਦੇ ਕੋਲ ਜਥੇਦਾਰ ਸਾਹਿਬ ਦਾ ਸੰਦੇਸ਼ ਹੈ ਸਟੇਜ ਦੇ ਉੱਪਰ ਪਹੁੰਚਾਉਣ ਦੀ ਕਿਰਪਾਲਤਾ ਕਰਨ। ਮੈਂ ਦੱਸ ਰਿਹਾ ਸੀ ਕਿ ਉਸ ਦਿਨ ਸੰਦੀਪ ਸਿੱਧੂ, ਜਿਸ ਨੂੰ ਅਸੀਂ ਦੀਪ ਸਿੱਧੂ ਦੇ ਨਾਂ ਦੇ ਨਾਲ ਜਾਣਦੇ ਹਾਂ, ਤੇ ਮੈਨੂੰ ਕਹਿੰਦਾ ਡਾਕਟਰ ਸਾਹਿਬ, ਕਹਿੰਦਾ ਸੱਚ ਜਾਣਿਓ ਕਿ ਮੈਨੂੰ ਇਸ ਕੇਸ ਜਾਂ ਬੰਦੀ ਸਿੰਘਾਂ ਦੀ ਗਿਣਤੀ ਦੇ ਬਾਰੇ ਪੂਰਾ ਗਿਆਨ ਨਹੀਂ ਸੀ, ਕਿਉਂਕਿ ਮੈਂ ਤਾਂ ਪੰਜਾਬ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਅਜੇ ਨਵਾਂ ਆਇਆ। ਪਰ ਕਹਿੰਦਾ ਜਦੋਂ ਮੈਂ ਗਵਰਨਰ ਦੇ ਸਾਹਮਣੇ ਗਿਆ ਨਾ, ਤੇ ਮੈਨੂੰ ਇੰਜ ਲੱਗਾ ਕਿ ਬਹੁਤ ਗੱਲਾਂ ਦਾ ਨਹੀਂ ਮੈਨੂੰ ਪਤਾ, ਤੇ ਬਹੁਤ ਐਸੀਆਂ ਜੁਡੀਸ਼ੀਅਲ ਗਰਾਊਂਡਸ ਨੇ ਜਿਹੜੀਆਂ ਕਹਿ ਸਕਦੇ ਹੋ ਕਿ ਬਹੁਤ ਸਾਰੀਆਂ ਐਸੀਆਂ ਨਿਆਂ ਪ੍ਰਣਾਲੀ ਦੀਆਂ ਜਿਹੜੀਆਂ ਧਾਰਾਵਾਂ ਨੇ, ਉਹਨਾਂ ਦੇ ਬਾਰੇ ਉਹ ਨਹੀਂ ਸੀ ਜਾਣਦਾ। ਕਹਿੰਦਾ ਮੈਂ ਉਸ ਨੂੰ ਟੇਬਲ ਟਾਕ ਦੇ ਵਿੱਚ ਇੰਨਾ ਘੇਰਿਆ ਨਾ ਕਿ ਉਹਨੂੰ ਕੋਈ ਗੱਲ ਨਾ ਆਈ, ਤੇ ਕਹਿੰਦਾ ਬਾਅਦ ਦੇ ਵਿੱਚ ਮੈਂ ਆ ਕੇ ਖੁਸ਼ ਵੀ ਹੋਇਆ ਕਿ ਗੁਰੂ ਪਾਤਸ਼ਾਹ, ਇਹ ਵੀ ਤਾਂ ਕਿਸੇ ਕਲਾ ਦਾ ਵਰਤਾਵਾ ਹੀ ਹੈ ਨਾ, ਕਿ ਇਸ ਬਾਰੇ ਮੈਂ ਜਾਣਦਾ ਵੀ ਨਹੀਂ ਸੀ ਤੇ ਇੰਨੀ ਵਧੀਆ ਗੱਲ ਕਰਕੇ ਆਇਆ। ਸੋ ਇਸ ਤਰ੍ਹਾਂ ਦੇ ਸਹਿਜ ਦੇ ਵਿੱਚ ਉਹ ਵਿਚਰਨ ਵਾਲਾ ਸਾਡਾ ਵੀਰ ਸੀ। ਸੋ ਜਿੰਨਾ ਚਿਰ ਤੱਕ ਅਸੀਂ ਬਲਜੀਤ ਸਿੰਘ ਖਾਲਸਾ ਉਹ ਸੰਦੇਸ਼ ਜਿਹੜਾ ਉਹ ਮੰਚ ਦੇ ਉੱਪਰ ਪਹੁੰਚਾ ਦੇਣ, ਸਰਦਾਰ ਤਰਸੇਮ ਸਿੰਘ ਜੀ ਮੋਰਾਂ ਵਾਲੀ ਢਾਡੀ ਜਥਾ ਉਹ ਸਟੇਜ ਦੇ ਉੱਪਰ ਆ ਜਾਣ। ਸਰਦਾਰ ਤਰਸੇਮ ਸਿੰਘ ਮੋਰਾਂ ਵਾਲੀ ਬੈਠੇ ਨੇ ਜੀ, ਆਪਣੇ ਤੁਸੀਂ ਤਿਆਰੀ ਕਰੋ। ਹਾਂਜੀ, ਤੇ ਸਰਦਾਰ ਤਰਸੇਮ ਸਿੰਘ ਮੋਰਾਂ ਵਾਲੀ, ਤੁਹਾਡੇ ਨਾਲ ਫਿਰ ਬੇਨਤੀ ਬਾਰ-ਬਾਰ, ਕਿਉਂਕਿ ਮੋਰਾਂ ਵਾਲੀ ਸਾਹਿਬ ਵੀ ਸਾਡੇ ਪਰਿਵਾਰਕ ਮੈਂਬਰ ਨੇ, ਅਸੀਂ ਸਮੇਂ ਦੀ ਨਜ਼ਾਕਤ ਨੂੰ ਪਛਾਣਨਾ ਹੈ। ਬਹੁਤ ਥੋੜੇ ਸਮੇਂ ਦੇ ਵਿੱਚ ਮੈਂ 10 ਮਿੰਟ ਕਹੂੰਗਾ, ਬਾਕੀ ਇਹਨਾਂ ਦੀ ਇੱਛਾ ਹੈ ਪ੍ਰਸੰਗ ਸਮਾਪਤ ਕਰਦਿਆਂ ਕਿ ਵੀ 1-2 ਮਿੰਟ ਉੱਪਰ ਚਲੇ ਜਾਂਦੇ ਨੇ, ਕਿ ਵੱਧ ਤੋਂ ਵੱਧ ਅਸੀਂ ਸਮੇਂ ਦੀ ਸੀਮਾ ਦੇ ਵਿੱਚ ਰਹਿੰਦੇ ਹੋਏ, ਕਿਉਂਕਿ ਪ੍ਰਬੰਧਕ ਸਾਹਿਬਾਨ ਦੇ ਵੱਲੋਂ ਵੀ ਬੇਨਤੀ ਹੈ ਕਿ ਅਸੀਂ ਸਮਾਗਮ ਦੀ ਸਮਾਪਤੀ ਜਿਹੜੀ ਹੈ ਉਹ ਦਿੱਤੇ ਹੋਏ ਵਕਤ ਦੇ ਅਨੁਸਾਰ ਜਾਂ ਉਹ ਸੀਮਤ ਸਮੇਂ ਦੇ ਵਿੱਚ ਕਰਨੀ ਹੈ। ਜਿੰਨਾ ਚਿਰ ਇਹ ਸਾਜ਼ ਆਪਣੇ ਸੁਰ ਕਰ ਰਹੇ ਨੇ, ਮੈਂ ਇੱਕ ਬੇਨਤੀ ਕਰ ਦੇਵਾਂ ਕਿ ਕਈ ਵਾਰੀ ਲਹਿਰਾਂ ਦੇ ਵਿੱਚੋਂ, ਸੰਘਰਸ਼ ਦੇ ਵਿੱਚੋਂ, ਐਜੀਟੇਸ਼ਨਸ ਦੇ ਵਿੱਚੋਂ ਲੀਡਰ ਪੈਦਾ ਹੋ ਜਾਂਦੇ ਨੇ, ਪਰ ਦੀਪ ਦੀ ਇੱਕ ਵਿਲੱਖਣਤਾ ਇਹ ਰਹੀ ਹੈ, ਸੰਦੀਪ ਦੀ ਇੱਕ ਵਿਲੱਖਣਤਾ ਇਹ ਰਹੀ ਹੈ ਕਿ ਉਹ ਸੰਘਰਸ਼ ਦੇ ਵਿੱਚ ਗਿਆ, ਪਰ ਸੰਘਰਸ਼ ਦੇ ਜਥੇਬੰਦਕ ਵਿਰੋਧ ਦੇ ਬਾਵਜੂਦ ਵੀ ਸਿੱਖ ਨੌਜਵਾਨੀ ਦੇ ਵਿੱਚ ਲੀਡਰ ਦੇ ਰੂਪ ਚ ਪੈਦਾ ਹੋਇਆ। ਇੱਕ ਬੜੀ ਵਿਲੱਖਣਤਾ ਸੀ, ਜਿਸ ਨੂੰ ਸ਼ਾਇਰ ਮਸ਼ਰਕ ਮੁਹੰਮਦ ਇਕਬਾਲ ਲਿਖਦੇ ਨਾ, तुंदिए बादी से मत घबरा ए उकाब जे तो चलती है तुझे ऊंचा उड़ाने के लिए। सो दीप ਤਾਂ ਇਵੇਂ ਦਾ ਸ਼ਹਿਬਾਜ਼ ਸੀ ਜਿਹੜਾ ਹਮੇਸ਼ਾ ਆਪਣੇ ਰੁਖ ਤੋਂ ਉਲਟ ਵੱਲ ਦੀਆਂ ਜਿਹੜੀਆਂ ਹਵਾਵਾਂ ਨੇ ਨਾ ਉਹਨਾਂ ਦੇ ਵਿੱਚ ਉੱਡਣ ਦਾ ਆਦੀ ਸੀ ਜਾਂ ਉਹ ਉਹਨਾਂ 'ਚ ਉੱਡਣ ਦੀ ਮਹਾਰਤ ਰੱਖਦਾ ਸੀ। ਇਹ ਤੁਸੀਂ ਥੋੜੇ ਸਮੇਂ ਦੇ 1 ਸਾਲ ਦੇ ਸਮੇਂ ਦੇ ਵਰਤਾਰੇ ਦੇ ਵਿੱਚ ਵੇਖ ਲਿਆ ਕਿ ਕਿਸ ਤਰ੍ਹਾਂ ਦੇ ਨਾਲ ਉਹ ਪੰਜਾਬ ਦੇ ਵਿੱਚ ਆਉਂਦਾ ਹੈ ਇੱਕ ਆਪਣੀ ਬਹੁਤ ਪੌਸ਼ ਲਾਈਫ ਛੱਡ ਕੇ। ਮੈਨੂੰ ਯਾਦ ਹੈ ਜਿਸ ਦਿਨ ਉਸ ਦੀ ਜ਼ਮਾਨਤ ਤੋਂ ਪਹਿਲਾਂ ਅਸੀਂ ਉਸ ਦੀ ਮੁਲਾਕਾਤ ਕੀਤੀ ਜਾਂ ਫਿਰ ਤਿਹਾੜ ਜੇਲ੍ਹ ਦੇ ਵਿੱਚੋਂ ਫੋਨ ਆਇਆ ਤੇ ਮੈਂ ਸੋਚਦਾ ਤੇ ਦੀਪ ਕਿਤੇ ਨਿਰਾਸ਼ਾ 'ਚ ਹੋਵੇਗਾ ਕਿ ਬਹੁਤ ਵੱਡੀ ਪੌਸ਼ ਲਾਈਫ ਛੱਡ ਕੇ ਆਇਆ ਸੀ। ਤੇ ਮੈਨੂੰ ਕਹਿੰਦਾ ਡਾਕਟਰ ਸਾਹਿਬ ਮੈਨੂੰ ਨਾ ਕਿਸੇ ਗੱਲ ਦੀ ਇੰਨੀ ਖੁਸ਼ੀ ਨਹੀਂ ਜਿਵੇਂ ਬਹੁਤ ਵੱਡੀ ਖੁਸ਼ੀ ਹੋਈ ਹੈ ਕਿ ਮੈਨੂੰ ਜੇਲ੍ਹ ਦੇ ਵਿੱਚ ਵੀ ਕੁਝ ਬੜੇ ਚੰਗੇ ਲੋਕ ਮਿਲੇ ਨੇ।
ਬਾਬਾ ਦਿਆਲ ਸਿੰਘ ਜੀ ਸੁਰ ਸਿੰਘ ਵਾਲੇ ਵੀ ਆਏ ਨੇ, ਉਹ ਵੀ ਸੰਗਤ ਦੇ ਵਿੱਚ ਬੈਠੇ ਹੋਏ ਨੇ। ਸੋ ਉਸ ਵੇਲੇ ਉਹ ਕਹਿੰਦਾ ਕਿ ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਕਿ ਮੈਨੂੰ ਵੱਖ-ਵੱਖ ਲਹਿਰਾਂ ਦੇ ਨਾਲ ਸੰਬੰਧਿਤ ਜੇਲ੍ਹਾਂ ਦੇ ਵਿੱਚ ਬੰਦ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ। ਔਰ ਸੱਚ ਜਾਣਿਓ ਕਿ ਦੀਪ ਖੁਦ ਦੱਸਦਾ ਸੀ ਕਿ ਮੈਂ ਉਹਨਾਂ ਲੋਕਾਂ ਤੋਂ ਸਿੱਖਿਆ ਵੀ ਹੈ, ਤੇ ਕਹਿੰਦਾ ਕਿਤੇ ਮੈਂ ਇਹ ਵੀ ਮਹਿਸੂਸ ਕਰਦਾ ਕਿ ਮੇਰੀ ਕੌਮ ਦੀ ਨੌਜਵਾਨੀ ਦੇ ਵਿੱਚ ਵੀ ਉਸੇ ਤਰ੍ਹਾਂ ਦੀ ਚੇਤਨਤਾ, ਉਸੇ ਤਰ੍ਹਾਂ ਦੀ ਜਾਗਰੂਕਤਾ, ਉਸੇ ਤਰ੍ਹਾਂ ਦਾ ਸਹਿਜ, ਸ਼ਾਂਤੀ, ਆਪਣੇ ਭਵਿੱਖ ਦਾ ਚਿੰਤਨ ਕਰਨ ਦੀ ਜਿਹੜੀ ਪ੍ਰਵਿਰਤੀ ਹੈ ਉਹ ਜ਼ਰੂਰ ਹੋਵੇ। ਸੋ ਹੁਣ ਮੈਂ ਬੇਨਤੀ ਕਰਦਾ ਸਰਦਾਰ ਤਰਸੇਮ ਸਿੰਘ ਜੀ ਮੋਰਾਂ ਵਾਲੀ, ਕੌਮ ਦੀ ਮਾਇਨਾਜ਼ ਹਸਤੀ, ਬੜੇ ਸਤਿਕਾਰਤ ਢਾਡੀ ਜਥਾ, ਸਮੇਂ ਦੀ ਸੀਮਾ ਤੋਂ ਕਿਰਪਾ ਕਰਕੇ ਅੱਜ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। पंजाब च तुसी ताज दे झंडे काट दियो, झंडे काट दियो, सिंघो खालसे दे राज दे झंडे काट दियो, सिंघो खालसे दे राज दे। बूटा गुरु नानक ने लाए, पानी दी था खून बजा बालड़े ने पाया है। सिखी दा बूटा बाबे नानक ने लाया है, पानी दी था खून बजा बालड़े ने पाया है। सिखी दा बूटा गुरु नानक ने लाया है, पानी दी था खून बजा बालड़े ने पाया है। सिखी दा बूटा बाबे नानक ने लाया है, पानी दी था खून बजा बालड़े ने पाया है। मालिक बनागा गुरु राज पाक दे, मालिक बनागा गुरु
शहीदां दे पावन अस्थान ते जुड़ बैठे गुरु खालसा जी शहादत दे नशीले जाम नूं कायर नहीं पींदे, इहनूं कोई पींदा ऊधम सिंह, इहनूं पींदे ने 20वीं सदी दे महान योधे जरनैल भाई अमरीक सिंह जी वर्गे, जरनल सवेग सिंह जी वर्गे ऊधम सिंह दे वीर पींदे ने, डायर नहीं पींदे। जुड़ के बैठे हो, आओ ओ वीर थोड़े दिनों दे अंदर नहीं, ये सानू भुलेखा ओ महान पाक चंगी रूह ये एवें नहीं जानदियां बिरलियां मावां ने ਜਿਹੜੀਆਂ ਇਹੋ ਜਿਹੇ ਯੋਧਿਆਂ ਨੂੰ जन्म ਦਿੰਦੀਆਂ ਤੇ ਜਿਹੜੀਆਂ ਸਾਂਭਦੀਆਂ ਨੇ ਮਰਦਾਂ ਦੀਆਂ ਮਾਵਾਂ ਤੇ ਮੁਰਦਿਆਂ ਦੀਆਂ ਮਾਵਾਂ ਵਿੱਚ ਬੜਾ ਫਰਕ ਹੈ। ਵੀਰੋ जो होते हैं सच्चे देश भक्त वो ना उम्मीद नहीं होते, जो होते हैं सच्चे देश भक्त वो ना उम्मीद नहीं होते। ये दर्द वतन के जज्बे हैं, वो कभी खरीद नहीं होते। बेदर्द कहता हूँ सच वो देश है मुर्दों का, सच बेदर्द कहता हूँ वो देश है मुर्दों का जिसमें पैदा शहीद नहीं होते। शहीदां दे वारसो आओ, कुछ दिन पहला वो लहू डोलन वाला लहू भी इन्ना वो लोकी 12 गाउंदे भी फलाना मरिया इन्ने मन रेत भिज गई, डॉक्टर धड़ा मार के रो पे वो ना इदां दा शरीर वेखिया ते ना असीं अज तक इन्ना लहू किसे विच वेखिया। ओ लहू ओ जदों शरीर विच दौड़दा सी ओ पंथ लई तड़फ रखदा, तड़फ भी असी वीरो तुहानू बेनती करां फतेह कजाउणी आ जिड्डी वड्डी गिणती च बैठे हो, जे जकारे कजाउने हो ना ते जवाब कर्ज के देना चाहिए। ओ मेरे भराओ मेरियो भैणों ओ गुरु गोबिंद सिंह साहब जी दे साजे नवाजे वीर सपुत्रो, ओ वीर ने पूछया सी ना भई आ फड़ना के आ, ओ गुरु गोबिंद सिंह दे पुत्रो श्री साहब फड़ा के गया। सत श्री अकाल। ए श्री साहब आ मान साहब वाली जेदे उन्होंने 10 मुबारक दर्शन करते रहे हैं, ए श्री साहिबा जे प्यार करते हो ना ओए गुरमुख प्यारियो जे अदब देने हो ओए फिर श्री दस्तारा सजा लो ते गातरिया 3-3 फुटियां पा लो। सत श्री अकाल। ओए सानू नहीं चाहिए, असीं अदब करते हैं सब दा, पर असीं ਇਹਦੇ ਆਸ਼ਿਕ ਹਾਂ, ਆਸ਼ਿਕ नहीं ਇਹ ਮਾਰਨ ਵਾਸਤੇ भी नहीं ਪਾਉਣੀਆਂ ਐਵੇਂ ਹੀ ਕਿਸੇ ਨੂੰ। ਦੂਜੀ ਗੱਲ ਤੇ ਇਹ ਨਿਰੀਆਂ ਪੁਰੀਆਂ ਕੜਾਹ ਪ੍ਰਸ਼ਾਦ ਚ ਫੇਰਨ ਵਾਸਤੇ भी नहीं, ਇਹ नहीं ਵੀ ਬਸ ਭੋਗ ਹੀ ਲਾਉਣਾ। ਇਹ ਜੂਸ नहीं ਪੀਂਦੀਆਂ, ਇਹ ਖੂਨ भी ਪੀਂਦੀਆਂ, ਪਰ ਇਹ नहीं ਵੀ ਐਵੇਂ ਕਿਸੇ ਗਰੀਬ ਗੁਰਬੇ ਦਾ। ਖਾਲਸਾ ਜੀ ਇਹ ਸ੍ਰੀ ਸਾਹਿਬ ਦੇ ਵਿੱਚ ਬੜੀ ਵੱਡੀ ਪਾਵਰ ਹੈ। ਇਹ ਐ ਸ੍ਰੀ ਸਾਹਿਬ ਨੇ जंग लड़ीए ते अज भी लड़ रहे ने। खालसा जी धन गुरु गोबिंद सिंह जी ने की कृपा, उन्हें खंडे की तार च जन्म दे के साडा ला दिता डेरा, अमृत छका के अमर किया सानू हनेरे चो करिया बखाया सवेरा, उन्हें फड़ाया हमेशा लई पानी दा पल्ला ते बज्जर करैता तो बचना सिखाया, सिर नू धर के तली दे उत्ते तागां दियां धारां ते नचना सिखाया। जे किते शांति बखाउणी भी पै जाए सानू बंद बंद अपना कटोरा भी आंदा, पर जे लोड़ पै जाए किते वीरता दी बिना सिर तो लड़ के बखाउणा भी आंदा। कर दिंदे खुंडियां रंबी दियां तारां धड़कदा धुखदा कदे नहीं खोपर रहोदे। ले जा वेखो के कोई गैरां दे डोले रोटी भी भूखी भी मुंह च नहीं पाउंदे। चाड़िया दे हिंद ते कोई नातर दा चाचा ए जालम दियां लुट्टां नूं रोकण लई बड़िया मेरी अखे इस कोई पंथ वाल वेखे। ए दीप सिद्धू कह के मैं तो सुनदा हुंदा सी मेरी अखे इस कोई पंथ वाल वेखे ते अख सोना आदियां डाला ते ठोकण लई बड़िया। ए पंथ जिउंदा रहा है। ओ दोस्तों सुनो आ जिउंदा रहेगा केनू
ਮੋਤੀਆਂ ਤੋਂ ਕੋਮਲ ਤੇ ਪੱਥਰਾਂ ਤੋਂ करड़ा ए करकदा करकदा भड़कदा रहा है ਇਹ करकदा भड़कदा रहेगा ਇਹ ਦੁੱਖਾਂ ਵਿੱਚ ਸੁੱਖਾਂ ਵਿੱਚ ਜੰਗਲਾਂ ਵਿੱਚ ਮੰਗਲਾਂ ਵਿੱਚ ਰੋੜਾਂ ਵਿੱਚ ਰੱਕੜਾਂ ਚ ਮੰਜਰਾਂ ਚ ਖੜਾਂ ਚ ਗੜਿਆਂ ਚ ਮੀਆਂ ਚ सरहद दियां नीहां विच ਇਹ ਸਰਹੰਦ ਦੀਆਂ ਨੀਹਾਂ ਵਿੱਚ ਇਹ ਬਣਦਾ ਰਿਹਾ ਓਈ ਲਹੂ ਉਹ ਸੁੱਚੇ ਲਹੂ ਵਿੱਚ ਰਲਿਆ ਦੀਪ ਸਿੱਧੂ ਦੇ ਰੂਪ ਚ। ਵੀਰੋ ਬਹੁਤਾ ਸਮਾਂ ਮੈਂ ਵੀ ਨਹੀਂ ਚਾਹੁੰਦਾ, ਮੈਂ ਵੀ ਸੁਣਨਾ ਚਾਹੁੰਦਾ ਜਿਹੜੀਆਂ ਮਹਾਨ ਹਸਤੀਆਂ ਇਹ ਮਹਾਨ ਯੋਧੇ ਬੁੱਢਾ ਜਰਨੈਲ ਸਾਡੇ ਇਹ ਲਕਬ ਦੇ ਕੇ ਗਿਆ ਵੀਰੋ ਨਵਾਂ ਹੀ ਨਗਮਾ ਆ ਹੁਣੀ ਤੁਹਾਤੋਂ ਹੀ ਪਰਿਵਾਰ ਤੋਂ ਉਸ ਚਾਚੇ ਤੋਂ ਭਗਤ ਸਿੰਘ ਦਾ ਜ਼ਿਕਰ ਛਿੜਦਾ ਨਾ ਗੁਰਤੀ ਚਾਚੇ ਅਜੀਤ ਸਿੰਘ ਦੀ ਸੀ ਤੇ ਦੀਪ ਸਿੱਧੂ ਦਾ ਜ਼ਿਕਰ ਛਿੜਦਾ ਛਿੜੇਗਾ ਤੇ ਗੁਰਤੀ ਚਾਚੇ ਵਿਧੀ ਸਿੰਘ ਦੀ। ਓਏ ਚਾਚਾ ਵਿਧੀ ਸਿੰਘ ਆ ਵੇਖੋ ਇਹ ਵੀ ਬਾਬਾ ਜਰਨੈਲ ਸਿੰਘ ਸਾਹਿਬ ਉਹਨਾਂ ਦੇ ਨਾਲ ਇਹ ਬਜ਼ੁਰਗ ਸਾਡੇ ਇਹਨਾਂ ਦੀ ਸਪਿਰਟ ਮੈਂ ਇਹਨਾਂ ਤੋਂ ਮੰਗਿਆ ਬਾਪੂ ਮੈਨੂੰ ਵੀ ਉਹ ਚਿੰਗੀ ਦੇ ਦੇ ਜਿਹੜੀ ਉਹਨੂੰ ਦਿੱਤੀ ਸੀ। ਵੇਖੋ ਵੀਰੋ ਅਮਰਦੀਪ ਸਿੰਘ ਜੀ ਗਿੱਲ ਸਾਹਿਬ ਉਹਨੇ ਇੱਕ ਪੋਸਟ ਲਿਖੀ ਕੀ ਲਿਖਿਆ ਕਹਿੰਦੇ ਬਾਹਰੋਂ ਫੋਨ ਆਇਆ ਕੋਈ ਮਾਪੇ ਇਦਾਂ ਨਹੀਂ ਕਹਿੰਦੇ ਵੀ ਮੇਰਾ ਬੱਚਾ ਨਿੱਕਾ ਜਿਹਾ ਦੀਪ ਵਰਗਾ ਬਣ ਜਾਏ ਭਾਵੇਂ ਉਹਦੇ ਤੋਂ 5 ਸਾਲ ਘੱਟੀ ਚੀਜ਼ ਹੈ ਇਹਦੀ ਸੋਚ ਦੀਪ ਵਰਗੀ ਹੋ ਜਾਏ। ਵੀਰੋ ਦੀਪ ਵਾਲੀ ਸੋਚ ਉਹ ਕਿਹੜੀ ਸੋਚ ਹੈ ਉਹ ਖਾਲਸਾਈ ਸੋਚ ਹੈ। ਇਹ ਗੱਲ ਵੱਖਰੀ ਜਿਹੜੇ ਕਹਿੰਦੇ ਨਾ ਰਲਾਓ ਨਾ ਕਿਸੇ ਨਾਲ ਓਏ ਦੀਪ ਨੂੰ ਰਲਾਉਣ ਦੀ ਲੋੜ ਨਹੀਂ ਉਹਦੀ ਆਪਣੀ ਹਸਤੀ ਉਹ ਉੱਚੀ ਆ ਜਿੱਥੇ 20ਵੀਂ ਸਦੀ ਦੇ ਮਰਦ ਦੀ ਬਾਤ ਉਹ ਬਹੁਤ ਉੱਚੀ ਏ। ਉਹ ਬਜ਼ੁਰਗ ਉਹਨਾਂ ਨੂੰ ਆਪਣੇ ਵੱਡੇ ਮੰਨਦਾ ਸੀ ਆਪਾਂ ਵੀ ਆਦਲ ਦੇਣਾ ਪਹਿਰਾ ਦੇਣਾ ਸ਼ਸਤਰਧਾਰੀ ਹੋਣਾ ਕਲਗੀਧਰ ਦੇ ਪੁੱਤਰ ਧੀਓ ਹੁਣ ਸ਼ਸਤਰਧਾਰੀ ਹੋ ਕੇ ਜਿਓ ਸ੍ਰੀ ਸਾਹਿਬ ਇਹਦੇ ਵਿੱਚ ਬੜੀ ਪਾਵਰ ਹੈ। ਅਸ ਕਿਰਪਾਨ ਖੰਡੋ ਖੜਕ ਤੁਪਕਤਵਰ ਤੀਰ ਸਾਹਿਬ ਸਰੋਹੀ ਸਹਿਥੀ यह हमारे पीर ਇਹ ਨੇ ਸਾਡੇ ਪੀਰ ਨਿਸ਼ਾਨ ਸਾਹਿਬ। ਹੁਣ ਮੈਂ ਗੱਲ ਕਹਿਣ ਲੱਗਾ ਤੇ ਪੀਰਾਂ ਨੇ ਤਰਨਮ ਚ ਨਗਮਾ ਕਹਿ ਦੇਣਾ ਗਦਾਰ ਦੀ ਤਖਤੀ ਦੇਣ ਵਾਲਿਓ ਓ ਦੁਸ਼ਟੋ ਗਦਾਰ ਦੀ ਤਖਤੀ ਦੇਣ ਵਾਲਿਓ ਇੰਨਾ ਸੋਚ ਲਿਓ ਓਏ ਇੰਨਾ ਸੋਚ ਲਿਓ ਲਾਲ ਕਿਲੇ ਦੀ ਹਿੱਕ ਤੇ ਓਏ ਲੋਫਰ ਚੜਿਆ ਨਹੀਂ ਕਰਦੇ ਲਾਲ ਕਿਲੇ ਦੀ ਹਿੱਕ ਤੇ ਜੋਧੇ ਚੜਦੇ ਆ ਮਰਦ ਚੜਦੇ ਆ ਉਹ ਸਾਡਾ ਮਰਦ ਭਰਾ ਚੜਿਆ ਸੀ ਔਰ ਦੱਸਿਆ ਨਿਸ਼ਾਨ ਸਾਹਿਬ ਐ ਚਲਾਉਂਦੇ ਰਹੇ ਤੇ ਚਲਾ ਕੇ ਦੱਸਿਆ ਉਹ ਝੂਲ ਤੇ ਨਿਸ਼ਾਨ ਰਹੇ पंथ महाराज के ਗਾ ਕੇ ਦੱਸਿਆ ਰਾਜ ਕਰੇਗਾ ਖਾਲਸਾ। ਇਹ ਸੰਕਲਪ ਜੋ ਗੁਰੂਆਂ ਦਾ ਸੀ ਉਹ ਜੰਗ ਜਨਰੇਸ਼ਨ ਨੂੰ ਸਮਝਾ ਕੇ ਦੱਸਿਆ ਸਮੁੱਚੇ ਵਰਲਡ 'ਚ ਅੱਜ ਵੀਰੇ ਦੇ ਤਸਵੀਰ ਉਹਦੀਆਂ ਫੋਟੋ ਲੱਗ ਰਹੀਆਂ ਸ਼ਹੀਦਾਂ 'ਚ ਪਿਆਰਿਆਂ 'ਚ ਯੋਧਿਆਂ 'ਚ ਜਰਨੈਲਾਂ 'ਚ ਇਹ ਕਾਉਂਦੇ ਰਿਹਾ ਮਾਣ ਉਹ ਕਹਿੰਦਾ ਸੀ ਨਾ ਅਕਾਲ ਪੁਰਖ ਦਾ ਵਰਤਾਰਾ ਵਰਤਦਾ ਆ ਵਰਤਦਾ ਅਕਾਲ ਪੁਰਖ ਦਾ ਵਰਤਾਰਾ। ਵੀਰੋ ਇਹ ਠੀਕ ਕਿਤੇ ਪਹਿਲਾਂ ਤੁਰ ਪੈਂਦੇ ਪਰ ਹੁਣ ਵੀ ਤੁਰ ਪਏ ਹੋ ਮੁੜਿਓ ਨਾ। ਮੇਰੀ ਹਾਜ਼ਰੀ ਕੱਲੀ ਮੇਰੀ ਨਹੀਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਬਾਬਾ ਜੀ ਸਿੰਘ ਸਾਹਿਬ ਬਲਵੀਰ ਸਿੰਘ ਜੀ ਸਤਿਕਾਰਯੋਗ ਦਲ ਪੰਥ ਸੰਪਰਦਾਇ ਬਾਬਾ ਵਿਧੀ ਚੰਦ ਸ਼ੀਨਾ गुरु का सीना ਬਾਬਾ ਅਵਤਾਰ ਸਿੰਘ ਜੀ ਹਾਜ਼ਰ ਬੈਠੇ ਨੇ ਆਏ ਸਮੁੱਚੇ ਨਿਹੰਗ ਸਿੰਘ ਉਹਨਾਂ ਸਾਰਿਆਂ ਵੱਲੋਂ ਵੀ ਦਾਸ ਆਸਰਾ ਦੇ ਰਿਹਾ ਫਤਿਹ ਗਜਾ ਕੇ ਨਾਲੀ ਵੀਰ ਦਾ ਨਗਮਾ ਉਹ ਸੁਣਿਓ ਜ਼ਰੂਰ ਜਾਗਦੀਆਂ ਜ਼ਮੀਰਾਂ ਵਾਲੇ ਹੋ ਤੁਸੀਂ ਮਰਦੋ ਇੱਥੇ ਮੁਰਦਾਰੂ ਆਈ ਨਹੀਂ ਸਕਦੀ ਵੀਰੋ ਅਮਰ ਸੂਰਮੇ ਦਾਸ ਦੇ ਨਾਮ ਤੇ ਜੰਗ ਢਿੱਲੋ ਉਹ ਨਵਾਂ ਜਵਾਨ ਸਿਰੇ ਦਾ ਨਗਮਾ ਲਿਖਿਆ ਆ ਥੋੜਾ ਜਿਹਾ ਸੁਣਾਉਂਦੇ ਆ ਪੂਰਾ ਜ਼ਰੂਰ ਸੁਣਿਓ ਔਰ ਖਾਲਸਾ ਜੀ ਆਓ ਸਮੁੱਚੇ ਨਿਹੰਗਾਂ ਭੁਜੰਗਾਂ ਯੋਧਿਆਂ ਜਰਨੈਲਾਂ ਨੂੰ ਜਿੱਥੇ ਫਤਿਹ ਗਜਾਉਣੀ ਆ ਉਹਨਾਂ ਵੱਲੋਂ ਦਾਸ ਤੁਹਾਨੂੰ ਫਤਿਹ ਗਜਾਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਮਰਦੇ ਨਹੀਂ ਮਰਦ ਅਮਰ ਹੁੰਦੇ ਨੇ। बिना जगत ते नाम हुंदे ने छोटी उम्र मौत भी आउंदे लाणे तामे हुंदे ने छोटी उम्र मौत भी आउंदे लाणे
सरकार दी तख्ती देण वालियो इन्ना सोच लियो लाल किले ते हिक ते लाल किले दी हिक ते लोफर चढ़िया नहीं करदे लाल किले दी हिक ते लोफर चढ़िया नहीं करदे अमर हुंदे ने सदा सूर में मरिया नहीं करदे अमर हुंदे ने सदा सूर में मरिया नहीं करदे किथा मोड़िया राम मौत दा मुर्गा जोधे नू किथा मोड़िया राम मौत दा मुर्गा जोधे नू लखा लखा रोंदियां ने अज दुर्गा जोधे नू झुरकदा जिहाद मेला बिना झुरकदा जिहाद मेले भरिया नहीं करदे पंथी अणखली लालची लोकी लड़िया नहीं करदे बन के होटन दे जेड़े छपता सकदे ना वो सूरज बन के चढ़दे जेड़े छिपता सकदे ने पर बल्लभ बन के कदे चंद्र में चढ़िया नहीं करदे पर बल्लभ बन के कदे चंद्र में चढ़िया नहीं करदे हो जांदे सदा सूर में मरिया नहीं करदे अमर हुंदे ने सदा सूर में मरिया नहीं करदे सूर में आली सदा निकलदी दिल तो हुक जही पुड़ेल बालिया जंग ढलुआ तेरी कलम बंदूक जही पुड़ेल बालिया जंग ढलुआ तेरी कलम बंदूक जही सूरबीरां दे सिवे कदे भी ठरिया नहीं करदे कौम दे लोहे लकड़ां दे नाल सड़िया नहीं करदे कौम दे लोहे लकड़ां दे नाल सड़िया नहीं करदे लखां योधे सिजदा डुलिया खून शहीदां दा वो नकिया दी परवाह कदे भी दरिया नहीं करदे ओ नकिया दी परवाह कदे भी दरिया नहीं करदे अमर हो जांदे सदा सूर में मरिया नहीं करदे अमर हुंदे ने सदा सूर में मरिया नहीं करदे अमर हुंदे ने सदा सूर में मरिया नहीं करदे सूरबीरां नूं पूजे दुनिया मेले भरते ने ते संतां दी तस्वीर तो बैरी अज भी डरदे ने ते ए गल भी जोड़नी पएगी दीप सिद्धूआ तेरी तकरीर तो बैरी अज भी डरदे ने ओ योधे नूं ਵੀਰੋ 2-4 ਮਿੰਟ 10-20-50 ਕੀ ਜ਼ਿੰਦਗੀਆਂ ਸਮਰਪਿਤ ਕਰੀਏ ਇਕਜੁੱਟ ਹੋਈਏ ਸਿਆਣੇ ਸੋਝੇ ਸੱਜਣ ਪੰਥ ਦੇ ਅੰਦਰ ਹਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਸਰਦਾਰ ਅਜਮੇਰ ਸਿੰਘ ਜੀ ਬੁੱਧੀਜੀਵੀ ਡਾਕਟਰ ਸਾਹਿਬ ਅੱਜ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕੇ ਸਾਰਾ ਹੀ ਪਰਿਵਾਰ ਸਿੱਧੂ ਪਰਿਵਾਰ ਉਹ ਮਾਂ ਜੇ ਇੱਕ ਮਾਂ ਨੇ ਜਨਮ ਦਿੱਤਾ ਤੇ ਇੱਕ ਮਾਂ ਨੇ ਬੱਬਰ ਸ਼ੇਰ ਪੁੱਤ ਪਾਲਿਆ ਅੱਧੀ ਰਾਤੇ ਵੀ ਦੀਪ ਸਿੱਧੂ ਘਰ ਆ ਕੇ ਪ੍ਰਸ਼ਾਦਾ ਛਕਦਾ ਸੀ ਅੱਧੀ ਰਾਤੇ ਵੀ ਮਾਤਾ ਉੱਠ ਕੇ ਇਕੱਲੇ ਆਪਣੇ ਪੁੱਤ ਨੂੰ ਨਹੀਂ ਉਹ ਪੁੱਤ ਦੇ ਨਾਲ ਮਨਜੀਤ ਕਰਤਾਰਪੁਰ ਵਰਗੇ ਆ ਹਰਨੇਕ ਸਿੰਘ ਵੀਰ ਫੌਜੀ ਸਿੰਘ ਵਰਗੇ ਵੀਰ ਸਮੀਰ ਸਿੰਘ ਵਰਗੇ ਸਿਮਰ ਸਿੰਘ ਵਰਗੇ ਔਰ ਦੂਜੇ ਸਿੱਧੂ ਸਾਹਿਬ ਇਹਨਾਂ ਸਾਰੇ ਵੀਰਿਆਂ ਨੂੰ ਐ ਹੱਥੀ ਮਾਇਆ ਛਕਾਉਂਦੀ ਸੀ ਅੱਜ ਆਪਾਂ ਸਾਰੇ ਹੀ एकजुट रहना जाबते जो सियाने कहते ने वो मन के चलना खालसा जी पर जिहड़ी हिरदे च अग बाल गया ये बुझण नहीं देनी आओ अपने वीरे नूं कौमी जयकारे पंथ दे ओ जयकारे जिहड़े शहीदां दे ने ते शहीदां दी याद गजाए जांदे ने गज गज गाना गजावे निहल हो जावे फतेह पावे श्री अकाल जित्तियो बाजा वाले सबको रख दे भरत बने दी लाज चित्तो गुप्त
ਲੱਗਾ ਬਹੁਤ ਨੇ ਪ੍ਰਬੰਧ ਦਾ ਵੀ ਸਿੰਘ ਸਾਹਿਬ ਹਰਪਾਲ ਸਿੰਘ ਜੀ ਸਾਰੀਆਂ ਫੌਜਾਂ ਹੋਰ ਸੇਵਾ ਕਿਹੜੇ ਕਿਹੜੇ ਸਿੰਘਾਂ ਦਾ ਕਾਂ ਸਾਰੀ ਦਲ ਪੰਥ ਵਹੀਰਾਂ ਘੱਟ ਕੇ ਪਹੁੰਚੇ ਧੰਨਵਾਦ ਭੁੱਲਾਂ ਦੀ ਮੁਆਫੀ ਆਓ ਅਗਲਾ ਪ੍ਰੋਗਰਾਮ ਸੁਣਨਾ ਸਾਰਾ ਸੁਣਨਾ ਵੀ ਧਿਆਨ ਦੇ ਨਾਲ ਸਾਰਿਆਂ ਨੇ ਇਹ ਸਾਡਾ ਆਪਣਾ ਪ੍ਰੋਗਰਾਮ ਉਹ ਸਾਡੇ ਵੀਰ ਦਾ ਉਹ ਸਾਡੀ ਜਿੰਦ ਜਾਨ ਸਾਡਾ ਭਰਾ ਉਹ ਮੇਰੇ ਨਿੱਕੇ ਜਿਹੇ ਸੱਦੇ ਤੇ ਪਿੰਡ ਚਲ ਗਿਆ ਕੋਈ ਹੈ ਹੀ ਨਹੀਂ ਸੀ ਟੁੱਟੀ ਮੰਜੀ ਦੇ ਉੱਤੇ ਬਿਠਾਈ ਬੈਠ ਰੱਖਿਆ ਉਹਦੇ ਤੇ ਬੈਠਾ ਰਿਹਾ ਉਹ ਧਰਤੀ ਦੇ ਨਾਲ ਜੁੜਿਆ ਹੋਇਆ ਵੀਰਾ ਉਹਨੂੰ ਪ੍ਰਣਾਮ ਕਰੋ ਤੇ ਸਾਰੇ ਆਖੋ ਜੀ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਾਰੇ ਖਾਲਸਾ ਜੀ, ਮੈਂ ਬਹੁਤ ਹੀ ਧੰਨਵਾਦ ਕਰਦਾ ਗਿਆਨੀ ਤਰਸੇਮ ਸਿੰਘ ਜੀ ਮੋਰਾਂ ਵਾਲੀ ਜਿਨ੍ਹਾਂ ਨੇ ਬਹੁਤ ਹੀ ਸੀਮਤ ਸਮੇਂ ਦੇ ਵਿੱਚ, ਕਿਉਂਕਿ ਇਹ ਤੇ ਐਵੇਂ ਦੇ ਬੁਲਾਰੇ ਨੇ ਕਿ ਅਸੀਂ 2-3 ਘੰਟੇ ਵੀ ਕਹਿ ਦਿੰਦੇ ਤੇ ਇਹਨਾਂ ਨੇ ਆਪਣਾ ਪ੍ਰਸੰਗ ਲਗਾਤਾਰ ਜਾਰੀ ਰੱਖਣਾ ਸੀ, ਪਰ ਫਿਰ ਵੀ ਉਹਨਾਂ ਨੇ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਬੜੇ ਸੀਮਤ ਸਮੇਂ ਦੇ ਵਿੱਚ ਸਰਦਾਰ ਸੰਦੀਪ ਸਿੰਘ ਸਿੱਧੂ ਦੇ ਬਾਰੇ ਔਰ ਉਸ ਦੇ ਸੁਨੇਹੇ ਦੇ ਬਾਰੇ ਜਿਹੜਾ ਉਹ ਨੌਜਵਾਨਾਂ ਨੂੰ ਦੇਣਾ ਚਾਹੁੰਦਾ ਸੀ ਉਹਦੀ ਸਾਂਝ ਪਾਈ ਹੈ। ਜੰਮੂ ਕਸ਼ਮੀਰ ਤੋਂ ਸਰਦਾਰ ਨਰਿੰਦਰ ਸਿੰਘ ਖਾਲਸਾ ਤੇ ਭਾਈ ਅਸ਼ਮੀਤ ਸਿੰਘ ਸਾਰੀ ਸੰਗਤ ਦੇ ਵੱਲੋਂ ਹਾਜ਼ਰੀ ਲਵਾ ਰਹੇ ਨੇ। ਅਨੁਰਾਧਾ ਭਾਰਗਵ ਐਡਵੋਕੇਟ ਨੈਸ਼ਨਲ ਪ੍ਰੈਜ਼ੀਡੈਂਟ ਗੁਰੂ ਤੇਗ ਬਹਾਦਰ ਬ੍ਰਿਗੇਡ ਉਹ ਵੀ ਇੱਥੇ ਪਹੁੰਚੇ ਹੋਏ ਨੇ। ਗੁਰਦੁਆਰਾ ਸਾਹਿਬ ਫਰੀਮਾਉਂਟ ਅਮਰੀਕਾ ਕੈਲੀਫੋਰਨੀਆ ਉੱਥੋਂ ਸਰਦਾਰ ਸੰਦੀਪ ਸਿੰਘ ਖੁਦ ਇੱਥੇ ਪਹੁੰਚੇ ਹੋਏ ਨੇ। ਭਾਈ ਜਸਪ੍ਰੀਤ ਸਿੰਘ ਹੋਣਾ ਦਾ ਸੁਨੇਹਾ ਵੀ ਆਇਆ ਸੀ ਔਰ ਉਹਨਾਂ ਨੇ ਪਰਿਵਾਰ ਨੂੰ ਦਸਤਾਰ ਜਿਹੜੀ ਆ ਉਹ ਭੇਜੀ ਹੈ। ਸਿੱਖ ਸੰਗਤ ਸਿਆਟਲ ਦੇ ਵੱਲੋਂ ਵੀ ਪਰਿਵਾਰ ਦੇ ਨਾਲ ਦੁੱਖ ਦੀ ਸਾਂਝ ਹੈ ਤੇ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਹੈ ਉਹਨਾਂ ਦੇ ਵੱਲੋਂ ਕਿ ਉਹ ਦੀਪ ਸਿੰਘ ਨੇ ਜਿਹੜਾ ਪੰਜਾਬ ਦੀ ਹੋਂਦ ਦੀ, ਪੰਜਾਬ ਦੀ ਖੁਦਮੁਖਤਿਆਰੀ ਦੀ, ਸੂਬਿਆਂ ਦੇ ਵੱਧ ਅਧਿਕਾਰਾਂ ਦੀ ਜਿਹੜੀ ਗੱਲ ਕੀਤੀ ਸੀ ਜਾਂ ਜਿਹੜੀ ਦੀਪ ਸਿੰਘ ਹਮੇਸ਼ਾ ਕਰਦਾ ਸੀ ਦੀਪ ਕਿ ਅਸੀਂ ਨੌਜਵਾਨਾਂ ਨੂੰ ਪੜ੍ਹ ਲਿਖਾ ਕੇ ਉਹਨਾਂ ਦਾ ਅਕੈਡਮਿਕ ਲੈਵਲ ਤਾਂ ਚੁੱਕ ਕੇ ਅਸੀਂ ਉਹਨਾਂ ਨੂੰ ਭਵਿੱਖ ਦਾ ਚਿੰਤਨ ਕਰਨ ਦੇ ਕਾਬਿਲ ਬਣਾਉਣਾ ਹੈ, ਉਸ ਗੱਲ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਰੱਖਣ। ਪਿੰਡ ਸ਼ੀਨਾ ਮਹਿਤਾ ਦੇ ਕੋਲ ਉਹਨਾਂ ਵੱਲੋਂ ਸੂਚਨਾ ਹੈ ਕਿ 27 ਤਰੀਕ ਨੂੰ ਦੀਪ ਸਿੰਘ ਸਿੱਧੂ ਦੀ ਯਾਦ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਜਿਹੜੇ ਉੱਥੇ ਨੇੜੇ ਦੇ ਮਾਝੇ ਦੀ ਨਿਵਾਸੀ ਸੰਗਤ ਹੈ ਉਹ ਉੱਥੇ ਪਹੁੰਚ ਕੇ ਜ਼ਰੂਰ ਦਰਸ਼ਨ ਦੇਵੇ। ਬਾਬਾ ਅਮਰੀਕ ਸਿੰਘ ਨਿੱਕੇ ਘੁੰਮਣਾ ਵਾਲੇ ਵੀ ਇੱਥੇ ਪਹੁੰਚੇ ਹੋਏ ਨੇ। ਇੱਕ ਜ਼ਰੂਰੀ ਬੇਨਤੀ ਹੈ ਕਿ ਇੱਕ ਬੱਚਾ ਗੁੰਮ ਹੋਇਆ ਜਿਹੜਾ ਮੰਚ ਦੇ ਕੋਲ ਹੈ, ਮਨਵੀਰ ਸਿੰਘ ਸਨ of ਤਸਵੀਰ ਸਿੰਘ ਪਿੰਡ ਖਾਨਕੋਟ, ਉਹ ਮੰਚ ਦੇ ਕੋਲ ਆ ਕੇ ਜਿਹੜਾ ਉਹ ਸੰਪਰਕ ਕਰ ਸਕਦੇ ਨੇ। ਇਸੇ ਤਰ੍ਹਾਂ ਸਰਦਾਰ ਹਰਨੇਕ ਸਿੰਘ ਭੱਪ ਬਹੁਤ ਲੰਬਾ ਸਮਾਂ ਉਹਨਾਂ ਨੇ ਜੇਲ੍ਹ ਦੇ ਵਿੱਚ, ਰਾਜਸਥਾਨ ਜੇਲ੍ਹ ਦੇ ਵਿੱਚ ਬਿਤਾਇਆ। ਉਹਨਾਂ ਦੇ ਵੱਲੋਂ ਵੀ ਇੱਕ ਛੋਟਾ ਜਿਹਾ ਸੁਨੇਹਾ, ਕਿਉਂਕਿ ਉਹ ਉਹਨਾਂ ਦੀ ਜਿਹੜੀ ਪੈਰੋਲ ਹੈ ਉਹਦੀਆਂ ਕੁਝ ਬੰਦਿਸ਼ਾਂ ਦੇ ਕਰਕੇ ਸੰਗਤ 'ਚ ਹਾਜ਼ਰੀ ਨਹੀਂ ਭਰ ਸਕੇ। ਉਹਨਾਂ ਦਾ ਸੁਨੇਹਾ ਹੈ ਕਿ ਬੜੇ ਥੋੜੇ ਸਮੇਂ ਦੇ ਵਿੱਚ ਦੀਪ ਸਿੱਧੂ ਨੇ ਨੌਜਵਾਨਾਂ ਦੇ ਅੰਦਰ ਜਿਹੜੀ ਚੇਤਨਤਾ ਨੂੰ ਪ੍ਰਗਟ ਕੀਤਾ ਹੈ, ਜਿਹੜੀ ਚੇਤਨਤਾ ਨੂੰ ਉਸ ਨੇ ਨੌਜਵਾਨਾਂ 'ਚ ਪ੍ਰਵਾਹਿਤ ਕੀਤਾ ਹੈ, ਉਹਦੀ ਅੰਤਮ ਸੰਦੇਸ਼ ਜਾਂ ਉਹਦੀ ਅੰਤਮ ਅਰਦਾਸ ਦੇ ਮੌਕੇ ਨੌਜਵਾਨਾਂ ਨੂੰ ਇਹੀ ਸੰਦੇਸ਼ ਹੋਵੇਗਾ ਕਿ ਉਸ ਚੇਤਨਾ ਨੂੰ ਆਪਣੇ ਹਿਰਦੇ ਅੰਦਰ ਵਸਾ ਕੇ ਰੱਖਣ। ਇਸੇ ਤਰ੍ਹਾਂ ਭਾਈ ਦਵਿੰਦਰਪਾਲ ਸਿੰਘ ਭੁੱਲਰ ਉਹਨਾਂ ਨੇ ਜਿੱਥੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਉੱਥੇ ਨਾਲ ਹੀ ਕਿਹਾ ਕਿ ਨੌਜਵਾਨਾਂ ਨੂੰ ਦੀਪ ਸਿੱਧੂ ਦੀਆਂ ਕਹੀਆਂ ਹੋਈਆਂ ਗੱਲਾਂ ਜਿਹੜੀਆਂ ਇੱਕ ਨਵੇਕਲੇ ਢੰਗ ਦੇ ਵਿੱਚ ਤੇ ਜਿਹੜੀ ਨਵੇਕਲੇ ਰੰਗ ਦੇ ਵਿੱਚ, ਜਿਹੜੀ ਨਵੇਂ ਪ੍ਰਸੰਗ ਦੇ ਵਿੱਚ ਪੰਜਾਬ ਦੀ ਸਮੱਸਿਆਵਾਂ ਦੀ ਵਿਆਖਿਆ ਕਰਦੀਆਂ ਸੀ, ਉਹਨਾਂ ਨੂੰ ਸਮਝਣ ਦੀ ਤੇ ਭਵਿੱਖ ਦੇ ਵਿੱਚ ਉਹਨਾਂ ਨੂੰ ਅਪਣਾ ਕੇ ਉਹਨਾਂ ਦੇ ਉੱਪਰ ਚਿੰਤਨ ਕਰਨ ਦੀ ਲੋੜ ਹੈ। ਇਸੇ ਤਰ੍ਹਾਂ ਬੀਬੀ ਗੁਰਦੀਪ ਕੌਰ ਵਾਈਫ ਆਫ ਲੇਟ ਮਹਿੰਦਰ ਸਿੰਘ, ਉਹਨਾਂ ਵੱਲੋਂ ਦਸਤਾਰ ਜਿਹੜੀ ਪਰਿਵਾਰ ਨੂੰ ਭੇਜੀ ਗਈ ਹੈ। ਭਾਈ ਕਮਿੱਕਰ ਸਿੰਘ ਮਕੰਦਪੁਰ ਸਰੀਰ ਕਰਕੇ ਸਾਡੇ ਤੋਂ ਜਾ ਚੁੱਕੇ ਨੇ, ਕੈਂਸਰ ਹੋ ਚੁੱਕਾ ਸੀ ਗਲ ਦੇ ਵਿੱਚ। 26 ਜਨਵਰੀ ਨੂੰ ਜਦੋਂ ਦੀਪ ਨੂੰ ਉੱਥੋਂ ਜਾਣਾ ਪਿਆ, ਮੈਂ ਪ੍ਰਭ ਉੱਥੇ ਇਕੱਲੇ ਰਹਿ ਗਏ ਸੀ ਤੇ ਮੇਰੇ ਖਿਆਲ ਦੇ ਨਾਲ ਪੰਥਕ ਸ਼ਖਸੀਅਤਾਂ ਦੇ ਵਿੱਚੋਂ ਸਰਦਾਰ ਕਮਿੱਕਰ ਸਿੰਘ ਮਕੰਦਪੁਰ ਇੱਕ ਐਵੇਂ ਦੀ ਹਸਤੀ ਸੀ ਜਿਹੜੀ ਇਕੱਲੇ ਹੀ ਬਿਮਾਰੀ, ਕੈਂਸਰ ਦੀ ਹਾਲਤ ਦੇ ਵਿੱਚ, ਬਜ਼ੁਰਗੀ ਦੀ ਹਾਲਤ ਦੇ ਵਿੱਚ ਸਾਡੇ ਨਾਲ ਇੱਥੋਂ ਜਾ ਕੇ ਉੱਥੇ ਖੜੇ ਹੋਏ। ਸਾਨੂੰ ਉਹਨਾਂ ਨੇ ਬਹੁਤ ਜ਼ਿਆਦਾ ਮੋਰਲ ਸਪੋਰਟ ਦਿੱਤੀ ਤੇ ਇਹ ਵੀ ਕਿਹਾ ਕਿ ਦੀਪ ਸਿੱਧੂ ਨੂੰ ਤੱਕ ਜੇ ਮੇਰਾ ਸੁਨੇਹਾ ਪਹੁੰਚੇ ਤੇ ਉਹਨੂੰ ਕਹਿਣਾ ਕਿ ਉਸਨੇ ਜੋ ਕੀਤਾ ਠੀਕ ਕੀਤਾ ਤੇ ਕੌਮ ਨੂੰ ਹਮੇਸ਼ਾ ਫਖਰ ਰਹੇਗਾ। ਸੋ ਉਹਨਾਂ ਵੱਲੋਂ ਹਾਜ਼ਰੀ ਲਵਾ ਰਹੇ ਨੇ ਭਾਈ ਭੁਪਿੰਦਰ ਸਿੰਘ ਕਲਕੱਤੇ ਵਾਲੇ। ਔਰ ਮੈਂ ਇੱਕ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਆਪਾਂ ਖੜੇ ਆ ਉੱਥੇ ਬੈਠ ਜਾਈਏ। ਪਿੱਛੇ ਬਹੁਤ ਜ਼ਿਆਦਾ ਧੱਕਾ ਮੁੱਕੀ ਸ਼ੁਰੂ ਹੋ ਗਿਆ, ਛੋਟੇ ਛੋਟੇ ਬੱਚੇ ਨੇ, ਬੀਬੀਆਂ ਨੇ, ਇਸ ਭੱਜ ਦੌੜ ਦੇ ਵਿੱਚ, ਭੱਗ ਦੌੜ ਦੇ ਵਿੱਚ ਕਿਸੇ ਤਰ੍ਹਾਂ ਦੇ ਨਾਲ
ਕਿਸੇ ਨੂੰ ਕੋਈ ਸੱਟ ਚੋਟ ਨਾ ਪਹੁੰਚੇ, ਕੋਈ ਨੁਕਸਾਨ ਨਾ ਹੋਵੇ। ਅਸੀਂ ਇਸ ਗੱਲ ਨੂੰ ਸਮਝੀਏ, ਸਮੇਂ ਦੀ ਨਜ਼ਾਕਤ ਨੂੰ ਪਹੁੰਚੀਏ। ਜਿੱਥੇ ਜਿੱਥੇ ਬਾਹਰ ਵੀ ਜਗ੍ਹਾ ਮਿਲਦੀ ਹੈ ਅਸੀਂ ਉੱਥੇ ਵੀ ਬੈਠ ਕੇ ਸਾਰੇ ਵਿਚਾਰ ਜਿਹੜੇ ਉਹ ਸਰਵਣ ਕਰ ਸਕਦੇ ਹਾਂ। ਗੁਰੂ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਨਤਮਸਤਕ ਹੋਣਾ ਹੈ। ਅਸੀਂ ਬਾਅਦ ਦੇ ਵਿੱਚ ਵੀ ਹੌਲੀ ਹੌਲੀ ਹੋ ਸਕਦੇ ਹਾਂ, ਪਰ ਧੱਕਾ ਮੁੱਕੀ ਕਰਨ ਤੋਂ ਜ਼ਰੂਰ ਗੁਰੇਜ਼ ਕਰੀਏ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਸਾਡੇ ਵੱਲੋਂ ਤਾਂ ਆਸ ਸੀ ਕਿ ਇਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੇ ਭਤੀਜੇ ਤਰਲੋਚਨ ਸਿੰਘ USA ਤੋਂ, ਉਹਨਾਂ ਦਾ ਵੀ ਸੁਨੇਹਾ ਆਇਆ ਹੈ ਕਿ ਅਸੀਂ ਜਿੱਥੇ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਹਾਂ, ਉੱਥੇ ਨਾਲ ਹੀ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀਆਂ ਗੱਲਾਂ ਦੀਪ ਸਿੱਧੂ ਕਰਿਆ ਕਰਦਾ ਸੀ ਅਸੀਂ ਉਹਨਾਂ ਗੱਲਾਂ ਦੇ ਉੱਪਰ ਅਮਲ ਕਰਨ ਦਾ ਯਤਨ ਕਰੀਏ। ਇਸੇ ਤਰ੍ਹਾਂ ਸਰਦਾਰ ਜਸਵੰਤ ਸਿੰਘ ਕੈਨੇਡਾ ਤੋਂ, ਗਿਆਨੀ ਦਰਸ਼ਨ ਸਿੰਘ ਪਿੰਡਰਾਂ ਵਾਲਿਆਂ ਦੇ ਪਿੰਡ ਰੋਡੇ ਤੋਂ, ਸ਼ਹੀਦ ਭਗਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਬੀਬੀ ਜਸਮੀਤ ਕੌਰ ਪਰਿਵਾਰ ਦੇ ਲਈ ਦਸਤਾਰ ਲੈ ਕੇ ਆਏ ਨੇ। ਸੋ ਸਾਰੀ ਸੰਗਤ ਨੂੰ ਫਿਰ ਇੱਕ ਵਾਰ ਬੇਨਤੀ ਕਿ ਧੱਕਾ ਮੁੱਕੀ ਨਾ ਕੀਤੀ ਜਾਵੇ, ਸਹਿਜ ਦੇ ਨਾਲ, ਸ਼ਾਂਤੀ ਦੇ ਨਾਲ। ਅਸੀਂ ਅੰਤਮ ਅਰਦਾਸ ਦੇ ਵਿੱਚ ਆਏ ਹਾਂ। ਇਹ ਕੋਈ ਰਾਜਨੀਤਿਕ ਕਾਨਫਰੰਸ ਜਾਂ ਫਿਰ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੈ ਕਿ ਅਸੀਂ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਉਤੇਜਨਤਾ ਪ੍ਰਗਟ ਕਰੀਏ। ਅਸੀਂ ਬਹੁਤ ਸਹਿਜ ਦੇ ਨਾਲ, ਸ਼ਾਂਤੀ ਦੇ ਨਾਲ। ਵੇਖੋ, ਦੀਪ ਸਿੱਧੂ ਦੇ ਕਰਨ ਦੇ ਬਾਰੇ ਸਾਡੇ ਕੋਲ ਬਹੁਤ ਗੱਲਾਂ ਨੇ। ਮੈਂ ਤੇ ਜਮੇਰ ਸਿੰਘ ਹੁਣੀ ਇੱਕ ਦਿਨ ਗੱਲ ਕਰ ਰਹੇ ਸੀਗੇ ਕਿ ਉਹਦੇ ਤਾਂ ਸਾਡੇ ਕੋਲ ਵਾਇਸ ਮੈਸੇਜ ਹੀ ਇੰਨੇ ਪਏ ਨੇ ਕਿ ਮੇਰੇ ਖਿਆਲ ਦੇ ਨਾਲ ਅਸੀਂ ਉਹੀ ਸੁਣਾਈਏ ਤਾਂ ਸਾਡੇ ਕੋਲ ਮੁੱਕਦੇ ਨਹੀਂ। ਕਿੰਨੀ ਗੱਲ ਦੇ ਉੱਪਰ ਉਹ ਨਿੱਕੀ ਨਿੱਕੀ ਗੱਲ ਦੇ ਉੱਪਰ ਬੜੀ ਸੂਖਮਤਾ ਦੇ ਨਾਲ ਸੋਚਦਾ ਸੀ। ਉਹ ਹਰ ਸਿੱਖੀ ਦੇ ਸੰਕਲਪ ਦੇ ਉੱਪਰ ਕਿਵੇਂ ਦੀ ਵਿਚਾਰ ਕਰਦਾ ਸੀ, ਉਹ ਤੇ ਸਰਦਾਰ ਅਜਮੇਰ ਸਿੰਘ ਤੁਹਾਡੇ ਨਾਲ ਸਾਂਝੇ ਕਰਾਂਗੇ। ਹੁਣ ਮੈਂ ਬੇਨਤੀ ਕਰਦਾ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਜਿਨ੍ਹਾਂ ਦੇ ਨਾਲ ਦੀਪ ਸਿੱਧੂ ਦਾ ਬਹੁਤ ਪਿਆਰ ਸੀ। ਅਕਸਰ ਗੱਲਾਂ ਬਾਤਾਂ ਦੇ ਵਿੱਚ ਉਹਨਾਂ ਨੂੰ ਬਹੁਤ ਇੱਜ਼ਤ ਦਿੰਦਾ ਸੀ ਔਰ ਉਹ ਵੀ ਉਹਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਮੈਂ ਬੇਨਤੀ ਕਰਦਾ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ। परम सन्मानयोग सतगुरां दी साजी नवाजी गुरु रूप गुरु स्वरूप साध संगत जी, गुरु फतेह दी सांझ पाओ, कोई रसने वांझी ना रहे उतर दिओ। वाहिगुरू जी का खालसा, वाहिगुरू जी की फतेह। अज आपां सारे भरे दिल दे नाल सरदार संदीप सिंह जी सिंधु तिन्हां दी अंतिम याद विच अरदास करन वास्ते गुरदेव जी के चरणों में उन्हों की आत्मा की समाई ते रसाई वास्ते आपां आए जुड़े हो। और दास का दीप सिंधु होरां दे नाल बहुत नेड़े का संबंध सी और जो उन्होंने थोड़े जे समय विच कौम दे विच रूह फूकी है, ये भी एक संसार दे विच मिसाल है। ये उन्हों दे कहे हुए दा असर क्यों होया, क्योंकि जो उन्हों दे अंदर दर्द सी उस नूं ही वो बाहर कढ़दे सन। क्योंकि जो अंदर गल होवे उही दसी जावे, उहदा असर ज़्यादा पैंदा है। दसंबर दे विच दास दे कोल गए, दास दे नाल दीप सिंधु ने एक गल सांझी की कि यहूदियां नूं एक बारी सर्वनाश होया। जिन्ने यहूदी बचे उन्होंने इकट्ठे होके विद्वानां ने, सज्जणा ने, जिमें साडी कौम दे विच बड़े सूझवान सियाणे गुरमुख हन, इस प्रकार उन्होंने इकट्ठे होकर एक नारा दिता, एक तट कढ़िया, कहते माइनॉरिटी कैन नॉट सर्वाइव विदाउट क्वालिटी। घट गिणती जिहड़ी है वो बहुत गिणती दे विच उन्ना चिर अपने आप नूं जीवित नहीं रख सकती जिन्ना चिर वो क्वालिटी नहीं बनती। और निरा उन्होंने क्या नहीं, उन्होंने आप क्वालिटी बन के दसिया। आप सारिਆਂ ਨੂੰ पता विद्या प्राप्त की, LLB करके वकालत की और बंबई दे विच जा करके फिर उन्होंने धन भी कमाया। पर फिर भी उन्होंने अंदर जो कौम की त्रासती वास्ते, जो निघारता वास्ते दर्द सी, उसनूं चढ़दी कला विच करन वास्ते सारे ऐशो इशरत दे साजो समान छड्ड करके
ਉਹ ਸਾਡੇ ਵਿੱਚ ਆਮ ਬੰਦਿਆਂ ਵਾਂਗ ਵਿਚਰੇ। ਜਦੋਂ ਆਪਾਂ ਉਹਨਾਂ ਦੇ ਕਹੇ ਹੋਏ ਬੋਲ ਸੁਣਦੇ ਸਾਂ ਔਰ ਉਹ ਕਹਿੰਦੇ ਸਨ ਇਹ ਜੋ ਕਿਸਾਨ ਮੋਰਚਾ ਇਹ ਜ਼ਮੀਨਾਂ ਦੀ ਲੜਾਈ ਨਹੀਂ, ਇਹ ਜ਼ਮੀਰਾਂ ਦੀ ਲੜਾਈ ਆ। ਔਰ ਇਸੇ ਪ੍ਰਕਾਰ ਦੂਸਰਾ ਨਾਰਾ ਉਹ ਕਹਿੰਦੇ ਹੁੰਦੇ ਸਨ ਇਹ ਫਸਲਾਂ ਦੀ ਲੜਾਈ ਨਹੀਂ, ਇਹ ਲੜਾਈ ਨਸਲਾਂ ਦੀ ਲੜਾਈ ਆ। ਆਪਾਂ ਨਸਲਾਂ ਨੂੰ ਬਚਾਉਣਾ ਹੈ ਔਰ ਆਪਣੀਆਂ ਜ਼ਮੀਰਾਂ ਨੂੰ, ਕਿਉਂਕਿ ਜ਼ਮੀਰ ਜਦੋਂ ਸੋਚ ਜਿਹੜੀ ਆ ਗੁਲਾਮ ਹੋ ਜਾਂਦੀ ਆ, ਸਭ ਤੋਂ ਪਹਿਲਾਂ ਸੋਚ ਗੁਲਾਮ ਹੁੰਦੀ ਆ, ਉਸ ਤੋਂ ਬਾਅਦ ਮਨੁੱਖ ਗੁਲਾਮੀ ਦਾ ਸ਼ਿਕਾਰ ਬਣਦਾ। ਸੋ ਇਸ ਕਰਕੇ ਸਾਨੂੰ ਆਪਣੀਆਂ ਜ਼ਮੀਰਾਂ ਨੂੰ ਪਹਿਲਾਂ ਇਹ ਜਗਾਉਣਾ ਪਏਗਾ ਕਿ ਆਪਾਂ ਗੁਲਾਮ ਆ, ਔਰ ਇਸ ਗੁਲਾਮੀ ਨੂੰ ਲਾਉਣ ਵਾਸਤੇ ਆਪਾਂ ਨੂੰ ਯਤਨ ਕਰਨੇ ਚਾਹੀਦੇ ਆ। ਜੋ ਸਟੇਜ ਤੋਂ ਬਾਰ-ਬਾਰ ਕਿਹਾ ਗਿਆ ਕਿ ਆਪਾਂ ਜਿੱਥੇ ਸਾਰੇ ਹਿੰਦੁਸਤਾਨ ਦੇ ਵਿੱਚ ਦੇ ਜੋ ਵੀ ਕੌਮਾਂ ਹੋਈਆਂ ਉਹਨਾਂ ਦੇ ਇਤਿਹਾਸ ਨੂੰ ਪੜ੍ਹੀਏ, ਜਿਵੇਂ ਦੀਪ ਸਿੰਘ ਸਿੱਧੂ ਨੇ ਪੜ੍ਹਿਆ, ਉਪਰੰਤ ਜੋ ਸਿੱਖ ਕੌਮ ਦਾ ਸ਼ਾਨਾ ਮਤਾ ਇਤਿਹਾਸ ਹੈ ਉਸ ਨੂੰ ਪੜ੍ਹੀਏ, ਫਿਰ ਆਪਾਂ ਕੰਪੈਰੀਜ਼ਨ ਕਰੀਏ ਵੀ ਕਿਹੜਾ ਧਰਮ ਉੱਚਾ ਤੇ ਕੀ ਸਾਡੇ ਵਿੱਚ ਵਾਧੇ ਹਨ। ਜੇ ਕੋਈ ਸਾਡੇ ਵਿੱਚ ਕਮੀਆਂ ਉਹਨਾਂ ਨੂੰ ਆਪਾਂ ਨੂੰ ਦੂਰ ਕਰਨਾ ਚਾਹੀਦਾ। ਸੋ ਇਹ ਠੀਕ ਹੈ, ਸਰੀਰ ਜਿਹੜੇ ਆ ਇਹ ਨਾਸ਼ਵੰਤ ਹੈ, ਕਿਉਂਕਿ ਕੋਈ ਸੰਸਾਰ ਵਿੱਚ ਸਦਾ ਵਾਸਤੇ ਨਹੀਂ ਰਿਹਾ। ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਾਰੀਏ। ਪਰ ਮਰਦਾ ਉਹ ਹੈ ਜਿਹਦੀ ਸੋਚ ਮਰ ਜਾਂਦੀ ਹੈ, ਮਰਦਾ ਉਹ ਹੈ ਜਿਹਦੀ ਯਾਦ ਮਰ ਜਾਂਦੀ ਹੈ। ਹੁਣ ਆਪ ਜੀ ਦੇਖ ਰਹੇ ਹੋ, ਮੈਂ ਵੀ ਆ ਰਿਹਾ ਸਾਂ ਹੁਸ਼ਿਆਰਪੁਰ ਤੋਂ, ਕਿ ਸੜਕਾਂ ਦੀਆਂ ਸੜਕਾਂ ਭਰੀਆਂ ਆ ਰਹੀਆਂ, ਕਿਸੇ ਨੂੰ ਕੋਈ ਸੱਦਾ ਨਹੀਂ ਦਿੱਤਾ ਗਿਆ। ਕਾਰਨ ਕੀ ਹੈ? ਹਰ ਨੌਜਵਾਨ ਦੇ ਦਿਲ ਦੀ ਧੜਕਣ ਦੀਪ ਸਿੱਧੂ ਬਣ ਚੁੱਕਾ। ਔਰ ਮੈਂ ਇਹੀ ਬੇਨਤੀ ਕਰਾਂਗਾ, ਕਿਉਂਕਿ ਸਮਾਂ ਬਹੁਤ ਥੋੜਾ, ਆਪਾਂ ਸਾਰਿਆਂ ਨੂੰ ਵੱਧ ਤੋਂ ਵੱਧ ਪੜ੍ਹਨਾ ਚਾਹੀਦਾ, ਜਿਸ ਤੋਂ ਆਪਾਂ ਅੱਜ ਅਵੇਸਲੇ ਹੋ ਰਹੇ ਹਾਂ। ਔਰ ਉੱਚੀਆਂ ਡਿਗਰੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ ਔਰ ਆਪਣੀ ਕੌਮ ਪ੍ਰਤੀ ਸੋਚਣਾ ਚਾਹੀਦਾ ਹੈ। ਜੋ ਗੁਰੂ ਮਹਾਰਾਜ ਜੀ ਨੇ ਸਾਨੂੰ ਬਾਣੀ ਤੇ ਬਾਣਾ ਦਿੱਤਾ ਉਸ ਤੇ ਧਾਰਨੀ ਬਣਨਾ ਚਾਹੀਦਾ। ਔਰ ਦਾਸ ਨਾਲ ਉਸ ਨੇ ਪ੍ਰੋਮਿਸ ਵੀ ਕੀਤਾ ਸੀ ਕਿ ਠੀਕ ਹੈ, ਮੈਂ ਅਜੇ ਤੱਕ ਮੇਰਾ ਸਰੂਪ ਜਿਹੜਾ ਉਹ ਖਾਲਸਾ ਹੀ ਨਹੀਂ ਬਣਿਆ, ਪਰ ਜਦੋਂ ਮੈਂ ਅਗਲੀ ਵਾਰੀ ਅਗਲੇ ਸਾਲ ਮਿਲਾਂਗਾ, ਮੈਂ ਕਿਹਾ ਉਹ ਤੋਂ ਪਹਿਲਾਂ ਵੀ ਕਈ ਵਾਰੀ ਮਿਲਣਾ ਆਪਾਂ, ਕਹਿੰਦੇ ਨਹੀਂ ਮੈਂ ਅਗਲੇ ਸਾਲ ਜਦੋਂ ਮਿਲਾਂਗਾ ਤੇ ਬਿਲਕੁਲ ਸਾਬਤ ਸੂਰਤ ਤੁਹਾਡੇ ਸਾਹਮਣੇ ਆਵਾਂਗਾ। ਪਰ ਕੁਦਰਤ ਨੇ ਸਮਾਂ ਹੀ ਨਹੀਂ ਦਿੱਤਾ। ਨਰ ਚਾਹਤ ਕਛ ਔਰ ਹੈ ਕਿ ਔਰ ਹੈ ਭਈ, ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗੱਲ ਪਰੀਏ, ਕਾਲ ਦਾ ਸੱਦਾ ਆ ਗਿਆ। ਪਰ ਉਹਦੇ ਅੰਦਰ ਦੀ ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਤੁਹਾਡੇ ਅੰਦਰ ਬੀਜ ਪਿਆ ਗੁਰੂ ਕੀ ਸਿੱਖੀ ਦਾ, ਠੀਕ ਹੈ, ਅਜੇ ਤੱਕ ਉਹ ਪ੍ਰਫੁੱਲਤ ਨਹੀਂ ਹੋਇਆ, ਉਹਨੂੰ ਹੁੰਗਾਰਾ ਨਹੀਂ ਮਿਲਿਆ। ਪਰ ਆਪਾਂ ਦੇਖਦੇ ਹਾਂ ਜਦੋਂ ਸੁੱਕੀ ਜ਼ਮੀਨ ਦੇ ਵਿੱਚ ਬੀਜ ਪਿਆ ਹੋਵੇ ਔਰ ਉਸ ਤੋਂ ਬਾਅਦ ਭਾਵੇਂ 6 ਮਹੀਨੇ ਬਾਅਦ ਬਾਰਿਸ਼ ਹੋਵੇ, ਜਦੋਂ ਬਾਰਿਸ਼ ਹੁੰਦੀ ਆ ਆਪਣੇ ਆਪ ਫੁੱਟ ਕੇ ਬਾਹਰ ਆ ਜਾਂਦਾ। ਇਸੇ ਪ੍ਰਕਾਰ ਜਦੋਂ ਗੁਰੂ ਦੀ ਰਹਿਮਤ ਦੀ ਬਾਰਿਸ਼ ਤੁਹਾਡੇ ਉੱਤੇ ਹੋਈ, ਤੁਸੀਂ ਬਿਨਾਂ ਕਹਿਣ ਤੋਂ ਬਿਨਾਂ ਸੋਚੇ ਤੋਂ ਆਪਣੇ ਆਪ ਗੁਰੂ ਕੀ ਸਿੱਖੀ ਦੇ ਧਾਰਨੀ ਬਣ ਕਰਕੇ ਇੱਕ ਰਾਇਲ ਮਾਡਲ ਬਣ ਕੇ ਨੌਜਵਾਨਾਂ ਦੀ ਅਗਵਾਈ ਕਰੋਗੇ। ਤਾਂ ਤੇ ਹੁਣ ਸਾਡੇ ਵਿੱਚ ਨਹੀਂ, ਪਰ ਸੋਚ ਸਾਡੀ ਉਹਨਾਂ ਦੀ ਸਾਡੇ ਵਿੱਚ ਆ। ਸਾਰੇ ਨੌਜਵਾਨਾਂ ਨੂੰ ਬੇਨਤੀ, ਜਿਵੇਂ ਢਾਡੀ ਤਰਸੇਮ ਸਿੰਘ ਹੋਰਾਂ ਨੇ ਕੀਤੀ ਆ, ਕਿ ਜਦੋਂ ਆਪਾਂ ਸਮਾਗਮਾਂ ਤੇ ਜੋੜ ਮੇਲਿਆਂ ਤੇ ਜਾਂਦੇ ਆ, ਚਾਹੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦਾ ਇਹ ਸ਼ਹੀਦੀ ਦਿਵਸ ਹੋਵੇ, ਆਪਾਂ ਸਾਰੇ ਕੇਸਾਂ ਧਾਰੀ ਹੋਈਏ, ਅੰਮ੍ਰਿਤ ਧਾਰੀ ਹੋਈਏ ਔਰ ਘੱਟੋ ਘੱਟ ਸਿਰਾਂ ਉੱਤੇ ਕੇਸ ਦਾੜਾ ਰੱਖ ਕੇ ਦਸਤਾਰੇ ਜ਼ਰੂਰ ਸਜਾ ਕੇ ਹੋਲੇ ਮਹੱਲੇ ਤੇ ਜਾਈਏ ਔਰ ਆਪਾਂ ਖਾਲਸਾਈ ਇਸ ਜੋ ਸਤਿਗੁਰਾਂ ਨੇ ਸਾਨੂੰ ਇਹ ਪ੍ਰਦਾਨ ਕੀਤੀ ਹੈ, ਜਿਨ ਕੀ ਜਾਤ ਗੋਤ ਕੁਲ ਨਾਹੀ, ਸਰਦਾਰੀ ਨੇ ਭਈ ਕਦਾਹੀ,
इन्हीं को सरदार बनाऊं तवे गोबिंद सिंह नाम कहाऊं। सानू गुलामी तो छुटकारा दे के नीवियां नूं उच्चे चक के सतगुरां ने सिरदार बनाया। सिरदार दा भाव सब तो उच्चे। सो इस करके आपां भैणां जिहड़ियां ओह कौर बनन, सिंह जिहड़े ओह सरदार बनन, गुरु के खंडे बाटा दंबर छकन। सो फिर मैं बाबा बीद सिंह जी जो उन्हां दा चाचा जी, उन्हां दे भाई साहब भाई मनदीप सिंह जी, उदों अपने डॉक्टर सुखप्रीत सिंह जी उदो साहब जिन्हों का बड़ा प्यार है, उन्होंने दास नूं आप दे रूबरू दर्शन करन दा इह सुभाग बख्शिश किया। आप जी का सारियां दा परिवार का और दिल दियां गहराइयां तो शुकराना भी करदा, नाल उन्हां प्रति हमदर्दी भी प्रगट करदा और नाल वादा दिना जो भी। और डॉक्टर सुखप्रीत सिंह जी उदों के सरदार अजमेर सिंह जी बड़े हंडे हुए और जिन्हों ने बड़े जो उतराव चढ़ाव देखे आ, ते हर तरह के उन्होंने सीखी भी। और इस प्रकार जो नक्सलाइट शहरों उन्होंने चंगी तरह माणिया, जो तत्सार कढ़िया वो कुछ अगवाई देन तां जो ये जो दीप सिंह सिद्धू की सोच है उसनूं एक नरलेप जिहा रख करके उसनूं आपां एक संगठन के रूप में अगां तोर सकीए। इन्नियां क बेनतियां करदियां दास आप जी के पासों खेमा दा इजाजत है। फतेह बुलाओ। वाहिगुरू जी का खालसा, वाहिगुरू जी की फतेह जी। बहुत ही सत्कारयोग गुरु सारे खालसा जी, बहुत ही सत्कारयोग गुरु रूप गुरु सारे खालसा जी। आप जी ने बाबा सेवा सिंह जी रामपुर खेड़िया वाले पासों विचार सरवण किए ने कि किस तरह के नाल संदीप सिंह सिद्धू जो अक्सर उन्होंने नाल विचार चर्चा करया करता सी, तां उस दी पंजाब दे प्रति, पंजाबीयत दे प्रति जां फिर नौजवानी दे प्रति सोच की सी। साडे कोल बाबा चरण सिंह जी बुढ़ा दल भवानगढ़ तो अपने जथे समेत जथेदार कुलदीप सिंह जी हरबंसपुरा, बाबा मान सिंह जी मड़ियावाल वाले, निहंग सिंह बड़ा पंथ दे विच उनदा सत्कार है अपने जथे समेत। इस तरह एक बेनती है कि पिंड धौला बरनाला विखे संदीप सिंह सिद्धू की याद दे विच रखाए गए अखंड पाठ साहब के भोग जिहड़े ने 3 मार्च नूं पैणगे। जिहड़ियां संगतां दा संबंध उस इलाके दे नाल है वो उत्थे जरूर शिरकत करन। इस तरह भाई जगतार सिंह तारा जी के पिंड डेकवाला तो संगत जिहड़ी पहुंची है ते नाल संगत उन्हां दा एक संदेश भी लैके आई है कि जिथे वो परिवार दे नाल इस दुख की घड़ी दे विच नाल ने, उत्थे नाल ही कौम नूं अपील करते हैं कि अजिहे नौजवान जिहड़े नौजवानी दे विच इस तरह की चेतनता जिहड़ी हुंदी है उस नूं भरदे ने, उन्हां नौजवानां दी हमेशा ही कदर और सत्कार करना चाहिए है। श्रोमणी ढाडी सभा बाबा नत्था जी और बाबा अब्दुल्ला जी जिस दे सरप्रस्त ज्ञानी तरसेम सिंह मोरांवाली ने जिहड़े तुहाडे नाल हुणे विचार साझे करके गए ने, उन्हां दे वल्लों भी इस मौके दे उपर नौजवानों नूं बेनती की जाती है कि वो अपने खालसाई विरसे नूं पहचान के साबत सूरत रह के कौमी पद्धर दे उपर कौमी आज़ादी दे वास्ते विचरण दे वास्ते समर्पित होण। इस तरह भाई गुरलाल सिंह भाऊ USA तो और होर भी बहुत सारे वीर और एक अहम वीर शीरा पनबौरा, वो वीर जिसने जदों सरदार सिमरनजीत सिंह मान उन्होंने भी तुहाडे नाल विचार साझे करने ने संगत दे विच आए बैठे ने। और मेरे ख्याल दे नाल एक उही सरदार मान साहब ऐसी शख्सियत ने जिन्हां ने दीप दे जाण तो पहला अंतले समय उस दे नाल कुछ दिन बिताए और दीप ने भी जिस तरह दे नाल तनदेही दे नाल उन्हां दा प्रचार किया। भावें कि जदों असीं जथेबंदक तौर ते कई वारी विचार चर्चा करिया करदे सी तां मैं
ਸੰਦੀਪ ਸਿੰਘ ਸਿੱਧੂ ਔਰ ਸਰਦਾਰ ਅਜਮੇਰ ਸਿੰਘ। ਤੇ ਕਈ ਵਾਰੀ ਅਸੀਂ ਸੋਚਦੇ ਸੀ ਕਿ ਪੰਜਾਬ ਦੇ ਮੌਜੂਦਾ ਸਿਆਸੀ ਰਾਜਨੀਤਿਕ ਢਾਂਚੇ ਦੇ ਵਿੱਚ ਜਿਹੜੀਆਂ ਸਿੱਖਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਨਹੀਂ, ਪਰ ਜਦੋਂ ਸਿਮਰਨਜੀਤ ਸਿੰਘ ਮਾਨ ਦੇ ਉੱਪਰ ਗੱਲ ਆਈ ਆਖਰ ਦੇ ਉੱਪਰ, ਤਾਂ ਦੀਪ ਕਹਿੰਦਾ ਕਿ ਨਹੀਂ, ਅਸੀਂ ਉਹਨਾਂ ਦੀ ਮਦਦ ਜ਼ਰੂਰ ਕਰਨ ਵਾਸਤੇ ਜਾਣਾ ਹੈ, ਕਿਉਂਕਿ ਉਹ ਆਪਣੇ ਇੱਕ ਅਕੀਦੇ ਦੇ ਉੱਪਰ ਬੜੇ ਲੰਬੇ ਸਮੇਂ ਤੋਂ ਬੜੀ ਦ੍ਰਿੜਤਾ ਦੇ ਨਾਲ ਟਿਕੇ ਹੋਏ ਨੇ। ਕਹਿੰਦਾ ਕਿ ਇੱਥੇ ਮਾਨ ਸਾਹਿਬ ਦੀ ਜਿੱਤ ਜਾਂ ਹਾਰ ਦੀ ਗੱਲ ਨਹੀਂ ਹੈ, ਗੱਲ ਇੰਨੀ ਹੈ ਕਿ ਮਾਨ ਸਾਹਿਬ ਨੂੰ ਪੈਣ ਵਾਲੀ ਜਿਹੜੀ ਇੱਕ ਵੋਟ ਹੈ ਨਾ, ਉਹ ਇਸ ਗੱਲ ਦੀ ਸ਼ਨਾਖਤ ਜ਼ਰੂਰ ਕਰਦੀ ਹੈ ਕਿ ਅਸੀਂ ਆਪਣੀ ਹੋਂਦ ਦੇ ਵਾਸਤੇ, ਅਸੀਂ ਆਪਣੀ ਪੰਜਾਬ ਦੇ ਵਿੱਚ ਨਿਆਰੀ ਹਸਤੀ ਦੇ ਵਾਸਤੇ, ਹਲੇਮੀ ਰਾਜ ਦੇ ਵਾਸਤੇ ਅਸੀਂ ਦ੍ਰਿੜ ਹਾਂ ਔਰ ਉਸ ਸੰਕਲਪ ਨੂੰ ਹਿਰਦੇ ਦੇ ਵਿੱਚ ਲੈ ਕੇ ਬੈਠੇ ਹਾਂ। ਛੱਬੀ ਜਨਵਰੀ ਨੂੰ ਜਦੋਂ ਇਹ ਸਾਰਾ ਘਟਨਾਕ੍ਰਮ ਵਾਪਰਿਆ ਤਾਂ ਬਹੁਤ ਸਾਰੀਆਂ ਪੰਜਾਬ ਦੀਆਂ ਸਿਆਸੀ ਧਿਰਾਂ, ਜਿਨ੍ਹਾਂ ਦੇ ਆਗੂ ਇੱਕਦਮ ਸਾਡੇ ਵਿਰੋਧ ਦੇ ਵਿੱਚ ਖੜੇ ਹੋਏ। ਸਾਡੇ ਕੋਲ ਵੀਰ ਜੀ ਕਰਨੈਲ ਸਿੰਘ ਪੰਜੌਲੀ ਨੇ, ਇਹ ਪਹਿਲੇ ਹੀ ਐਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਦੋਂ ਮੈਂਬਰ ਸਨ, ਜਿਨ੍ਹਾਂ ਨੇ ਇਹ ਗੱਲ ਕਹੀ ਕਿ ਪੰਜਾਬ ਦਾ ਨੌਜਵਾਨ ਜਦੋਂ ਵੀ ਲਾਲ ਕਿਲ੍ਹੇ ਦੇ ਕੋਲੋਂ ਲੰਘਦਾ ਹੈ ਤੇ ਉਹਦੇ ਅੰਦਰ ਲਾਲ ਕਿਲ੍ਹੇ ਦੇ ਉੱਪਰ ਝੰਡਾ ਚਲਾਉਣ ਦੀ ਤਾਂਘ ਤੇ ਜਿਹੜੀ ਰਾਜ ਦੀ ਚਿਣਗ ਹੈ ਉਹ ਜਨਮ ਲੈਂਦੀ ਹੈ, ਤੇ ਜੇਕਰ ਦੀਪ ਸਿੱਧੂ ਨੇ ਅਜਿਹਾ ਕੀਤਾ ਤਾਂ ਪੰਥ ਦੇ ਵਾਸਤੇ ਕੋਈ ਮਿਹਣਾ ਨਹੀਂ ਮਾਣ ਵਾਲੀ ਗੱਲ ਹੈ। ਸਮਾਂ ਬਹੁਤ ਸੀਮਤ ਹੈ, ਮੈਂ ਵੀਰ ਜੀ ਨੂੰ ਕਹੂੰਗਾ ਕਿ 1 ਮਿੰਟ ਦੇ ਵਿੱਚ ਜਾਂ 2 ਮਿੰਟਾਂ ਦੇ ਵਿੱਚ ਉਹ ਫਤਿਹ ਬੁਲਾਉਣ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਇਸ ਵੇਲੇ ਜਨਰਲ ਸਕੱਤਰ ਨੇ। ਉਸ ਤੋਂ ਬਾਅਦ ਕੌਮ ਦੀ ਮਾਇਨਾਸ ਹਸਤੀ ਭਾਈ ਸਿਮਰਨਜੀਤ ਸਿੰਘ ਮਾਨ ਸਾਹਿਬ, ਉਹ ਸ਼ਖਸੀਅਤ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ ਹਾਂ ਕਿ ਜਿਨ੍ਹਾਂ ਦੀ ਅਖੀਰ ਦੇ ਵਿੱਚ ਦੀਪ ਦੇ ਜਾਣ ਤੋਂ ਪਹਿਲਾਂ ਇੰਨੀ ਪਿਆਰੀ ਸਾਂਝ ਪਈ ਕਿ ਦੀਪ ਨੇ ਆਪਣੇ ਸਾਰੇ ਸੱਜਣਾ ਮਿੱਤਰਾਂ ਨੂੰ, ਸਾਡੇ ਕੋਲ ਉਹਦੇ WhatsApp ਉਹਦੇ ਵਾਇਸ ਮੈਸੇਜ ਪਏ ਨੇ, ਕਿ ਸਾਰੇ ਸੱਜਣਾ ਮਿੱਤਰਾਂ ਨੂੰ ਸੁਨੇਹੇ ਦੇ ਦਿੱਤੇ ਕਿ ਮਾਨ ਸਾਹਿਬ ਦੇ ਨਾਲ ਜਿੱਥੇ ਵੀ ਉਮੀਦਵਾਰ ਨੇ, ਉਹਨਾਂ ਦੇ ਪੰਥਕ ਉਮੀਦਵਾਰ, ਉਹਨਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਵੇ। ਸੋ ਹੁਣ ਮੈਂ ਬੇਨਤੀ ਕਰਦਾ ਸਰਦਾਰ ਕਰਨੈਲ ਸਿੰਘ ਪੰਜੌਲੀ ਜੀ। ਕੁਝ ਉਂਝਵੀਂ ਰਾਵਾਂ ਔਖੀਆਂ ਸਨ, ਕੁਝ ਗਲ ਵਿੱਚ ਗਮ ਦਾ ਤੌਕ ਵੀ ਸੀ, ਕੁਝ ਸ਼ਹਿਰ ਦੇ ਲੋਕ ਵੀ ਜ਼ਾਲਮ ਸਨ, ਕੁਝ ਉਸ ਨੂੰ ਮਰਨ ਦਾ ਸ਼ੌਕ ਵੀ ਸੀ। ਪੂਜਨੀਕ ਮਾਤਾ ਗੁਜਰੀ ਜੀ, ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਪਵਿੱਤਰ ਲਹੂ ਨਾਲ ਭਿੱਜੀ ਹੋਈ ਧਰਤੀ ਉੱਤੇ ਸੁਭਾਏਮਾਨ ਗੁਰੂ ਰੂਪ ਸਾਧ ਸੰਗਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਜਿਉਣ ਦੇ ਲਈ ਧਰਤੀ ਵਿੱਚ ਅਨਾਜ ਦਾ ਬੀਜ ਪਾਉਣਾ ਪੈਂਦਾ ਤੇ ਕੌਮਾਂ ਦੀ ਜ਼ਿੰਦਗੀ ਲਈ, ਕੌਮਾਂ ਦੇ ਸੂਰਮਿਆਂ ਨੂੰ ਧਰਤੀ ਦੀ ਕੁੱਖ ਦੇ ਵਿੱਚ ਆਪਣਾ ਪਵਿੱਤਰ ਲਹੂ ਪਾਉਣ ਦੀ ਜ਼ਰੂਰਤ ਹੁੰਦੀ ਹੈ। ਇਸ ਕਰਕੇ ਹੀ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੋਂ ਲੈ ਕੇ ਅੱਜ ਤੱਕ ਖਾਲਸਾ ਪੰਥ ਦੇ ਡੁੱਲੇ ਹੋਏ ਲਹੂ ਦੀ ਵਿਰਾਸਤ ਨੂੰ ਪੀੜ੍ਹੀ ਦਰ ਪੀੜ੍ਹੀ ਕੌਮ ਨੇ ਸਾਂਭ ਕੇ ਰੱਖਣ ਦਾ ਯਤਨ ਕੀਤਾ। ਔਰ ਜਿਸ ਕਿਸਮ ਦੀਆਂ ਚੁਣੌਤੀਆਂ ਕੌਮ ਦੇ ਸਾਹਮਣੇ ਆਈਆਂ ਨੇ, ਉਹਨਾਂ ਚੁਣੌਤੀਆਂ ਨੂੰ ਆਪਣਾ ਸਿਰ ਤਲੀ ਤੇ ਧਰ ਕੇ ਉਹਦਾ ਟਾਕਰਾ ਕਰਨ ਦਾ ਯਤਨ ਕੀਤਾ ਹੈ। ਪਿਛਲੇ ਸਮੇਂ ਦੇ ਵਿੱਚ ਜਦੋਂ ਦਿੱਲੀ ਨੇ ਪੰਜਾਬ ਦੀ ਤੇ ਪੰਥ ਦੀ ਪੱਗ ਨੂੰ ਹੱਥ ਪਾਇਆ ਤਾਂ ਪੰਜਾਬ ਦੀ ਸਰ ਜ਼ਮੀਨ ਦੇ ਉੱਤੋਂ ਹਰ ਮਾਂ ਨੇ, ਹਰ ਭੈਣ ਨੇ, ਹਰ ਬਜ਼ੁਰਗ ਤੇ ਹਰ ਨੌਜਵਾਨ ਗੱਭਰੂ ਨੇ ਇਸ ਚੈਲੰਜ ਨੂੰ ਪ੍ਰਵਾਨ ਕਰਕੇ ਇਹਦਾ ਮੂੰਹ ਤੋੜਵਾਂ ਜਵਾਬ ਦੇਣ ਦਾ ਯਤਨ ਕੀਤਾ ਹੈ। ਔਰ ਇਸ ਸੰਘਰਸ਼ ਦੇ ਵਿੱਚ ਜਿਸ ਕਿਸਮ ਦਾ ਮਾਣ ਮੱਤਾ ਰੋਲ ਸਰਦਾਰ ਸੰਦੀਪ ਸਿੰਘ ਸਿੱਧੂ ਨੇ ਨਿਭਾਇਆ, ਉਹ ਪੰਜਾਬ ਲਈ, ਉਹ ਕੌਮ ਲਈ ਔਰ ਕੌਮ ਦੀ ਨਵੀਂ ਪੀੜ੍ਹੀ ਲਈ ਮਾਣ ਵਾਲਾ, ਗੌਰਵ ਵਾਲਾ ਤੇ ਫਖਰ ਵਾਲਾ ਹੈ। ਮੈਂ ਕੌਮ ਦੀ ਨੌਜਵਾਨ ਪੀੜ੍ਹੀ ਨੂੰ ਇਹ ਗੱਲ ਕਹਿਣਾ ਚਾਹੁੰਦਾ
ਤੁਹਾਡੇ ਭਵਿੱਖ ਦੇ ਸਾਹਮਣੇ ਦਿੱਲੀ ਦੇ ਤਖਤ ਨੇ ਜਿਸ ਕਿਸਮ ਦੇ ਕੰਡੇ ਵਿਛਾਏ ਨੇ, ਉਸ ਕੰਡਿਆਲੇ ਰਾਹ ਦੇ ਉੱਤੋਂ ਤੁਰਨ ਲਈ ਤੁਹਾਨੂੰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦੀ ਲਹੂ ਪੀਜੀ ਵਿਰਾਸਤ ਦੇ ਵਾਰਸ ਬਣਨਾ ਪੈਣਾ। ਔਰ ਮੈਂ ਆਪਣੀ ਮਾਂ ਨੂੰ, ਆਪਣੇ ਬਜ਼ੁਰਗ ਪਿਤਾ ਨੂੰ ਇਹ ਗੱਲ ਕਹਿਣੀ ਚਾਹੁੰਦਾ ਤੇ ਜੇ ਆਉਣ ਵਾਲੀ ਕੱਲ ਖਾਲਸਾ ਪੰਥ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਕਾਇਮ ਰੱਖਣੀ ਹੈ, ਜੇ ਖਾਲਸਾ ਪੰਥ ਦਾ ਕੌਮੀ ਘਰ ਸਥਾਪਿਤ ਕਰਨਾ ਤਾਂ ਸਾਨੂੰ ਇਹ ਦੱਸਣਾ ਪਏਗਾ ਕਿ ਸਾਡੇ ਆਉਣ ਵਾਲੇ ਬੱਚਿਆਂ ਦਾ ਚਮਕੌਰ ਦੀ ਗੜੀ ਨਾਲ ਕੀ ਰਿਸ਼ਤਾ ਹੈ, ਸਰਹੰਦ ਦੀ ਦੀਵਾਰ ਨਾਲ ਕੀ ਰਿਸ਼ਤਾ ਹੈ, ਆਨੰਦਪੁਰ ਸਾਹਿਬ ਦੀ ਧਰਤੀ ਨਾਲ ਕੀ ਰਿਸ਼ਤਾ ਹੈ। ਜਦੋਂ ਅਸੀਂ ਆਪਣੇ ਰਿਸ਼ਤੇ ਦੱਸਣ ਦਾ ਯਤਨ ਕਰਾਂਗੇ ਤਾਂ ਕੁਦਰਤੀ ਹੈ ਕਿ ਸਾਡੀ ਆਉਣ ਵਾਲੀ ਪੀੜ੍ਹੀ ਸਾਡੀ ਉਸ ਕੌਮੀ ਵਿਰਾਸਤ ਨੂੰ ਸਾਂਭ ਕੇ ਸਮੇਂ ਦੇ ਹੁਕਮਰਾਨ ਜਿਹੜੇ ਸਾਡੀ ਹੋਂਦ ਮਕਾਉਣਾ ਚਾਹੁੰਦੇ ਨੇ ਉਹਨਾਂ ਨਾਲ ਅਸੀਂ ਲੜ ਸਕਾਂਗੇ, ਜੂਝ ਸਕਾਂਗੇ ਔਰ ਜਿੱਤ ਪ੍ਰਾਪਤ ਕਰ ਸਕਾਂਗੇ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਭਾਈ ਸੰਦੀਪ ਸਿੰਘ ਸਿੱਧੂ ਦੀ ਸੇਵਾ, ਉਹਦੀ ਕੁਰਬਾਨੀ, ਉਹਦੀ ਜਦੋਜਹਿਦ ਨੂੰ ਮਾਨਤਾ ਦੇਣਾ, ਉਹਦੀ ਪ੍ਰਸ਼ੰਸਾ ਕਰਦਾ ਔਰ ਕੌਮ ਦੀ ਆਉਣ ਵਾਲੀ ਪੀੜ੍ਹੀ ਨੂੰ ਔਰ ਖਾਸ ਕਰਕੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਭਾਈ ਸੰਦੀਪ ਸਿੰਘ ਸਿੱਧੂ ਨੇ ਭਾਵੇਂ ਕੇਸ ਨਹੀਂ ਸੀ ਰੱਖੇ ਹੋਏ, ਲੇਕਿਨ ਉਹ ਆਨੰਦਪੁਰੀ ਵਿਚਾਰਧਾਰਾ ਦਾ ਸਹੀ ਪ੍ਰਤੀਨਿਧ ਸੀ। ਉਹਨੇ ਯਤਨ ਕੀਤਾ ਆਪਣੀ ਕੌਮ ਦੇ ਜਜ਼ਬਾਤਾਂ ਨੂੰ ਸਹੀ ਤਰੀਕੇ ਨਾਲ ਮਰਿਆਦਾ ਦੇ ਵਿੱਚ ਬੰਨ੍ਹ ਕੇ ਦਿੱਲੀ ਦੇ ਤਖਤ ਨੇ ਜੋ ਪੰਥ ਔਰ ਪੰਜਾਬ ਦੀ ਪੱਗ ਨੂੰ ਹੱਥ ਪਾਇਆ, ਉਹਦਾ ਬਦਲਾ ਲੈਣ ਦਾ ਯਤਨ ਕੀਤਾ ਜਾ ਸਕੇ। ਇਸ ਕਰਕੇ ਉਹਦੀ ਕੁਰਬਾਨੀ, ਉਹਦੀ ਸੇਵਾ, ਉਹਦੀ ਪ੍ਰਸ਼ੰਸਾ ਕਰਨੀ ਬਣਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਸ ਕਿਸਮ ਦੇ ਪਰਿਵਾਰ ਵੱਲੋਂ, ਪੰਥਕ ਜਥੇਬੰਦੀਆਂ ਵੱਲੋਂ ਪ੍ਰਬੰਧਾਂ ਲਈ ਕਿਹਾ ਗਿਆ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਫਰਜ਼ ਨਿਭਾਉਂਦਿਆਂ ਹੋਇਆਂ ਇਹ ਸਾਬਤ ਕਰਨ ਦਾ ਯਤਨ ਕੀਤਾ ਕਿ ਇਹ ਸੰਸਥਾ ਖਾਲਸਾ ਪੰਥ ਦੀ ਮਾਣਮੱਤੀ ਸੰਸਥਾ ਹੈ। ਇਹਨਾਂ ਸ਼ਬਦਾਂ ਨਾਲ ਮੈਂ ਭਾਈ ਸੰਦੀਪ ਸਿੰਘ ਸਿੱਧੂ ਨੂੰ ਆਪਣੀ ਸ਼ਰਧਾ, ਸਤਿਕਾਰ, ਅਕੀਦਤ ਭੇਟ ਕਰਦਾ ਹੋਇਆ ਗੁਰੂ ਦੇ ਚਰਨਾਂ ਵਿੱਚ ਇਹ ਅਰਦਾਸ ਕਰਦਾ ਹਾਂ ਕਿ ਪਾਤਸ਼ਾਹ ਉਹਦੀ ਕੌਮ ਨੂੰ, ਖਾਲਸਾ ਪੰਥ ਨੂੰ ਉਹਦਾ ਕੌਮੀ ਘਰ ਸਥਾਪਿਤ ਕਰਨ ਲਈ ਬਲ ਬਖਸ਼ੋ, ਤਾਕਤ ਬਖਸ਼ੋ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਆਪ ਜੀ ਨੇ ਭਾਈ ਕਰਨੈਲ ਸਿੰਘ ਹੋਣਾ ਦੇ ਪਾਸੋਂ ਵਿਚਾਰ ਸਰਵਣ ਕੀਤੇ ਨੇ। ਸਾਡੇ ਵਿੱਚ ਭਾਈ ਜੁਗਰਾਜ ਸਿੰਘ ਪਿੰਡ ਵਾਂ ਤੋਂ, ਉਹ ਪਿੰਡ ਜਿੱਥੇ ਬੈਠੇ ਹੋਏ ਸਰਦਾਰ ਜਿਨ੍ਹਾਂ ਨੂੰ ਅਸੀਂ ਕੌਮ ਦੇ ਬੁੱਢੇ ਜਰਨੈਲ ਦੇ ਨਾਮ ਦੇ ਨਾਲ ਵੀ ਅੱਜ ਕੱਲ੍ਹ ਸੰਬੋਧਿਤ ਕਰਦੇ ਹਾਂ, ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਭੈਣ ਜੀ ਬੀਬੀ ਇੰਦਰਜੀਤ ਕੌਰ ਵਿਆਹੇ ਹੋਏ ਨੇ ਵਾਂ ਪਿੰਡ ਦੇ ਵਿੱਚ। ਵਾਂ ਪਿੰਡ ਦੇ ਵਿੱਚ ਮੈਂ ਥੋੜੀ ਜਿਹੀ ਇਤਿਹਾਸਕ ਘਟਨਾ ਦੀ ਗੱਲ ਕਰ ਲਵਾਂ ਤੇ ਜਿਸ ਵੇਲੇ ਵਾਂ ਪਿੰਡ ਦੇ ਵਿੱਚ ਭਾਈ ਤਾਰਾ ਸਿੰਘ ਵਾਂ ਦੀ ਸ਼ਹਾਦਤ ਹੁੰਦੀ ਹੈ 1726 ਦੇ ਵਿੱਚ, ਉਸ ਸ਼ਹਾਦਤ ਦਾ ਕਾਰਨ ਪਤਾ ਕੀ ਸੀ ਕਿ ਉਸ ਵੇਲੇ ਨਸ਼ਹਿਰੇ ਦੇ ਚੌਧਰੀ ਸਾਹਿਬ ਰਾਏ ਦੀਆਂ ਘੋੜੀਆਂ ਨੇ ਸਿੱਖਾਂ ਦੀਆਂ ਫਸਲਾਂ ਉਜਾੜ ਦਿੱਤੀਆਂ ਸੀ। ਹੁਣ ਤੁਸੀਂ ਅੱਜ ਦੇ ਸੰਦਰਭ ਦੇ ਵਿੱਚ ਇਸ ਗੱਲ ਨੂੰ ਲਾ ਕੇ ਵੇਖਿਓ ਕਿ ਜਦੋਂ ਉਦੋਂ ਇੱਕ ਕਿਸਾਨ ਦੀਆਂ ਫਸਲਾਂ ਉਜਾੜੀਆਂ ਜਾਂਦੀਆਂ ਨੇ ਹਕੂਮਤ ਦੇ ਜ਼ਰ ਖਰੀਦ ਲੋਕਾਂ ਦੇ ਵੱਲੋਂ, ਤਾਂ ਕੌਮ ਦੇ ਅੰਦਰ ਰੋਹ ਕਿੰਨਾ ਪੈਦਾ ਹੁੰਦਾ ਹੈ। ਭਾਈ ਤਾਰਾ ਸਿੰਘ ਵਾਂ ਦੀ ਸ਼ਹਾਦਤ ਹੁੰਦੀ ਹੈ ਔਰ ਪਹਿਲੀ ਵਾਰੀ ਦਸੰਬਰ 1726 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ 1716 ਚ ਹੋ ਚੁੱਕੀ ਹੈ। 1726 ਦੇ ਵਿੱਚ ਪਹਿਲਾ ਸਰਬੱਤ ਖਾਲਸਾ ਹੁੰਦਾ ਹੈ ਜਿਸ ਦੇ ਵਿੱਚ
ਇਹ ਮਤੇ ਪਾਏ ਜਾਂਦੇ ਨੇ, ਇਹ ਐਲਾਨ ਕੀਤੇ ਜਾਂਦੇ ਨੇ ਕਿ ਹਕੂਮਤ ਦੇ ਖਜ਼ਾਨੇ ਨੂੰ ਲੁੱਟਿਆ ਜਾਵੇਗਾ, ਹਕੂਮਤ ਦੇ ਅਸਤਬਲ ਲੁੱਟੇ ਜਾਣਗੇ, ਹਕੂਮਤ ਦੇ ਹਥਿਆਰ ਲੁੱਟੇ ਜਾਣਗੇ ਤੇ ਜਿਹੜੇ ਮੁਖਬਰ ਨੇ ਉਹ ਸੋਧੇ ਜਾਣਗੇ। ਇਸ ਦਾ ਇਸ ਰੂਪ 'ਚ ਵਿਸ਼ਲੇਸ਼ਣ ਕਰਨ ਦੀ ਲੋੜ ਹੈ ਕਿ ਜਿਹੜਾ ਹਮਲਾ ਸੀ ਉਹ ਜ਼ਰਾਇਤ ਦੇ ਉੱਪਰ ਹੋਇਆ, ਖੇਤੀ ਦੇ ਉੱਪਰ ਹੋਇਆ, ਪਰ ਪੰਥਕ ਜਜ਼ਬਾਤਾਂ ਨੇ ਕਿਸ ਰੂਪ ਦੇ ਵਿੱਚ ਅੰਗੜਾਈ ਲਈ ਕਿ ਭਾਈ ਤਾਰਾ ਸਿੰਘ ਦੇ ਉਸੇ ਪਿੰਡ ਦੇ ਵਿੱਚ ਜਨਮਿਆ ਉਹ ਨੌਜਵਾਨ, ਜਿਸ ਨੌਜਵਾਨ ਦੀ ਮੈਂ ਗੱਲ ਕੀਤੀ ਹੈ ਭਾਈ ਜਗਰਾਜ ਸਿੰਘ, ਜਿਸ ਨੇ ਲਾਲ ਕਿਲੇ ਦੀ ਉਸ ਇੱਕ ਲੰਬੇ ਪੋਲ ਦੇ ਉੱਪਰ ਖਾਲਸਾਈ ਨਿਸ਼ਾਨ ਸਾਹਿਬ ਚਲਾ ਦਿੱਤਾ। ਮੈਂ ਮਾਨ ਸਾਹਿਬ ਨੇ ਤੁਹਾਡੇ ਨਾਲ ਸੰਬੋਧਿਤ ਹੋਣਾ ਹੈ ਤੇ ਮੈਂ ਫਿਰ ਤੁਹਾਨੂੰ ਇੱਕ ਬੇਨਤੀ ਕਰਾਂ ਕਿ ਸੰਦੀਪ ਸਿੰਘ ਸਿੱਧੂ ਦੀਆਂ ਜਿੰਨੀਆਂ ਯਾਦਾਂ ਮੇਰੇ ਕੋਲ ਤੇ ਸਰਦਾਰ ਅਜਮੇਰ ਸਿੰਘ ਹੋਣਾ ਦੇ ਕੋਲ ਨੇ, ਬਹੁਤ ਜ਼ਿਆਦਾ ਨੇ। ਸ਼ਾਇਦ ਕਿਤਾਬ ਲਿਖੀ ਜਾ ਸਕਦੀ ਹੈ ਔਰ ਮੈਂ ਲਿਖੂੰਗਾ ਵੀ ਜ਼ਰੂਰ। ਜਿਸ ਤਰ੍ਹਾਂ ਦੇ ਉਸਦੇ ਖਿਆਲ ਸੀ, ਮੈਨੂੰ ਇੰਝ ਲੱਗਦਾ ਸੀ ਕਿ ਉਹਦੇ ਖਿਆਲ ਵੀ ਕੋਟੇਸ਼ਨਸ ਨੇ। ਮੈਂ ਕਈ ਵਾਰੀ ਉਸ ਨੂੰ ਕਿਸੇ ਗੱਲ ਤੇ ਕਹਿਣਾ, ਮੈਨੂੰ ਭਾਜੀ ਅਜਮੇਰ ਸਿੰਘ ਹੋਣਾ ਨੇ ਫੋਨ ਕਰਨਾ ਉਦੋਂ ਕਿ ਦੀਪ ਨੂੰ ਸਮਝਾ ਕਾਹਲਾ ਚੱਲਦਾ ਹੈ। ਕਈ ਵਾਰੀ ਮੈਂ ਦੀਪ ਨੂੰ ਕਹਿਣਾ, ਮੈਂ ਕਹਿਣਾ ਦੀਪ ਭਾਜੀ ਦਾ ਸੁਨੇਹਾ ਆਇਆ ਸੀ, ਦੀਪ ਕਾਹਲਾ ਚੱਲਦਾ, ਤੂੰ ਸਮਝਾ। ਕਈ ਵਾਰੀ ਚਾਚਾ ਜੀ ਨੇ ਵੀ, ਚਾਚਾ ਜੀ ਬਿਧੀ ਸਿੰਘ ਹੋਣਾ ਨੇ ਵੀ ਕਹਿਣਾ ਉਦੋਂ ਕਿ ਦੀਪ ਨੂੰ ਤੂੰ ਸਮਝਾ। ਮੈਂ ਉਹਨੂੰ ਗੱਲ ਕਹਿ ਵੀ ਲੈਂਦਾ ਸੀ ਔਰ ਮੇਰੀ ਮੰਨ ਵੀ ਲੈਂਦਾ ਸੀ। ਤੇ ਉਹਨੇ ਮੈਨੂੰ ਕਈ ਵਾਰੀ ਪਤਾ ਕੀ ਕਹਿਣਾ, ਭਾਜੀ ਤੁਸੀਂ ਨਾ ਇਤਿਹਾਸ ਪੜ੍ਹ ਕੇ ਆਪ ਵੀ ਠੰਡੇ ਜੇ ਹੋ ਗਏ ਹੋ, ਤੁਸੀਂ ਮੈਨੂੰ ਕਹਿੰਦੇ ਹੋ ਸਬਰ ਕਰ। ਮੈਨੂੰ ਕਈ ਵਾਰੀ ਇੰਜ ਲੱਗਦਾ ਹੈ ਕਿ ਬਹੁਤਾ ਸਬਰ ਵੀ ਕਾਇਰਤਾ ਦਾ ਰੂਪ ਹੋ ਜਾਂਦਾ ਹੈ। ਸੋ ਉਹਦੀਆਂ ਜਿਹੜੀਆਂ ਕੱਲੀਆਂ ਗੱਲਾਂ ਸੀ ਨਾ, ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਸੁਨੇਹਾ ਦਿੰਦੀਆਂ ਸੀ। ਦੀਪ ਜਦੋਂ ਕਿਸੇ ਗੱਲ ਦੇ ਉੱਪਰ, ਅਸੀਂ ਅਕਸਰ ਜਦੋਂ ਕੋਈ ਡਿਬੇਟ ਕਰਦੇ ਸੀ, ਕਿਸੇ ਗੱਲ ਦੇ ਉੱਪਰ ਚਰਚਾ ਹੁੰਦੀ ਸੀ, ਮਨਦੀਪ ਉਹਨਾਂ ਦੇ ਬ੍ਰਦਰ ਕੋਲ ਨੇ, ਘਰ ਦੇ ਵਿੱਚ ਇੱਕ ਦਿਨ ਸਾਡੀ ਬੜੀ ਲੰਬੀ ਚਰਚਾ ਹੋਈ। ਮੈਂ ਬੈਠਾ ਸੀ, ਸਰਦਾਰ ਅਜਮੇਰ ਸਿੰਘ ਬੈਠੇ ਸੀ ਤੇ ਸੰਦੀਪ ਸਿੰਘ ਸਿੱਧੂ ਆਪ ਬੈਠਾ ਸੀ। ਸਾਡੀ ਚਰਚਾ ਦਾ ਵਿਸ਼ਾ ਸੀ ਕੌਨਸ਼ੀਅਸ ਤੇ ਅਨਕੌਨਸ਼ੀਅਸ ਮਾਈਂਡ, ਕਿ ਸਿੱਖ ਦੇ ਅਵਚੇਤਨ ਮਨ ਦੇ ਵਿੱਚ ਸਟੇਟਹੁੱਡ ਦੀ, ਰਾਜ ਦੀ ਗੱਲ ਜਿਹੜੀ ਇੱਥੇ ਅਸੀਂ ਪ੍ਰਗਟ ਰੂਪ 'ਚ ਕਰਦੇ ਹਾਂ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ, ਉਹ ਕਿਵੇਂ ਪਈ ਹੈ, ਉਹ ਕਿਵੇਂ ਪ੍ਰਗਟ ਹੁੰਦੀ ਹੈ, ਉਸ ਨੂੰ ਭਵਿੱਖ ਦੇ ਵਿੱਚ ਕਿਵੇਂ ਦ੍ਰਿਸ਼ਮਾਨ ਕੀਤਾ ਜਾ ਸਕਦਾ, ਉਸ ਵਿਸ਼ੇ ਦੇ ਉੱਪਰ ਸਾਡੀ ਬੜੀ ਲੰਬੀ ਚੌੜੀ ਗੱਲਬਾਤ ਹੋਈ। ਸੋ ਗੱਲਾਂ ਕਰਨ ਵਾਲੀਆਂ ਬਹੁਤ ਨੇ। ਔਰ ਮੈਂ ਆਪਣੀ ਜ਼ਿੰਦਗੀ 'ਚ, ਮੈਨੂੰ ਨਹੀਂ ਸੀ ਪਤਾ ਉਹ ਦੀਪ ਦੇ ਆਖਰੀ ਦਿਨ ਨੇ, ਪਰ ਆਖਰੀ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਸਤਿਕਾਰ ਉਸਨੇ ਮਾਨ ਸਾਹਿਬ ਨੂੰ ਦਿੱਤਾ ਹੈ, ਜਿਸ ਤਰ੍ਹਾਂ ਉਹਦੇ ਮਨ ਦੇ ਵਿੱਚ ਮਾਨ ਸਾਹਿਬ ਦੇ ਪ੍ਰਤੀ ਇੱਜ਼ਤ ਸੀ, ਪਿਆਰ ਸੀ, ਸਤਿਕਾਰ ਸੀ, ਉਹ ਵੀ ਇੱਕ ਵਿਲੱਖਣ ਹੀ ਸੀ। ਉਹ ਜਦੋਂ ਅਕਸਰ ਕਹਿੰਦਾ ਸੀ ਨਾ ਕਿ ਕਲਾ ਵਰਤਦੀ ਹੈ, ਤੇ ਸਾਡੇ ਬਹੁਤ ਲੋਕੀ ਜਿਹੜੀ ਇਹਦੀ ਵਿਰੋਧਤਾ ਕਰਦੇ ਸੀ ਨਾ, ਉਹ ਕਲਾ ਨੂੰ ਕਰਾਮਾਤ ਨਾਲ ਜੋੜ ਕੇ ਵੇਖਦੇ ਸੀ। ਉਹ ਕਦੀ ਨਹੀਂ ਸੀ ਇਹ ਵੇਖਦੇ ਕਿ ਜਦੋਂ ਅਸੀਂ ਗੁਰੂ ਦੀ ਹਜ਼ੂਰੀ 'ਚ ਕਹਿੰਦੇ ਨਾਨਕ ਨਾਮ ਚੜ੍ਹਦੀ ਤੇਰੇ ਭਾਣੇ, ਜਿਹੜੀ ਚੜ੍ਹਦੀ ਕਲਾ ਹਾਇਰ ਸਪਿਰਿਟਸ ਨੇ, ਇਹ ਤੇ ਮਨੁੱਖ ਦੀ ਆਤਮਿਕ ਅਵਸਥਾ ਦੀ ਉੱਚ ਉਡਾਰੀ ਦੀ ਗੱਲ ਹੈ, ਰੂਹਾਨੀਅਤ ਦੀ ਗੱਲ ਹੈ। ਜਦੋਂ ਕਲਾ ਵਾਪਰਨ ਦੀ ਗੱਲ ਕਰਦਾ ਸੀ ਤੇ ਇਹ ਕੋਈ ਕਰਾਮਾਤ ਨਹੀਂ ਸੀ, ਉਹ ਇਹੀ ਵਰਤਾਰਾ ਸੀ ਕਿ ਜਦੋਂ ਕੌਮ ਦੀ ਰੂਹਾਨੀਅਤ ਸਮੂਹਿਕ ਤੌਰ ਤੇ ਸਾਰਿਆਂ ਦੇ ਵਿੱਚ ਵਿਚਰਦੀ ਹੈ ਤਾਂ ਇਹੀ ਜਿਹੜੀ ਹੈ ਕਲਾ ਹੁੰਦੀ ਹੈ। ਸੋ ਮਾਨ ਸਾਹਿਬ ਦੇ ਸੰਬੋਧਿਤ ਹੋਣ ਤੋਂ ਪਹਿਲਾਂ ਸਾਡੇ ਬਹੁਤ ਹੀ ਪਿਆਰੇ ਵਿਛੜ ਚੁੱਕੇ ਵੀਰ ਸੰਦੀਪ ਸਿੰਘ ਸਿੱਧੂ, ਉਹਨਾਂ ਦੇ ਧਰਮ ਪਤਨੀ ਨਮਰਤਾ ਸਿੱਧੂ, ਉਹਨਾਂ ਦੀ ਬੇਟੀ ਰੈਨਾ ਸਿੱਧੂ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਚਾਚਾ ਜੀ ਬਿਧੀ ਸਿੰਘ ਜੀ, ਉਹਨਾਂ ਦੇ ਭਰਾ ਮਨਦੀਪ ਸਿੰਘ, ਉਹਨਾਂ ਦਾ ਛੋਟਾ ਬ੍ਰਦਰ ਸਿਮਰਜੀਤ ਜਾਂ ਸਿਮਰਦੀਪ, ਅਸੀਂ ਨਹੀਂ ਜਾਣਦੇ, ਸਿਮਰ ਹੀ ਕਹਿੰਦੇ ਆ ਛੋਟਾ ਹੋਣ ਕਰਕੇ। ਉਹਨਾਂ ਨੂੰ ਜੋ ਕੁਝ ਦੀਪ ਸਿੱਧੂ ਨੇ ਇੰਨੇ ਥੋੜੇ ਸਮੇਂ ਦੇ ਵਿੱਚ, ਵੇਖੋ ਇਹ ਤੁਹਾਡੇ ਸਾਹਮਣੇ ਵੀ ਤੁਸੀਂ ਇਸ ਵਰਤਾਰੇ ਨੂੰ ਵੇਖਿਆ ਹੈ ਕਿ 1 ਸਾਲ ਦਾ ਸਮਾਂ, ਮੈਨੂੰ ਲੱਗਦਾ ਖੋਸਾ ਸਾਹਿਬ ਤੇ ਮੈਂ ਇੱਕ ਦਿਨ ਗੱਲ ਕਰ ਰਹੇ ਸੀ, ਜਿਸ ਦਿਨ ਦੀਪ ਸਿੱਧੂ ਐਕਸੀਡੈਂਟ ਦੇ ਵਿੱਚ ਸਾਡੇ ਤੋਂ ਜੁਦਾ ਹੋ ਜਾਂਦਾ ਹੈ, ਉਹ ਉਹੀ ਤਰੀਕ ਸੀ ਜਿਸ ਦਿਨ ਉਸ ਦੀ ਅਦਾਲਤ 'ਚ ਪਹਿਲੀ ਪੇਸ਼ੀ ਸੀ ਦਿੱਲੀ ਵਿਖੇ। ਉਸ ਦਿਨ ਹੀ ਅਸੀਂ ਇਕੱਠੇ ਹੋਏ ਸੀ ਅਦਾਲਤ ਦੇ ਵਿੱਚ। ਤੇ ਮੈਂ ਮਾਨ ਸਾਹਿਬ ਦੇ ਤੁਹਾਡੇ ਨਾਲ ਸੰਬੋਧਿਤ ਹੋਣਾ, ਉਹਨਾਂ ਤੋਂ ਪਹਿਲਾਂ ਸਿੱਖ ਫੈਡਰੇਸ਼ਨ ਜਰਮਨੀ, ਭਾਈ ਗੁਰਮੀਤ ਸਿੰਘ ਖਨਿਆਣ, ਭਾਈ ਰਘਬੀਰ ਸਿੰਘ ਹੋਣੀ, ਜਿਨ੍ਹਾਂ ਦੇ ਮਨ ਦੇ ਵਿੱਚ ਇੱਕ ਗੱਲ ਹੁੰਦੀ ਸੀ ਹਮੇਸ਼ਾ, ਉਹਨਾਂ ਨੇ ਮੇਰੇ ਨਾਲ ਬਹੁਤ ਪਿਆਰ ਸੀ ਉਹਨਾਂ ਦਾ। ਜਦੋਂ ਉਹ ਦੀਪ ਸਿੱਧੂ ਦੇ ਬਾਰੇ ਗੱਲ ਕਰਦੇ ਸੀ ਤੇ ਕਹਿੰਦੇ ਸੀ ਉਹ ਕਿਵੇਂ ਦਾ ਜਥੇਬੰਦਕ ਢਾਂਚਾ ਚਾਹੁੰਦਾ ਹੈ, ਤਾਂ ਮੈਂ ਚਾਹੁੰਦਾ ਸੀ ਕਿ ਉਹ ਜਥੇਬੰਦਕ ਢਾਂਚਾ ਇਵੇਂ ਦਾ ਚਾਹੁੰਦਾ ਹੈ ਕਿ ਪੰਜਾਬ ਦਾ ਹਰ ਨੌਜਵਾਨ ਪੰਜਾਬ ਦਾ ਵਾਰਿਸ ਹੋਵੇ। ਤੇ ਉਹਨਾਂ ਦੇ ਵੱਲੋਂ ਜਿਹੜਾ 골ਡ ਮੈਡਲ ਹੈ ਵਾਰਿਸ ਪੰਜਾਬ ਦਾ, ਉਹ ਮਾਤਾ ਜੀ ਵਾਸਤੇ ਭੇਜਿਆ ਗਿਆ। ਪਰਿਵਾਰ ਅਸੀਂ ਸਾਰੇ ਨੂੰ ਬੁਲਾ ਲਿਆ ਤੇ ਮੈਂ ਬੇਨਤੀ ਕਰੂੰਗਾ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਹੁਣਾਂ ਨੂੰ ਉਹ ਆ ਜਾਣ
ਸਾਡੇ ਨਾਲ ਹੋ ਕੇ ਉਹ ਮਾਤਾ ਜੀ ਨੂੰ ਵਾਰਿਸ ਪੰਜਾਬ ਦਾ ਸੰਦੀਪ ਸਿੱਧੂ ਦੀ ਯਾਦ ਦੇ ਵਿੱਚ ਉਹ 골ਡ ਮੈਡਲ ਜਿਹੜਾ ਉਹ ਦੇਣ ਤੇ ਉਹਨਾਂ ਦੇ ਪਰਿਵਾਰ ਔਰ ਬੱਚੀ ਨੂੰ ਸਿਰਪਾਓ ਭੇਟ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਦੇ ਨਾਲ ਬਾਬਾ ਜੀ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਉਹਨਾਂ ਦੇ ਨਾਲ ਇਸ ਮੌਕੇ ਦੇ ਉੱਪਰ ਖੜੇ ਹੋਣਗੇ ਜੀ। बहुत ही सत्कारयोग गुरु रूप गुरु सारे खालसा जी, हुण मैं बेनती करांगा। मैं फिर भी कहा सी कि जिन्हां नूं अज असीं कौम दे बुढ़े जरनैल दे नाम दे नाल जाणदे हां, एक लंबी लड़ाई उहदे च बड़े उतरा बड़े चढ़ा उन्हां ने जिंदगी दे विच वेखे ते उन्हां दे विरोधी भी ये गल कहण नूं मजबूर ने कि मान साहब दे मन अंदर संघर्ष दे प्रति किवें दी दृढ़ता है, अपने अकीदे के प्रति अपने निशाने के प्रति किवें दी निष्ठा है कि इन्ना कुछ उन्हां दे नाल वापरिया है, उस दे बावजूद भी वो अपने निश्चय के प्रति अपने अकीदे के प्रति पूरी तरह दे नाल दृढ़ रहे। उन्हां ने अपने अकीदे नूं डोलण नहीं दिता। नहीं तो तुसीं वेखदे हो कि हर 5 साल के बाद राजनीतिक लोग अपनियां पार्टियां बदलते हैं, कोई किसी पार्टी चला जाता है, कोई किसी पार्टी चला जाता है। मान साहब के जिहड़े हत्थीं लाए बूटे सी बहुत सारे वो भी छड्ड के चले गए, पर मान साहब एक ऐसी शख्सियत जिहड़े शुरू तो लैके हुण तक अपनी विचारधारा के उपर अपने अकीदे के उपर अडोलता के नाल खड़े हुए ने। सो हुण मैं बेनती करूँगा सरदार सिमरनजीत सिंह मान प्रधान श्रोमणी अकाली दल अमृतसर, गुरु पातशाह बख्शिश करन, इन्हां दी जित की खबर भी साडे तक पहुँचे तो मैनूं लगता है कि उस विछड़ी हुई रूह नूं ये बहुत वड्डी एक आत्मिक शांति वाली गल होवेगी कि जिस शख्सियत के वास्ते सरदार दीप सिद्धू प्रचार करने के वास्ते गया, जिसने मीडिया दे विच इस तरह के नाल मान साहब की सारी पेशकारी की, किरपा करके शांति बख्शिश करो। हुण मान साहब नूं सुनो, उन्हां दे की वलवले ने, आखिर दे उपर दीप सिद्धू दे नाल उन्हां दा किवें दा रिश्ता बनिया, किवें दीयां गल्लां बातां होईयां, किन्ना क असर महसूस हुंदा है, जां दीप सिद्धू दे उन्हां बोलां तो नौजवानी किन्नी क प्रभावित सी कि ये गल मीडिया नूं भी कहनी पैगी कि दीप सिद्धू दे उस खेत्र दे विच आउण दे नाल सारे ही सियासी समीकरण जिहड़े ने वो बदल गए ने। मेरे बहुत ही सत्कारयोग सरदार सिमरनजीत सिंह मान। सत्कारयोग
ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਕੌਮ ਦੇ ਲਈ ਜਿੰਨੇ ਵੀ ਮਨੁੱਖੀ ਅਧਿਕਾਰਾਂ ਦੀ ਕਦਰ ਕਰਦੇ ਹੈ, ਸਰਦਾਰ ਦੀਪ ਸਿੰਘ ਸਿੱਧੂ ਦਾ ਪਰਿਵਾਰ ਤੇ ਸਾਰੀ ਕੌਮ ਦੇ ਲਈ ਅੱਜ ਬਹੁਤ ਵੱਡਾ ਸੋਗ ਦਾ ਦਿਹਾੜਾ ਹੈ। ਅੱਜ ਆਪਾਂ ਨੇ ਉਹਨਾਂ ਦੀ ਅਰਦਾਸ ਕਰਨੀ ਹੈ ਜਿਹੜੇ ਇਹੋ ਜਿਹੇ ਯੋਧੇ ਸੂਰਵੀਰ ਹੁੰਦੇ ਆ, ਉਹਨਾਂ ਦੀ ਕਦੇ ਵੀ ਅੰਤਮ ਅਰਦਾਸ ਨਹੀਂ ਹੋਇਆ ਕਰਦੀ। ਜਦੋਂ ਵੀ ਤੁਸੀਂ ਇਹੋ ਜਿਹੇ ਸੂਰਮੇ ਨੂੰ ਯਾਦ ਕਰੋਗੇ ਤਾਂ ਤੁਹਾਡੇ ਮਨ ਦੇ ਵਿੱਚ ਉਸੇ ਵੇਲੇ ਅਰਦਾਸਾਂ ਹੁੰਦੀਆਂ ਰਹਿਣਗੀਆਂ। ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਸਾਡੇ ਯੁੱਗ ਦੇ ਵਿੱਚ ਜਦੋਂ ਯਾਦ ਕਰਦੇ ਹਾਂ ਤੇ ਅਰਦਾਸ ਹੁੰਦੀ ਹੈ। ਸਰਦਾਰ ਦੀਪ ਸਿੰਘ ਨੇ ਬਹੁਤ ਕੁਝ ਆਪਣੀ ਛੋਟੀ ਉਮਰ ਦੇ ਵਿੱਚ ਹਾਸਲ ਕੀਤਾ। ਜਦੋਂ ਸਿੱਖ ਕੌਮ ਆਪਣੀ ਆਜ਼ਾਦੀ ਦਾ ਜੰਗ ਲੜ ਰਹੀ ਸੀ, ਉਸ ਵੇਲੇ ਇਹਨਾਂ ਦੇ ਪਰਿਵਾਰ ਨੂੰ ਬੜਾ ਕਸ਼ਟ ਝੱਲਣਾ ਪਿਆ। ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਪੁਲਿਸ ਤੇ ਫੌਜ ਵਾਹ ਦਿੰਦੀ ਸੀਗੀ ਔਰ ਕੋਈ ਇਹਨਾਂ ਦੇ ਪਰਿਵਾਰ ਨੂੰ ਜ਼ਮੀਨ ਦੇ ਵਿੱਚ ਫਸਲ ਨਹੀਂ ਸੀ ਕਰਨ ਦਿੰਦੇ। ਤੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਬਹੁਤ ਭੀੜੇ ਸਮੇਂ ਦੇ ਵਿੱਚ ਗੁਜ਼ਰੇ ਨੇ। ਸਰਦਾਰ ਦੀਪ ਸਿੰਘ ਨੂੰ ਜਿੱਥੇ ਮੈਂ ਪੜ੍ਹਿਆ ਬਿਸ਼ਪ ਕਾਟਨ ਸਕੂਲ ਸਿਮਲੇ ਦੇ ਵਿੱਚ ਪਾਤਾ ਸੀ, ਕਿਉਂ ਕਰਕੇ ਇਸ ਪਰਿਵਾਰ ਦਾ ਪਿੱਛਾ ਹਕੂਮਤ ਹਿੰਦੂਤਵਾ ਦੀ ਨਹੀਂ ਸੀ ਛੱਡਦੀ। ਇਹਨਾਂ ਦੀ ਪੜ੍ਹਾਈ ਲਿਖਾਈ ਬਹੁਤ ਵੱਡੀ ਹੋਈ ਹੈ। ਇਹ ਲੰਡਨ ਵਲਾਇਤ ਦੇ ਕਿੰਗਸ ਕਾਲਜ ਦੇ ਵਿੱਚ ਇਹਨਾਂ ਨੇ ਉੱਚੀ ਪੜ੍ਹਾਈ ਕੀਤੀ ਤੇ ਵਕਾਲਤ ਦੀ ਡਿਗਰੀ ਹਾਸਲ ਕੀਤੀ। ਸਾਡੀ ਕੌਮ ਦੇ ਵਿੱਚ ਕੋਈ ਵੀ ਏਡਾ ਵੱਡਾ ਵਕੀਲ ਜਿਹੜਾ ਹਾਰਵਰਡ ਯੂਨੀਵਰਸਿਟੀ ਤੋਂ ਜਾਂ ਕਿੰਗਸ ਕਾਲਜ ਤੋਂ ਵਕਾਲਤ ਕਰਕੇ ਆਏ, ਉਹ ਸਾਡੇ ਵਿੱਚ ਸਿੱਖ ਕੌਮ ਦੀ ਸੇਵਾ ਕਰਨ ਦੇ ਲਈ ਨਹੀਂ ਉਤਰਦਾ। ਇਹ ਇੱਕ ਬੜੀ ਵੱਡੀ ਘਾਟ ਹੈ। ਉਹ ਘਾਟ ਕੀ ਹੈ? ਸਿੱਖ ਕੌਮ ਮਹਿਸੂਸ ਕਰੂਗੀ ਕਿ 1947 ਦੇ ਵਿੱਚ ਬਹੁਤ ਵੱਡੇ ਵੱਡੇ ਵਕੀਲ ਸਾਡੇ ਹਿੰਦੂਆਂ ਦੇ ਸੀਗੇ, ਗਾਂਧੀ ਤੇ ਨਹਿਰੂ, ਜਿਨ੍ਹਾਂ ਨੇ ਵਕਾਲਤ ਲੰਡਨ ਤੇ ਵਲਾਇਤ ਤੋਂ ਕਰਕੇ ਆਏ ਸੀਗੇ। ਦੂਜੇ ਪਾਸੇ ਮੁਸਲਮਾਨਾਂ ਦੇ ਵਕੀਲ ਮੁਹੰਮਦ ਅਲੀ ਜਿੰਨਾ ਸੀ, ਉਹ ਵੀ ਲੰਡਨ ਵਲਾਇਤ ਤੋਂ ਵਕਾਲਤ ਕਰਕੇ ਆਏ ਸੀ। ਜਿਹੜੀਆਂ ਗੱਲਾਂ ਅੰਗਰੇਜ਼ਾਂ ਦੇ ਰਾਜ ਨੂੰ ਛੱਡਣ ਦੀਆਂ ਹੋਈਆਂ ਤੇ ਉਸ ਤੋਂ ਬਾਅਦ ਕੀ ਹੋਣਾ, ਹਿੰਦੂ ਦੇ ਵਕੀਲਾਂ ਨੇ
ਤੇ ਮੁਸਲਮਾਨਾਂ ਦੇ ਵਕੀਲਾਂ ਨੇ ਟੇਬਲ ਦੇ ਉੱਤੇ ਬੈਠ ਕੇ ਬਹਿਸ ਕਰਕੇ ਆਪਣੀ ਕੌਮਾਂ ਦੇ ਹੱਕ ਲੈ ਲਏ। ਹਿੰਦੂ ਨੂੰ ਇੰਡੀਆ ਮਿਲ ਗਿਆ, ਮੁਸਲਮਾਨ ਨੂੰ ਪਾਕਿਸਤਾਨ ਮਿਲ ਗਿਆ। ਪਰ ਜੇ ਉਸ ਦਿਨ ਸਾਡੇ ਕੋਲੇ ਸਰਦਾਰ ਦੀਪ ਸਿੰਘ ਵਰਗਾ ਵਿਲਾਇਤ ਦਾ ਪੜ੍ਹਿਆ ਹੋਇਆ ਵਕੀਲ ਉੱਥੇ ਮੇਜ਼ ਤੇ ਬੈਠਾ ਹੁੰਦਾ ਤਾਂ ਅੱਜ ਹਿੰਦੁਸਤਾਨ ਦਾ ਨਕਸ਼ਾ ਹੋਰ ਹੋਣਾ ਸੀ। ਤੀਜਾ ਮੁਲਕ ਸਾਡਾ ਹੋਣਾ ਸੀ। ਅੰਗਰੇਜ਼ਾਂ ਤੋਂ ਬਾਅਦ ਔਰ ਉਸ ਤੋਂ ਪਹਿਲਾਂ ਨਹਿਰੂ ਤੇ ਗਾਂਧੀ ਨੇ ਸਾਡੇ ਆਗੂਆਂ ਨੂੰ ਵਾਅਦੇ ਕੀਤੇ ਕਿ ਤੁਸੀਂ ਸਾਡੇ ਨਾਲ ਮਿਲ ਜਾਓ ਤੇ ਅਸੀਂ ਤੁਹਾਨੂੰ ਆਜ਼ਾਦੀ ਤੋਂ ਬਾਅਦ ਇੱਕ ਇਹੋ ਜਿਹਾ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਆਗੂ ਧੋਖੇ ਦੇ ਵਿੱਚ ਆ ਕੇ ਇਹਨਾਂ ਲੀਡਰਾਂ ਦੇ ਉੱਤੇ ਵਿਸ਼ਵਾਸ ਕਰ ਗਏ। ਜਦ ਅੰਗਰੇਜ਼ ਰਾਜ ਸੀਗਾ ਆਪਾਂ ਸਾਰੇ ਹਿੰਦੂ ਮੁਸਲਿਮ ਸਿੱਖ ਅੰਗਰੇਜ਼ ਦੇ ਗੁਲਾਮ ਸੀ। ਪਰ 1947 ਤੋਂ ਬਾਅਦ ਸਿੱਖ ਜਿਹੜੇ ਪਾਕਿਸਤਾਨ ਦੇ ਵਿੱਚ ਵੱਸਦੇ ਹੈ ਉਹ ਮੁਸਲਮਾਨ ਦੇ ਗੁਲਾਮ ਹੈ। ਜਿਹੜੇ ਇੱਥੇ ਅਸੀਂ ਇੰਡੀਆ ਦੇ ਵਿੱਚ ਵੱਸਦੇ ਹਾਂ ਅਸੀਂ ਹਿੰਦੂ ਦੇ ਗੁਲਾਮ ਹੈ। ਸਾਡੇ ਕੋਲੋਂ ਆਜ਼ਾਦੀ ਚਲੀ ਗਈ ਹੈ। ਜਿਹੜੇ ਸਮੇਂ ਦੇ ਵਿੱਚ ਦੀਪ ਸਿੰਘ ਸੰਧੂ ਨੂੰ ਪੈਦਾ ਨਹੀਂ ਕੀਤਾ ਪਰ ਉਹ ਸਮਾਂ ਅੱਜ ਦਾ ਵੀ ਹੈ ਜਿੱਥੇ ਅਸੀਂ ਲੜ ਰਹੇ ਹਾਂ ਕਿ ਅਸੀਂ ਆਜ਼ਾਦ ਹੋਈਏ। ਉਹਦੇ ਵਿੱਚ ਸਰਦਾਰ ਦੀਪ ਸਿੰਘ ਸਿੱਧੂ ਨੇ ਬਹੁਤ ਵੱਡੇ ਕੰਮ ਕੀਤੇ ਹੈ ਔਰ ਲਿਖਤ ਪੜ੍ਹਤ ਦੇ ਵਿੱਚ ਸਮਝਾਇਆ ਕਿ ਕਿਹੜੀ ਤਰੀਕੇ ਦੇ ਨਾਲ ਕਿਹੜੇ ਕਾਨੂੰਨ ਦੇ ਤਹਿਤ ਅਸੀਂ ਅੱਗੇ ਚੱਲ ਕੇ ਆਪਣੀ ਆਜ਼ਾਦੀ ਲੈ ਸਕਦੇ ਹਾਂ। ਮੇਰੇ ਨਾਲ ਬਹੁਤ ਗਹਿਰੀਆਂ ਗੱਲਾਂ ਹੋਈਆਂ ਕਿਉਂ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਸੋਚ ਉਸ ਨੂੰ ਲੈ ਕੇ ਸਾਡੀ ਪਾਰਟੀ 1984 ਤੋਂ ਬਾਅਦ ਤੁਸੀਂ ਬੋਲਣਾ ਬੈਠੋ 1984 ਤੋਂ ਬਾਅਦ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਸੋਚ ਦੇ ਉੱਤੇ ਚੱਲ ਰਹੇ ਹਾਂ ਤੇ ਸਰਦਾਰ ਦੀਪ ਸਿੰਘ ਸਿੱਧੂ ਨੇ ਵੀ ਉਹੀ ਸੋਚ ਅਪਣਾ ਲਈ ਸੀ ਔਰ ਇਹਨਾਂ ਦੀ ਲਿਆਕਤ ਦੇ ਨਾਲ ਅਸੀਂ ਬੜੇ ਵੱਡੇ ਕਦਮ ਪੱਟ ਦੇਣੇ ਸੀਗੇ। 26 ਜਨਵਰੀ ਨੂੰ ਜਦੋਂ ਸਰਦਾਰ ਦੀਪ ਸਿੰਘ ਨੇ ਲਾਲ ਕਿਲੇ ਦੇ ਉੱਤੇ ਝੰਡਾ ਚੜਵਾਇਆ ਜਗਰਾਜ ਸਿੰਘ ਵਾਹ ਪਿੰਡ ਦਾ ਇੱਕ ਨੌਜਵਾਨ ਸੀ ਜਿਸ ਨੇ ਸਰਦਾਰ ਦੀਪ ਸਿੰਘ ਦੇ ਹੁਕਮ ਦੇ ਉੱਤੇ ਚੜ੍ਹ ਕੇ ਆਪਣਾ ਨਾਂ ਨਿਸ਼ਾਨ ਉੱਥੇ ਚੜਾਤਾ। ਇਸ ਤੋਂ ਪਹਿਲਾਂ ਬਾਬਾ ਬਘੇਲ ਸਿੰਘ ਨੇ
43 ਦੇ ਵਿੱਚ ਲਾਲ ਕਿਲੇ ਦੇ ਵਿੱਚ ਕਿਲਾ ਚੜਾਇਆ ਸੀ। ਸੋ ਜੋ ਸਰਦਾਰ ਦੀਪ ਸਿੰਘ ਨੇ 26 ਜਨਵਰੀ ਨੂੰ ਜਿੱਦਣ ਸੰਵਿਧਾਨ ਇੰਡੀਆ ਦਾ ਲਾਗੂ ਹੋਇਆ, ਉਸ ਦਿਨ ਨਿਸ਼ਾਨ ਸਾਹਿਬ ਚੜਾਉਣਾ ਇੱਕ ਇਤਿਹਾਸ ਦੇ ਵਿੱਚ ਮਤਲਬ ਰੱਖੂਗਾ ਕਿ ਸਿੱਖ ਗੁਲਾਮ ਨਹੀਂ ਹੈ। ਜਿਹੜਾ ਸੰਵਿਧਾਨ ਬਣਿਆ ਸੀ, ਸੰਵਿਧਾਨ ਬਣਾਉਣ ਵਾਲੀ ਕਮੇਟੀ ਦੇ ਵਿੱਚ 2 ਵਕੀਲ ਸੀ, ਸਰਦਾਰ ਹੁਕਮ ਸਿੰਘ ਤੇ ਭੁਪਿੰਦਰ ਸਿੰਘ ਮਾਨ। ਜਦੋਂ ਉਹਨਾਂ ਨੇ ਦੇਖਿਆ ਕਿ ਬਹੁਤ ਗਿਣਤੀ ਹਿੰਦੂਆਂ ਨੇ ਸਿੱਖਾਂ ਦੇ ਦਿੱਤੇ ਹੋਏ ਵਾਅਦੇ ਨਹਿਰੂ ਤੇ ਗਾਂਧੀ ਨੇ ਨਹੀਂ ਮੰਨੇ, ਫਿਰ ਸਾਡੇ ਸਿੱਖਾਂ ਵੱਲੋਂ ਇਹ ਸੰਵਿਧਾਨ ਦੇ ਉੱਤੇ ਦਸਤਖਤ ਨਹੀਂ ਹੋਏ। ਇਹ ਬਹੁਤ ਵੱਡੀ ਕਾਨੂੰਨੀ ਗੱਲ ਹੈ। तो मैं बहुत ज़्यादा दुख प्रगट किया कि जिदन सिद्धू साहब का अकाल चलाना होया। जरा चुप कर जो, जरा चुप कर जो प्लीज, फिर मैं पूरी गल नहीं कर सकूंगा, सारियां गल्लां नहीं दस सकूंगा जो होईयां सिख कौम दे नाल। सो जिदन एक्सीडेंट होया उहदे विच बहुत कुछ रह गया। उहदे विच साडे शक है कि ये हादसा कराया गया, क्यों करके जदों भाई दीप सिंह सिद्धू नूं गिरफ्तार किया सी, 3 दिन उन्हां नूं रोटी पानी नहीं दिता, सौण नहीं दिता। फिर इंडिया दीयां जिन्नियां भी खुफिया एजेंसियां इन्हां दी पुछगिछ करन आईयां, इन्हां ने उन्हां नाल धीरज दे नाल गल्लां कीतियां, पर जिहड़ी सिक्खी सोच सी उसनूं किसी दे अगे कुर्बान नहीं होण दिता। पर सब तो वड्डी चीज़ क्यों करके मैं पुलिस अफसर है, वो वड्डी चीज़ ये हुई कि दिल्ली का मुख कोतवाल डायरेक्टर जनरल ऑफ पुलिस जिहड़ा कि कदे भी किसी की पुछगिछ करन नूं नहीं आउंदा, वो भी सरदार सिद्धू की पुछगिछ करन दे लई आया और उसने कहा कि देख ये जिहड़ा मुल्क है ये बहुत ताकतवर मुल्क है, जिहड़ा इस मुल्क नूं तोड़न की कोशिश करूगा उसनूं ये मुल्क कदे नहीं करन दूंगा। सो मैं समझदा कि जिदन ये हादसा होया पिछे सरदार दीप सिंह की गड्डी दे सरकार की गड्डी लगी सी, जिहदे कोले टेलीफोन मोबाइल सीगे और ट्रक वाले कोले भी टेलीफोन मोबाइल सीगे। पिछली गड्डी के इशारे थे ट्रक ड्राइवर ने एडी जोर ने ब्रेकां मारियां कि सिद्धू साहब की गड्डी एकदम रुक नहीं सी सकती। उहदे टायरां दे निशान सड़क ते अजे भी खुब्बे हुए है। मैं पूछना चाहता कि जदों ट्रक दे अगे ना बंदा आया, ना जानवर आया, ना मोटर आई, फिर ट्रक ड्राइवर ने
ਇਹ ਬ੍ਰੇਕਾਂ ਕਿਉਂ ਮਾਰੀਆਂ ਇੱਕਦਮ? ਤੇ ਸਰਦਾਰ ਸਿੱਧੂ ਦੇ ਜਿਸਮ ਦੇ ਉੱਤੇ ਕੋਈ ਖਾਸ ਸੱਟਾ ਨਹੀਂ ਸੀ, ਪਰ ਮੱਥੇ ਦੇ ਵਿਚਕਾਰ ਇੱਕ ਵੱਡਾ ਸਰਾਖ ਸੀਗਾ, ਜਿਹਦਾ ਮਤਲਬ ਹੈ ਕਿ ਇਹਨਾਂ ਦੀ ਅਕਾਲ ਚਲਾਣਾ ਕਿਸੇ ਤਰ੍ਹਾਂ ਕਰਾਇਆ ਗਿਆ। ਟਰੱਕ ਦੇ ਵਿੱਚ ਸਰੀਆ ਨਹੀਂ ਸੀ ਲੱਦਿਆ ਗਿਆ। ਜੇ ਸਰੀਆ ਹੁੰਦਾ ਤਾਂ ਮੈਂ ਸਮਝਦਾ ਕਿ ਇਹਨਾਂ ਦੇ ਸਿਰ ਦੇ ਵਿੱਚ ਸਰੀਆ ਖੁੱਭਿਆ। ਜਦੋਂ ਸਰੀਆ ਹੈ ਨਹੀਂ ਸੀ, ਫਿਰ ਇੱਡਾ ਵੱਡਾ ਸਰਾਖ ਸਿਰਫ ਮੱਥੇ ਦੇ ਉੱਤੇ ਕਿਉਂ ਹੋਇਆ? ਇਹ ਜਿਹੜੀ 1947 ਤੋਂ ਬਾਅਦ ਹਿੰਦੁਤਵਾ ਦੀ ਹੁਕੂਮਤ ਹੈ, ਇਹ ਇਹੋ ਜਿਹੇ ਕੰਮ ਕਰਦੀ ਹੈ। ਮੈਨੂੰ ਯਾਦ ਹੈ ਕਿ ਇੱਕ ਬਹੁਤ ਪੜ੍ਹਿਆ ਲਿਖਿਆ ਆਕਸਫੋਰਡ ਯੂਨੀਵਰਸਿਟੀ ਦਾ ਅਖਬਾਰ ਨਵੀਸ ਪੱਤਰ ਲੇਖ ਸੀ, ਉਹਦਾ ਨਾਂ ਸੀ ਧਿਰਨ ਭਗਤ। ਉਸ ਨੇ ਜਦੋਂ 1984 ਤੋਂ ਬਾਅਦ ਰਾਜੀਵ ਗਾਂਧੀ ਦਾ ਰਾਜ ਆਇਆ, ਉਹਦਾ ਗ੍ਰਹਿ ਵਜ਼ੀਰ ਛੋਟਾ ਚਿਦੰਬਰਮ ਸੀਗਾ। ਉਸ ਵੇਲੇ ਅਫਗਾਨਿਸਤਾਨ ਦੇ ਉੱਤੇ ਕਬਜ਼ਾ ਸੋਵੀਅਤ ਰੂਸ ਦਾ ਹੋਇਆ ਸੀ। ਚਿਦੰਬਰਮ ਨੇ ਬਹੁਤ ਹਵਾਈ ਜਹਾਜ਼ਾਂ ਦੇ ਰਾਹੀਂ ਬੰਦੂਕਾਂ, ਗ੍ਰਨੇਡਾਂ, ਮਸ਼ੀਨ ਗੰਨਾਂ ਮੰਗਾਈਆਂ, ਤੇ ਇੱਕ ਬਾਬਾ ਬਿਰਸਾ ਸਿੰਘ ਹੁੰਦੇ ਸੀਗੇ, ਦਿੱਲੀ ਦੇ ਕੋਲੇ ਉਹਨਾਂ ਦੀ ਆਸ਼ਰਮ ਸੀ। ਇਹ ਅਸਲਾ ਉੱਥੇ ਲੈ ਕੇ ਗਏ, ਤੇ ਜਿਹੜੇ ਬਨੋਟੀ ਸਿੱਖ ਸੀਗੇ, ਬਾਬਾ ਬਿਰਸਾ ਸਿੰਘ ਦੇ ਡੇਰੇ ਦੇ ਵਿੱਚ ਉਹਨਾਂ ਨੂੰ ਸਿੱਖ ਮਰਿਆਦਾ ਸਿਖਾਈ ਜਾਂਦੀ ਸੀ ਕਿ ਕਿਹੜੇ ਕੱਪੜੇ ਪਾਉਣੇ ਹੈ, ਕਿਵੇਂ ਪਾਠ ਕਰਨਾ ਹੈ, ਕਿਵੇਂ ਸਿੱਖਾਂ ਦੀ ਮਰਿਆਦਾ ਰੱਖਣੀ ਹੈ। ਟ੍ਰੇਨਿੰਗ ਦੇ ਦੌਰਾਨ ਜਿਹੜੇ ਅਫਗਾਨਿਸਤਾਨ ਤੋਂ ਸ਼ਸਤਰ ਮੰਗਾਏ ਹੋਏ ਸੀ, ਉਹਨਾਂ ਦਾ ਵੀ ਇਸਤੇਮਾਲ ਕਰਨਾ ਉਹਨਾਂ ਨੂੰ ਸਿਖਾਇਆ। ਉਸ ਵੇਲੇ ਸਾਡਾ ਆਜ਼ਾਦੀ ਦਾ ਜੰਗ ਚੜ੍ਹਦੀ ਕਲਾ ਦੇ ਵਿੱਚ ਸੀਗਾ, ਪਰ ਇਹ ਜਿਹੜੇ ਘੁਸ ਬੈਠੀਏ ਬਾਬਾ ਬਿਰਸਾ ਸਿੰਘ ਦੇ ਡੇਰੇ ਦੇ ਵਿੱਚ ਟ੍ਰੇਨ ਹੋਏ ਸੀ, ਇਹਨਾਂ ਨੇ ਸਾਡੇ ਘਰਾਂ ਦੇ ਵਿੱਚ ਬਾਹਰ ਜਿਹੜੇ ਡੇਰੇ ਸੀ ਉਹਨਾਂ ਦੇ ਵਿੱਚ ਘੁਸਪੈਠ ਕਰਾਤੀ ਕਿ ਇਹ ਸਿੰਘ ਨੇ, ਤੇ ਇਹਨਾਂ ਨੇ ਉਹਨਾਂ ਘਰਾਂ ਦੇ ਵਿੱਚ ਜਾ ਕੇ ਜਿਹੜੀ ਬੀਬੀਆਂ ਦੀ ਬੇਅਦਬੀ ਕੀਤੀ। ਇਹਨਾਂ ਨੇ ਉਹ ਜਿਹੜਾ ਸਾਡਾ ਸਟਰਗਲ ਸੀਗਾ, ਜਦੋਜਹਿਦ, ਉਸ ਨੂੰ ਬਦਨਾਮ ਕਰਕੇ ਰੱਖਤਾ। ਤੇ ਜਿਹੜਾ ਧਿਰਨ ਭਗਤ ਨੇ ਬਾਹਰ ਦੇ ਮੁਲਕ ਦੇ ਨਿਊਜ਼ਪੇਪਰ ਦੇ ਵਿੱਚ ਆਪਣੀ ਰਿਪੋਰਟ ਦਿੱਤੀ ਸੀ ਕਿ ਅਫਗਾਨਿਸਤਾਨ ਤੋਂ ਅਸਲਾ ਮੰਗਾਇਆ ਗਿਆ, ਉਸ ਨੂੰ ਛੇਤੀ ਹੀ ਸ਼ੱਕੀ ਤਰੀਕੇ ਦੇ ਨਾਲ ਉਸ ਨੂੰ ਮਾਰ ਦਿੱਤਾ ਗਿਆ। ਮੈਂ ਉਹਦੀ ਇਨਕੁਆਇਰੀਆਂ ਦੇ ਲਈ ਜਿਹੜੇ ਦੁਨੀਆ ਭਰ ਦੇ ਅਖਬਾਰ ਨਵੀਸ ਹੈ, ਜਰਨਲਿਸਟ, ਉਹਨਾਂ ਨੂੰ ਸ਼ਿਕਾਇਤਾਂ ਕੀਤੀਆਂ ਕਿ ਧਿਰਨ ਭਗਤ ਦੀ ਤਫਤੀਸ਼ ਕੀਤੀ ਜਾਵੇ ਕਿ ਇਸ ਨੂੰ ਕਿਵੇਂ ਮੌਤ ਦੇ ਘਾਟ ਉਤਾਰਿਆ ਗਿਆ। ਪਰ ਸਾਧ ਸੰਗਤ ਜੀ, ਜਦੋਂ ਸਾਡਾ ਜ਼ੋਰ ਨਹੀਂ ਹੈ, ਨਾ ਅਸੀਂ ਆਪਣਾ ਜ਼ੋਰ ਅਜਮਾਉਣਾ ਚਾਹੁੰਦੇ ਹਾਂ, 1984 ਤੋਂ ਬਾਅਦ ਅਸੀਂ ਕੋਈ ਮੈਂਬਰ ਅਸੈਂਬਲੀ 'ਚ ਨਹੀਂ ਭੇਜਿਆ ਜਿਹੜਾ ਇਹ ਚੀਜ਼ਾਂ ਪੁੱਛੇ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਸੰਸਕਾਰ ਕਿੱਥੇ ਹੋਇਆ, ਕਿੱਥੇ ਭੋਗ ਪਿਆ,
कित्थे फुल पे बिल्कुल उजाड़ होया पिया ये किहदा कसूर है साडा क्यों करके वोट असी पाउंदे हैं तो तुसी समझो कि वोट की कितनी कीमत है उस अखबार नवीस की अज तक भी जिवें मैनू शक है दीप सिंह दा अकाल चलाना करन दा ओदा भी मैनू दुख ते मैं समझना चाहुंदा कि उस नूं क्यों मारिया गया। सन 2000 चेते करो अमरीका दा प्रेजिडेंट क्लिंटन आए सीगे कश्मीर दे विच एक सिखां दा नरोल पिंड चिट्ठी सिंहपुरा उत्थे इंडिया दी फौज ने 43 नौजवान सिख बीबियां कतल करतियां सी असी मर गए ओदी तफ्तीश कराउण नूं पर अज तक नहीं हुई पर एक साबित होया कि ओह मुसलमानां ने नहीं सी मारे ओदी तफ्तीश पूरी हुई क्यों करके हिंद हुकूमत ये दावा करती सी कि कश्मीर के मुसलमानों ने ये माड़ा काम किया। प्रेजिडेंट क्लिंटन दे नाल उन्हां दी उस वेले दी फॉरेन मिनिस्टर विदेशी वजीर मैडलीन ऑलब्राइट भी आई सी उन्हें जिहड़ी किताब लिखी है मैं बस करा चलो मैं खत्म कर दें। जिहड़ी विदेशी वजीर सी उसने अपनी किताब दे विच फिर लिखिया कि ये जान बुझ के सरकार वाजपेयी LK अडवाणी ने फौज तो सिखां दे कतल कराए है वो दिखाना चाहते सी हिंदुत्व की सरकार कि यह सिर्फ हिंदुओं नूं नहीं मारिया जा रहा पर सिखां दे उत्ते भी एक कश्मीरी कतलेआम करन लग पे है। सो साध संगत जी इहो जे दौर दे विचों अपनी कौम चल रही है गुजर रही है अज अखबारां दे विच क्यों नहीं दस्सिया जांदा कि सिमरनजीत सिंह मान ये कह रहा है क्यों करके साडा जोर ते असर अज है नहीं गा। अज मैं पूछना चाहुंदा जिदन सरदार दा भोग सरदार दा सरकार संस्कार होया उदों कोई भी बादल दलिया SGPC दमदमी टकसाल कांग्रेस आम आदमी पार्टी BJP का उत्थे कोई नहीं बोड़िया और उदों बाद किसी ने भी अफसोस का बयान नहीं दिता। सो ये जिहड़े साडे लीडर है ये साथों हुण उखड़ गए है। जिहड़ी सोच सरदार दीप सिंह ने साडे विच नवी रूप फूकी है संत जरनैल सिंह भिंडरांवालियां दी उस दे उत्ते दीप सिंह ने कहा असी चलांगे। जिदन सरदार दीप सिंह ने आ कृपान फड़ी एक कृपान इतिहासक है ये जनरल हरी सिंह अकाली फूला सिंह ते जरनैलों ने जदों 1819 दे विच अफगानिस्तान फतेह किया ये कृपान ये नाल गई सी। इसने कोई बकरे बुकरे नहीं वड्डे
ਇਸ ਨੇ ਦੁਸ਼ਮਣਾਂ ਦੇ ਸਿਰ ਵੱਡੇ ਹੋਏ ਹੈ। ਜਿੱਦਣ ਦੀਪ ਸਿੰਘ ਸਿੱਧੂ ਨੇ ਹੱਥ ਦੇ ਵਿੱਚ ਝਾੜੂ ਫੜ ਲਿਆ, ਸ਼ਾਂਤੀ ਦੀ ਅਪੀਲ ਕਰਿਓ ਮਾੜਾ ਜੀ। ਸ਼ਾਂਤੀ ਕਰੋ, ਮੈਂ ਕਿਹਾ ਸ਼ਾਂਤੀ ਕਰੋ। ਜਿੱਦਣ ਸਰਦਾਰ ਦੀਪ ਸਿੰਘ ਨੇ ਹੱਥ ਦੇ ਵਿੱਚ ਝਾੜੂ ਫੜਿਆ, ਮੈਂ ਸਰਦਾਰ ਦੀਪ ਸਿੰਘ ਨੂੰ ਇਸ਼ਾਰਾ ਦਿੱਤਾ ਕਿ ਆ ਲੈ ਇੱਕ ਇਤਿਹਾਸਕ ਕਿਰਪਾਨ ਵੀ ਫੜ। ਮੈਂ ਤਾਂ ਦਿੱਤੀ ਕਿ ਮੈਂ ਸਮਝਣ ਲੱਗ ਪਿਆ ਸੀ ਕਿ ਜਦੋਂ ਮੈਂ ਰਿਟਾਇਰ ਹੋਇਆ ਤੇ ਮੈਨੂੰ ਅਗਲਾ ਆਗੂ ਲੱਭ ਗਿਆ। ਇਸ ਕਰਕੇ ਸੋ ਸਾਧ ਸੰਗਤ ਜੀ, ਸਿੱਖ ਕੌਮ ਦੇ ਲਈ ਅੱਜ ਅਫਸੋਸ ਦਾ ਦਿਹਾੜਾ ਹੈ, ਬਹੁਤ ਅਫਸੋਸ ਹੈ। ਪਰ ਜੋ ਚੀਜ਼ ਸਰਦਾਰ ਦੀਪ ਸਿੰਘ ਛੱਡ ਕੇ ਗਿਆ, ਉਹਦੇ ਪਰਿਵਾਰ ਨੂੰ ਕੌਮ ਸੰਭੂਗੀ, ਉਹਦੇ ਦੋਸਤਾਂ ਮਿੱਤਰਾਂ ਨੂੰ ਸੰਭੂਗੀ। ਜਿਹੜਾ ਉਹਨਾਂ ਦਾ ਮੋਰਚਾ ਹੈ ਵਾਰਿਸ ਪੰਜਾਬ ਦਾ, ਉਸ ਨੂੰ ਸੰਭੂਗੀ। ਸਾਡੇ ਮਸਲੇ ਖਤਮ ਨਹੀਂ ਹੋਏ। ਬਰਗਾੜੀ 2015 ਦੇ ਵਿੱਚ ਬਾਦਲ ਸੁਖਬੀਰ ਸਿੰਘ ਸਮੇਤ ਸੈਣੀ ਨੇ ਸਰਸੇ ਸਾਧ ਰਾਹਾ ਮਰੀਮ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ। ਅਜੇ 260 ਦਿਨ ਹੋ ਗਏ ਹੈ, ਸਾਡੀ ਪਾਰਟੀ ਦਾ ਮੋਰਚਾ ਚੱਲਦਾ ਤੇ ਮੈਂ ਕੌਮ ਨੂੰ ਬੇਨਤੀ ਕਰਦਾ ਕਿ 6 ਤਰੀਕ ਨੂੰ ਆ ਜਿਹੜੀ ਹੁਣ ਆ ਰਹੀ ਹੈ, ਅਗਲੇ ਮਹੀਨੇ 6 ਮਾਰਚ, ਉਦਣ ਅਸੀਂ ਭਾਈ ਦੀਪ ਸਿੰਘ ਸਿੱਧੂ ਨੂੰ ਯਾਦ ਕਰਾਂਗੇ। ਸੋ 11 ਵਜੇ ਆਪ ਜੀ ਨੇ ਬਰਗਾੜੀ ਗੁਰਦੁਆਰਾ ਸਾਹਿਬ 10ਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਦੇਣੇ ਹੈ ਤੇ ਸਰਕਾਰ ਨੂੰ ਦੱਸਣਾ ਹੈ, ਜਿੱਤੀਏ ਹਾਰੀਏ ਪਰ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਲੈ ਕੇ ਛੱਡਣਾ। ਹੁਣ ਮੈਂ ਆਪ ਤੋਂ ਆਗਿਆ ਮੰਗਦਾ, ਅਰਦਾਸ ਦਾ ਟਾਈਮ ਹੋ ਗਿਆ, ਪਰ ਇਹ ਪਿਆਰਿਓ ਅੰਤਮ ਅਰਦਾਸ ਨਹੀਂ ਹੈ। ਇਹ ਸਿਰਫ ਅਰਦਾਸ ਹੈ। ਜਦੋਂ ਤੁਸੀਂ ਦੀਪ ਸਿੰਘ ਨੂੰ ਯਾਦ ਕਰੋਗੇ, ਉਦੋਂ ਤੁਹਾਡੇ ਵਿੱਚ ਇਸ ਯੋਧੇ ਦੀ ਅਰਦਾਸ ਹੁੰਦੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਮਾਨ ਸਾਹਿਬ, ਥੈਂਕ ਯੂ, ਯੂ ਗੇਵ ਮੀ ਦ ਟਾਈਮ। ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਆਓ ਸਹਿਜ ਦੇ ਵਿੱਚ ਸ਼ਾਂਤੀ ਦੇ ਵਿੱਚ ਆਉਣ ਵਾਸਤੇ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ ਦਾ ਵਡੱਪਣ ਤੁਸੀਂ ਉਹਨਾਂ ਦੀ ਤਕਰੀਰ ਦੇ ਵਿੱਚ ਵੇਖ ਲਿਆ ਕਿ ਉਹ ਦੀਪ ਸਿੱਧੂ ਨੂੰ ਕਿੰਨਾ ਪਿਆਰ ਕਰਦੇ ਸੀ। ਅੱਜ ਕੱਲ੍ਹ ਦੇ ਜਿਹੜੇ ਸਾਡੇ ਰਵਾਇਤੀ ਲੀਡਰ ਨੇ, ਉਹ ਚਾਹੁੰਦੇ ਨੇ ਕਿ ਉਹਨਾਂ ਤੋਂ ਬਾਅਦ ਉਹਨਾਂ ਦੀ ਰਾਜਸੀ ਸੱਤਾ ਦਾ ਵਿਰਾਸਤ ਜਿਹੜਾ ਉਹਨਾਂ ਦਾ ਬੱਚਾ ਬਣੇ। ਪਰ ਉਹ ਕਹਿੰਦੇ ਕਿ ਜਦੋਂ ਮੈਂ ਦੀਪ ਸਿੱਧੂ ਨੂੰ ਮਿਲਿਆ ਤੇ ਮੈਨੂੰ ਇੰਜ ਲੱਗਾ ਕਿ ਜਿਹੜੀ ਜੰਗ ਜਾਂ ਜਿਹੜੀ ਲੜਾਈ ਮੈਂ ਲੜ ਰਿਹਾ, ਮੈਨੂੰ ਉਸ ਜੰਗ ਦੇ ਵਿੱਚ ਆਪਣਾ ਵਾਰਿਸ ਜਿਹੜਾ ਉਹ ਮਿਲ ਗਿਆ। ਇਹ ਦੀਪ ਸਿੱਧੂ ਦੀ ਪ੍ਰਾਪਤੀ ਹੈ। ਜਿਸ ਦੇ ਉੱਪਰ ਉਸ ਦੀ ਜਥੇਬੰਦੀ ਨੂੰ, ਉਸ ਦੇ ਪਰਿਵਾਰ ਨੂੰ ਮਾਣ ਹੋਣਾ ਚਾਹੀਦਾ ਹੈ। ਬੇਸ਼ੱਕ ਕਿ ਅੱਜ ਅਸੀਂ ਉਸ ਦੀ ਜਥੇਬੰਦੀ ਦੇ ਵੱਲੋਂ ਕੋਈ ਪ੍ਰੋਗਰਾਮ ਨਹੀਂ ਦੇ ਰਹੇ, ਕਿਉਂਕਿ ਇਹ ਬਿਲਕੁਲ ਪਰਿਵਾਰਕ ਸਮਾਗਮ ਸੀ, ਪਰ ਬਹੁਤ ਜਲਦੀ ਹੀ ਅਸੀਂ ਵਾਰਿਸ ਪੰਜਾਬ ਦੇ ਵੱਲੋਂ ਇੱਕ ਇਸੇ ਤਰ੍ਹਾਂ ਸਮਾਗਮ ਕਰਕੇ ਮਾਨ ਸਾਹਿਬ ਦੇ ਨਾਲ ਸਲਾਹ ਕਰਕੇ
ਕੋਈ ਨਾ ਕੋਈ ਅਗਲੇਰਾ ਜਿਹੜਾ ਢਾਂਚਾ ਜਾਂ ਅਗਲੇਰਾ ਭਵਿੱਖ ਦੇ ਵਿੱਚ ਜੋ ਕਰਨਾ ਉਸ ਨੂੰ ਜ਼ਰੂਰ ਉਲੀਕਾਂਗੇ, ਕਿਉਂਕਿ ਅੱਜ ਸੰਗਤ ਦਾ ਮਾਹੌਲ ਹੀ ਐਵੇਂ ਦਾ ਸੀ ਕਿ ਅਸੀਂ ਚਾਹੁੰਦੇ ਸੀ ਕਿ ਦੀਪ ਸਿੱਧੂ ਹੋਣਾ ਦੇ ਬਾਰੇ ਗੱਲਾਂ ਬਾਤਾਂ ਜਿਹੜੀਆਂ ਉਹ ਕੀਤੀਆਂ ਜਾਣ। ਰਾਮ ਸਿੰਘ ਰਾਣਾ ਗੋਲਡਨ ਹੱਟ ਵਾਲੇ ਸਾਡੇ ਕੋਲ ਪਹੁੰਚੇ ਹੋਏ ਨੇ, ਭਾਈ ਜੁਝਾਰ ਸਿੰਘ ਦਿੱਲੀ ਤੋਂ ਪਹੁੰਚੇ ਨੇ। ਇੱਕ ਸੂਚਨਾ ਹੈ ਕਿ 27 ਤਰੀਕ ਨੂੰ ਪਿੰਡ ਨਸ਼ਹਿਰਾ ਵਿਖੇ ਅੰਤਮ ਅਰਦਾਸ ਤੇ ਸਮਾਗਮ ਜਿਹੜੀ ਹੈ ਉਹਦਾ ਭੋਗ ਪੈਣਾ ਹੈ। ਇਸੇ ਤਰ੍ਹਾਂ 1 ਮਾਰਚ ਨੂੰ ਪਿੰਡ ਨਨਹੇੜਾ ਵਿਖੇ ਵੀ ਗੁਰਮਤਿ ਸਮਾਗਮ ਕਰਵਾਇਆ ਜਾਵੇਗਾ। ਅਮਰੀਕਾ ਨਿਵਾਸੀ ਜਿਹੜੇ NRI ਵੀਰ ਨੇ ਉਹਨਾਂ ਦੇ ਵੱਲੋਂ ਬਾਬਾ ਬਲਵਿੰਦਰ ਸਿੰਘ ਜੀ ਉੱਡਣਾ ਦਲ ਮੋਇਆਂ ਦੀ ਮੰਡੀ ਵਾਲੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਪਰਮੀਤ ਸਿੰਘ ਖਾਲਸਾ ਕੈਲਗਰੀ ਤੋਂ NDP ਦੇ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਉਹਨਾਂ ਦੇ ਬ੍ਰਦਰ ਮਨਬੀਰ ਸਿੰਘ ਜਿਹੜੇ ਨੇ ਉਹ ਸੁਨੇਹਾ ਲੈ ਕੇ, ਸ਼ੋਕ ਸੰਦੇਸ਼ ਲੈ ਕੇ ਪਹੁੰਚੇ ਨੇ। ਦੀਪ ਸਿੱਧੂ ਉਹਨਾਂ ਦੇ ਨਾਲ ਜਿਹੜੀ ਆਖਰੀ ਚਰਚਾ ਜਾਂ ਆਖਰੀ ਕਰ ਸਕਦੇ ਹੋ ਗੱਲਬਾਤ ਜਿਹੜੀ ਹੋਈ ਪਟਿਆਲੇ ਸਰਦਾਰ ਸੁਖਵੰਤ ਸਿੰਘ ਉਹਨਾਂ ਦੇ ਘਰ ਦੇ ਵਿੱਚ, ਉਹਦੇ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਉਸ ਮੀਟਿੰਗ ਦੇ ਵਿੱਚ ਸਰਦਾਰ ਗੁਰਚਰਨ ਸਿੰਘ, ਸਰਦਾਰ ਸੁਖਵੰਤ ਸਿੰਘ ਪੰਜਲੈਂਡ ਵਾਲੇ, ਭਾਈ ਪਰਮਜੀਤ ਸਿੰਘ ਜੀ ਭੰਗੂ, ਇਸੇ ਤਰ੍ਹਾਂ ਭਾਈ ਅਵਤਾਰ ਸਿੰਘ ਖੰਡਾ ਸਾਡੇ ਬਹੁਤ ਹੀ ਪਿਆਰੇ ਵੀਰ, ਉਹਨਾਂ ਦੇ ਮਾਤਾ ਜੀ ਵੀ ਇੱਥੇ ਪਹੁੰਚੇ ਹੋਏ ਨੇ, ਸਰਦਾਰ ਜਗਵਿੰਦਰ ਸਿੰਘ ਮਾਂਗਟ ਔਰ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਵਾਲੇ ਉਹ ਵੀ ਇੱਥੇ ਹਾਜ਼ਰ ਨੇ। ਭਾਈ ਅਮਰਜੀਤ ਸਿੰਘ ਜੀ ਦਮਦਮੀ ਟਕਸਾਲ ਤੋਂ, ਜਥੇਦਾਰ ਤੇਜ ਸਿੰਘ ਜੀ, ਇਸੇ ਤਰ੍ਹਾਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਵੀ ਇਹ ਸੁਨੇਹਾ ਆਇਆ ਕਿ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਸ਼ਾਮਲ। ਮਾਨ ਸਾਹਿਬ ਨੇ ਇੱਕ ਬੇਨਤੀ ਕਰਨੀ ਹੈ ਜੀ, ਮੈਂ ਆਪਣੀ ਗੱਲ ਵਿੱਚੇ ਛੱਡ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਪਾਰਟੀ ਤੇ ਸਾਰੀ ਕੌਮ ਚਾਹੁੰਦੀ ਹੈ ਕਿ ਜਿਹੜੀ ਦੁਰਘਟਨਾ ਵਾਪਰੀ ਹੈ, ਸਿੱਧੂ ਸਾਹਿਬ ਨੂੰ ਸ਼ੱਕੀ ਹਾਲਾਤਾਂ ਦੇ ਵਿੱਚ ਉਹ ਅੱਜ ਅਜੇ ਸਾਡੇ 'ਚ ਨਹੀਂ ਰਹੇ। ਸਾਡੀ ਪਾਰਟੀ ਸਾਰੀ ਸਿੱਖ ਕੌਮ ਨੂੰ ਬਾਹਰ ਅੰਦਰ ਬੈਠਿਆਂ ਅਪੀਲ ਕਰਦੀ ਹੈ ਕਿ ਸਿੱਖ ਕੌਮ ਅੱਜ ਸਟੇਟਲੈਸ ਹੈ। ਸਾਡੇ ਕੋਲੇ ਇੰਨੀ ਤਾਕਤ ਨਹੀਂ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹ ਹਾਦਸਾ ਹੋਇਆ ਇਸ ਦੀ ਤਫਤੀਸ਼ ਇੰਟਰਨੈਸ਼ਨਲ ਪੱਧਰ ਦੇ ਉੱਤੇ ਹੋਵੇ। ਇਹ ਕਿਵੇਂ ਹੋਊਗੀ? ਇਹਦਾ ਢਾਂਚਾ UN ਦੇ ਕੋਲੇ ਹੈਗਾ। ਜਦੋਂ ਲੈਬਨਾਨ ਦਾ ਪ੍ਰਾਈਮ ਮਿਨਿਸਟਰ ਮਾਰਿਆ ਗਿਆ ਸੀ ਹਰਾਰੇ, ਉਹਦੀ ਮੌਤ ਦੀ ਤਫਤੀਸ਼ UN ਦੀ ਕਮੇਟੀ ਨੇ ਕਰਾਈ ਸੀ। ਲਾਗੇ ਪਾਕਿਸਤਾਨ ਦੇ ਵਿੱਚ ਜਦੋਂ ਬੀਬੀ ਬੇਨਜ਼ੀਰ ਭੁੱਟੋ ਨੂੰ ਕਤਲ ਕਰਾਇਆ ਗਿਆ ਸੀ, ਉਹਦੀ ਤਫਤੀਸ਼ ਵੀ UN ਤੋਂ ਕਰਵਾਈ ਗਈ ਸੀ। ਬੇਸ਼ੱਕ ਸਾਡੇ ਕੋਲੇ ਅੱਜ ਕੋਈ ਆਜ਼ਾਦ ਸਟੇਟ ਨਹੀਂ ਹੈ, ਪਰ ਮੈਂ ਸਮਝਦਾ ਕਿ ਅਸੀਂ ਇੱਕ ਸਿੱਖ ਇੱਡੀ ਤਕੜੀ ਕੌਮ ਹੈ। ਮੈਂ ਇੰਟਰਨੈਸ਼ਨਲੀ ਸਾਰੇ ਸਿੱਖਾਂ ਨੂੰ ਅਪੀਲ ਕਰਦਾ ਕਿ ਆਪਾਂ ਪੂਰਾ ਜ਼ੋਰ ਲਾ ਕੇ ਇਹਦੀ ਤਫਤੀਸ਼ UN ਦੀ ਕਮੇਟੀ ਤੋਂ ਕਰਾਈਏ। ਆਸ ਕਰਦਾ ਫਤਿਹ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਊ ਵੈਸਟ ਸੁਖ ਸਾਗਰ ਗੁਰਦੁਆਰਾ ਕੈਨੇਡਾ ਤੋਂ ਵੀ ਸਰਦਾਰ ਅਮਨਜੀਤ ਸਿੰਘ ਗਰਚਾ ਹੋਣਾ ਦਾ ਸੰਦੇਸ਼ ਪਹੁੰਚਿਆ ਔਰ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਵਰਲਡ ਸਿੱਖ ਮਿਸ਼ਨ ਦੇ ਵੱਲੋਂ ਪਰਿਵਾਰ ਦੇ ਨਾਲ ਜਿੱਥੇ ਅਫਸੋਸ ਕੀਤਾ ਗਿਆ, ਉੱਥੇ ਨਾਲ ਹੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ ਗਈ ਹੈ। ਸੇਵਾਪੰਥੀ ਗੁਰਦੁਆਰਾ ਟਿਕਾਣਾ ਭਾਈ ਰਾਮ ਕਿਸ਼ਨ ਜੀ, ਉਹਨਾਂ ਦੇ ਵੱਲੋਂ ਵੀ ਇਹ ਗੱਲ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਲਿਖ ਦਿੱਤੀ ਗਈ ਹੈ। ਥੋੜੇ ਸ਼ਬਦਾਂ 'ਚ ਵੱਡੀ ਗੱਲ ਉਹਨਾਂ ਨੇ ਲਿਖੀ ਹੈ ਕਿ ਕਿਸਾਨੀ ਅੰਦੋਲਨ ਦੀ ਜਦੋਂ ਵੀ ਗੱਲ ਚੱਲੂਗੀ ਉਸ ਸਮੇਂ ਲੋਕਾਂ ਦੀ ਜ਼ੁਬਾਨ ਦੇ ਉੱਪਰ ਇੱਕ ਹੀ ਨਾਮ ਆਵੇਗਾ, ਦੀਪ ਸਿੰਘ ਸਿੱਧੂ। ਇਹ ਬਹੁਤ ਅਹਿਮ ਗੱਲ ਹੈ। ਮਨਦੀਪ ਸਿੰਘ ਵੀਰ ਜੀ ਜਿਹੜੇ ਉਹਨਾਂ ਦੇ ਬ੍ਰਦਰ ਨੇ, ਉਹ ਵੀ ਮੇਰੇ ਨਾਲ ਆ ਜਾਣ। ਜਿਸ ਵੇਲੇ ਦੀਪ ਸਿੰਘ ਸਿੱਧੂ ਤਿਹਾੜ ਜੇਲ੍ਹ ਦੇ ਵਿੱਚ ਸਨ ਤਾਂ ਉਸ ਸਮੇਂ ਜਿਹੜੀ ਉਹਨਾਂ ਦੀ ਅਦਾਲਤੀ ਸਾਰੀ ਕਾਰਵਾਈ ਸੀ, ਉਹਦੀ ਸਾਰੀ ਜ਼ਿੰਮੇਵਾਰੀ ਸਰਦਾਰ ਹਰਿੰਦਰ ਸਿੰਘ ਖੋਸਾ, ਉਹਨਾਂ ਦੇ ਦੋਸਤ ਨੇ ਇੱਕ ਐਡਵੋਕੇਟ ਅਭਿਸ਼ੇਕ, ਉਹ ਵੀ ਉਹਨਾਂ ਦੇ ਦੋਸਤ ਸੀ, ਵੀਰ ਜੀ ਮਨਦੀਪ ਸਿੰਘ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਤਨਦੇਹੀ ਦੇ ਨਾਲ ਉਸ ਸਮੇਂ ਉਹਨਾਂ ਸਾਰੀਆਂ ਸੇਵਾਵਾਂ ਨੂੰ ਨਿਭਾਇਆ।
ਮੈਂ ਉਹਨੇ ਦਿਨ ਲਗਾਤਾਰ ਦਿੱਲੀ ਰਿਹਾ, ਮੈਨੂੰ ਪਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਰਾਤ ਜਾਂਦੇ ਸੀ, ਦਿਨੇ ਵਾਪਸ ਮੁੜਦੇ ਸੀ, ਔਰ ਕਈ ਵਾਰੀ ਕੋਰਟ ਦੇ ਵਿੱਚ ਪਹੁੰਚਦੇ ਸੀ ਤੇ ਇੱਕਦਮ ਕਹਿ ਦਿੱਤਾ ਜਾਂਦਾ ਸੀ ਕਿ ਪੰਜਾਬ ਦੇ ਵਿੱਚੋਂ ਆਹ ਡਾਕੂਮੈਂਟ ਤਿਆਰ ਕਰਕੇ ਲਿਆਓ। ਇਹ ਉਸੇ ਵੇਲੇ ਜਿਹੜੇ ਸੀ ਉਹ ਉੱਥੇ ਵਾਪਸ ਆਉਂਦੇ ਸੀ, ਫਿਰ ਵਾਪਸ ਜਿਹੜੇ ਸੀ ਉਹ ਪਹੁੰਚਦੇ ਸੀ। ਔਰ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦਾ ਸੰਦੇਸ਼ ਆਇਆ ਹੋਇਆ ਵੀਰ ਜੀ ਬਲਜੀਤ ਸਿੰਘ ਖਾਲਸਾ ਉਹਨਾਂ ਨੇ ਪੜ੍ਹਨਾ ਹੈ। ਉਹਨਾਂ ਦੇ ਧਰਮ ਪਿਤਾ ਬਾਪੂ ਗੁਰਚਰਨ ਸਿੰਘ ਹੋਣੀ ਵੀ ਆਏ ਨੇ, ਉਹਨਾਂ ਨੇ ਸੰਗਤ ਦੇ ਦਰਸ਼ਨ ਦੀਦਾਰ ਕੀਤੇ ਨੇ, ਸੰਗਤ ਦੇ ਵਿੱਚ ਬੈਠੇ ਹੋਏ ਨੇ। ਔਰ ਸਰਦਾਰ ਅਜਮੇਰ ਸਿੰਘ ਹੋਣੀ, ਜਿਨ੍ਹਾਂ ਨੇ ਆਖਰੀ ਸਮੇਂ ਤੱਕ ਦੀਪ ਸਿੱਧੂ ਦਾ ਜਿਹੜਾ ਸੀ ਬਹੁਤ ਜ਼ਿਆਦਾ ਸਾਥ ਦਿੱਤਾ, ਬਹੁਤ ਜ਼ਿਆਦਾ ਸਤਿਕਾਰ ਕਰਦਾ ਸੀ ਇਹਨਾਂ ਦਾ। ਅਕਸਰ ਕੋਈ ਵੀ ਗੱਲ ਕਰਨੀ ਹੁੰਦੀ ਸੀ, ਕਿਸੇ ਵੀ ਨੁਕਤੇ ਦੇ ਉੱਪਰ, ਕਿਸੇ ਵੀ ਧਰਮ ਨਾਲ ਸੰਬੰਧਿਤ ਜਾਂ ਸਿੱਖ ਰਾਜਨੀਤੀ ਦੇ ਭਵਿੱਖ ਨਾਲ ਸੰਬੰਧਿਤ ਕੋਈ ਵੀ ਵਿਚਾਰ ਵਟਾਂਦਰਾ ਕਰਨਾ ਹੁੰਦਾ ਸੀ ਤਾਂ ਅਕਸਰ ਬੜੇ ਸਹਿਜ ਦੇ ਵਿੱਚ ਇਹਨਾਂ ਦੇ ਕੋਲ ਬਹਿ ਕੇ ਉਹ ਜਾਇਆ ਕਰਦਾ ਸੀ। ਮੈਂ ਕਈ ਵਾਰੀ ਫੋਨ ਕਰਨਾ ਤੇ ਉਹਦਾ ਇੱਕੋ ਤਰੀਕਾ ਹੁੰਦਾ ਸੀ, ਅੱਜ ਮੈਂ ਸਰ ਦੇ ਕੋਲ ਜਾ ਰਿਹਾ। ਸੋ ਬਹੁਤ ਪਿਆਰ ਸੀ। ਸੋ ਮੈਂ ਹੁਣ ਪਹਿਲਾਂ ਬੇਨਤੀ ਕਰੂੰਗਾ ਬਲਜੀਤ ਸਿੰਘ ਖਾਲਸਾ ਉਹਨਾਂ ਨੂੰ ਜਥੇਦਾਰ ਹਵਾਰਾ ਜੀ ਦਾ ਸੰਦੇਸ਼ ਪੜ੍ਹ ਲੈਣ, ਉਹਦੇ ਤੋਂ ਬਾਅਦ ਸਰਦਾਰ ਅਜਮੇਰ ਸਿੰਘ ਤੇ ਫਿਰ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਸਰਦਾਰ ਮਨਦੀਪ ਸਿੰਘ ਉਹਨਾਂ ਨੇ ਆਈ ਹੋਈ ਸੰਗਤ ਦਾ ਧੰਨਵਾਦ ਕਰਨਾ ਹੈ। ਉਪਰੰਤ ਅਰਦਾਸ ਹੋਵੇਗੀ, ਭਾਈ ਸਿੰਘ ਸਾਹਿਬ ਹਰਪਾਲ ਸਿੰਘ ਹੁਣੀ ਜਿਹੜੀ ਆ ਉਹ ਉਸ ਦੀ ਸਾਰੀ ਅੰਤਮ ਅਰਦਾਸ ਜਿਹੜੀ ਆ ਸੰਗਤ ਦੇ ਵਿੱਚ ਸੰਗਤੀ ਰੂਪ ਚ ਕਰਨਗੇ। ਭਾਈ ਜਗਤਾਰ ਸਿੰਘ ਹਵਾਰਾ ਜੀ ਦਾ ਸੰਦੇਸ਼ ਜਿਹੜਾ ਹੈ ਉਹ ਭਾਈ ਬਲਜੀਤ ਸਿੰਘ ਖਾਲਸਾ ਤੁਹਾਨੂੰ ਪੜ੍ਹ ਕੇ ਸਰਵਣ ਕਰਾਉਣਗੇ। ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸੂਰਮਾ ਜਿਹੜਾ ਕਿ ਆਪਣੀ ਸੁੱਤੀ ਹੋਈ ਕੌਮ ਨੂੰ ਜਗਾਉਂਦਾ ਜਗਾਉਂਦਾ ਸਦਾ ਦੀ ਨੀਂਦ ਸੌਂ ਜਾਵੇ, ਉਹ ਵੈਸੇ ਹੀ ਸ਼ਹੀਦਾਂ ਦੀ ਸ਼੍ਰੇਣੀ ਦੇ ਵਿੱਚ ਆਉਂਦਾ ਹੈ। ਤੇ ਸਾਡਾ ਇਹ ਨੌਜਵਾਨ ਆਗੂ ਸੰਦੀਪ ਸਿੰਘ ਉਰਫ ਦੀਪ ਸਿੱਧੂ, ਜਿਹਦੇ ਬਾਰੇ ਕੋਈ ਸ਼ੱਕ ਨਹੀਂ ਕਿ ਇਸ ਨੂੰ ਇੰਡੀਅਨ ਸਟੇਟ ਦੀਆਂ ਏਜੰਸੀਆਂ ਜਿਹੜੀਆਂ ਕਿ ਕਿਸ ਤਰ੍ਹਾਂ ਪਿੱਛੇ ਲੱਗੀਆਂ ਸੀ, ਉਹਨਾਂ ਨੇ ਸਾਜ਼ਿਸ਼ ਕੀਤੀ ਹੈ। ਤੇ ਉਹ ਵੀਰ ਸੰਦੀਪ ਸਿੰਘ ਦੀਪ ਸਿੱਧੂ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਦਾ ਜਦੋਂ ਵੀ ਜ਼ਿਕਰ ਕਰਦਾ ਸੀ ਤੇ ਭਾਵਕ ਹੋ ਜਾਂਦਾ ਸੀ। ਕਈ ਵੀਡੀਓ ਵੀ ਜਿਹੜੀਆਂ ਕਿ ਅਸੀਂ ਦੇਖੀਆਂ ਨੇ। ਹੁਣ ਜਥੇਦਾਰ ਜਗਤਾਰ ਸਿੰਘ ਹਵਾਰਾ ਜੋ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦਾ ਸੰਦੇਸ਼ ਜਿਹੜਾ ਉਹ ਸੰਗਤ ਨੂੰ ਬੇਨਤੀ ਹੈ ਕਿ ਸਰਵਣ ਕਰਨ ਜੀ। ਏਕ ਓਂਕਾਰ ਸ੍ਰੀ ਅਕਾਲ ਸਹਾਏ। ਸਿੱਖ ਸੰਘਰਸ਼ ਨੂੰ ਸਮਰਪਿਤ ਨੌਜਵਾਨ ਆਗੂ ਸੰਦੀਪ ਸਿੰਘ ਦੀਪ ਸਿੱਧੂ ਦੀ ਅੰਤਮ ਅਰਦਾਸ 'ਚ ਸ਼ਾਮਲ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅਲਫਾਜ਼ ਨਹੀਂ ਮਿਲ ਰਹੇ ਕਿ ਕਿੰਨਾ ਲਫ਼ਜ਼ਾਂ ਵਿੱਚ ਮੈਂ ਵੀਰ ਸੰਦੀਪ ਸਿੰਘ ਉਰਫ ਦੀਪ ਸਿੱਧੂ ਦੇ ਵਿਛੋੜੇ ਨਾਲ ਸਾਡੀ ਕੌਮ ਨੂੰ ਪਏ ਘਾਟੇ ਦਾ ਜ਼ਿਕਰ ਕਰਾਂ। ਖਾਲਸਾ ਜੀ, ਜਦੋਂ ਤੋਂ ਗੁਰੂ ਪੰਥ ਨੇ ਸਰਬੱਤ ਖਾਲਸਾ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਲਈ ਦਾਸ ਨੂੰ ਚੁਣਿਆ, ਉਦੋਂ ਤੋਂ ਹੀ ਮੈਂ ਇਸ ਲਈ ਯਤਨਸ਼ੀਲ ਹਾਂ ਕਿ ਸਿੱਖਾਂ ਦੀ ਕੌਮੀ ਹਿੱਤਾਂ ਅਤੇ ਆਜ਼ਾਦੀ ਲਈ ਸੰਘਰਸ਼ ਕਰਦੇ ਖਿੰਡੇ ਪੁੰਡੇ ਸਿੱਖਾਂ ਨੂੰ ਇਕੱਠੇ ਕਰਨ ਦੀ ਲੋੜ ਹੈ। ਤੇ ਖੁਦ ਜੇਲ੍ਹ ਵਿੱਚ ਹੋਣ ਦੇ ਕਾਰਨ ਇੱਕ ਮਜ਼ਬੂਤ ਜਥੇਬੰਦਕ ਲਹਿਰ ਖੜੀ ਕਰਨ ਲਈ ਮੈਂ ਅਜਿਹੇ ਨੌਜਵਾਨ ਲੀਡਰ ਦੀ ਲੋੜ ਮਹਿਸੂਸ ਕਰਦਾ ਹਾਂ ਜੋ ਪੜ੍ਹਿਆ ਲਿਖਿਆ ਵੀ ਹੋਵੇ, ਸਮਰਪਿਤ ਵੀ ਹੋਵੇ, ਬਿਨਾਂ ਅੱਕਿਆਂ ਤੇ ਬਿਨਾਂ ਥੱਕਿਆਂ ਦਿਨ ਰਾਤ ਕੰਮ ਕਰਨ ਵਾਲਾ ਵੀ ਹੋਵੇ, ਵਧੀਆ ਬੁਲਾਰਾ ਹੋਵੇ ਅਤੇ ਸਭ ਤੋਂ ਵੱਡੀ ਗੱਲ, ਮਿੱਤਰ ਨੂੰ ਆਪਣੀ ਗੱਲ ਸਮਝਾਉਣ ਅਤੇ ਦੁਸ਼ਮਣ ਤੋਂ ਆਪਣੀ ਗੱਲ ਮਨਵਾਉਣ ਦੀ ਯੋਗਤਾ ਵੀ ਉਹਦੇ ਵਿੱਚ ਹੋਵੇ। ਇਸ ਮਕਸਦ ਲਈ ਮੈਂ ਕਈ ਸਾਲ ਪੰਥਕ ਸਭਾ ਵਿੱਚੋਂ ਅਜਿਹੇ ਨੌਜਵਾਨ ਲੀਡਰ ਦੀ ਤਲਾਸ਼ ਕਰ ਰਿਹਾ ਸੀ। ਮੈਨੂੰ ਪਤਾ ਹੈ ਕਿ ਗੁਰੂ ਸਾਹਿਬਾਨ ਦੀ ਇਸ ਧਰਤੀ ਤੇ ਵਿਚਰਦੀ ਸਿੱਖ ਜਵਾਨੀ ਵਿੱਚ ਲੋੜੇ ਦੀ ਯੋਗਤਾ ਹੈ। ਲੋੜ ਬਸ ਅਜਿਹੇ ਨੌਜਵਾਨਾਂ ਦੀ ਤਲਾਸ਼ ਕਰਨ ਅਤੇ ਉਹਨਾਂ ਨੂੰ ਘੜਨ ਦੀ ਹੈ। ਮੇਰੀ ਇਸ ਤਲਾਸ਼ ਦੇ ਦਰਮਿਆਨ ਜਦੋਂ ਸਨ 2020 ਦੇ ਵਿੱਚ ਕਿਸਾਨ ਅੰਦੋਲਨ ਆਰੰਭ ਹੋਇਆ ਅਤੇ ਇਸ ਅੰਦੋਲਨ ਵਿੱਚ ਦੀਪ ਸਿੱਧੂ ਨਾਂ ਦਾ ਇੱਕ ਨੌਜਵਾਨ ਆਗੂ ਉੱਭਰ ਕੇ ਸਾਹਮਣੇ ਆਇਆ,
ਜਿਸ ਨੇ ਅਸਲ ਬਿਮਾਰੀ, ਅਸਲੀ ਸਮੱਸਿਆ ਦੀ ਜੜ ਨੂੰ ਹੱਥ ਪਾਇਆ, ਸਿੱਖਾਂ ਦੀ ਕੌਮੀ ਹੋਂਦ ਦੀ ਲੜਾਈ ਦੀ ਗੱਲ ਕੀਤੀ, ਸਿੱਖਾਂ ਦੀ ਹੋਈ ਅਤੇ ਹੋ ਰਹੀ ਨਸਲਕੁਸ਼ੀ ਦੀ ਗੱਲ ਕੀਤੀ, ਸਿੱਖ ਕੌਮ ਨੂੰ ਇਤਿਹਾਸ ਦੀਆਂ ਕਿਤਾਬਾਂ ਵਿੱਚ ਸਾਂਭੀ ਪਈ ਬਾਦਸ਼ਾਹੀ ਦਾ ਚੇਤਾ ਕਰਵਾਉਣਾ ਸ਼ੁਰੂ ਕੀਤਾ, ਤਾਂ ਮੈਨੂੰ ਜਾਪਿਆ ਕਿ ਮੈਂ ਜਿਸ ਨੌਜਵਾਨ ਦੀ ਉਡੀਕ ਕਰ ਰਿਹਾ ਸੀ, ਉਹ ਨੌਜਵਾਨ ਅਕਾਲ ਪੁਰਖ ਨੇ ਭੇਜ ਦਿੱਤਾ ਹੈ। ਉਸ ਦੀਆਂ ਸਪੀਚਾਂ ਚੋਂ ਇਹ ਵੀ ਸਪਸ਼ਟ ਸੀ ਕਿ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਅਤੇ ਸ਼ਹੀਦ ਹੋਏ ਸਮੁੱਚੇ ਜੁਝਾਰੂ ਸਿੰਘਾਂ ਸਿੰਘਣੀਆਂ ਦਾ ਦਿਲ ਦੀਆਂ ਡੂੰਘਾਈਆਂ ਚੋਂ ਸਤਿਕਾਰ ਕਰਦਾ ਹੋਇਆ ਉਹਨਾਂ ਦੇ ਸੁਪਨੇ ਪੂਰੇ ਕਰਨ ਦਾ ਚਾਹਵਾਨ ਸੀ। ਖਾਲਸਾ ਜੀ, ਸਾਡੀ ਇੱਕ ਤਰਾਸਦੀ ਹੈ ਕਿ ਅਸੀਂ ਆਪਣੀ ਕੌਮ ਦੇ ਹੀਰਿਆਂ ਦੀ ਬੇਕਦਰੀ ਕਰਦੇ ਹਾਂ। ਸਾਡੇ ਵਿੱਚੋਂ ਕਈ ਉਹਨਾਂ ਕੌਮੀ ਯੋਧਿਆਂ ਦਾ ਉਹਨਾਂ ਦੇ ਜਿਉਂਦੇ ਜੀ ਸਾਥ ਦੇਣ ਦੀ ਬਜਾਏ ਉਹਨਾਂ ਦਾ ਵਿਰੋਧ ਕਰਦੇ ਹਨ, ਉਹਨਾਂ ਨੂੰ ਜਲੀਲ ਕਰਦੇ ਹਨ ਤੇ ਉਹਨਾਂ ਨੂੰ ਗੱਦਾਰ ਹੋਣ ਦੇ ਫਤਵੇ ਤੱਕ ਵੀ ਦੇ ਦਿੰਦੇ ਹਨ, ਤੇ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਯਕੀਨ ਆਉਂਦਾ ਹੈ ਕਿ ਇਹ ਸਾਡੀ ਭਲਾਈ ਲਈ ਆਇਆ ਸੀ। ਪਰ ਖਾਲਸਾ ਜੀ, ਸਾਡਾ ਦੁਸ਼ਮਣ ਬੜਾ ਸ਼ਾਤਰ ਹੈ। ਇਹ ਜਦੋਂ ਵੀ ਵੇਖਦਾ ਹੈ ਕਿ ਸਿੱਖਾਂ ਦੀ ਨੌਜਵਾਨੀ ਨੂੰ ਇੱਕ ਸਹੀ ਲੀਡਰ ਮਿਲ ਰਿਹਾ ਹੈ, ਉਹ ਉਸੇ ਹੀ ਸਮੇਂ ਆਪਣਾ ਫਨ ਚੁੱਕ ਕੇ ਉਸ ਨੂੰ ਡੰਗਣ ਬਾਰੇ ਸੋਚਣਾ ਅਤੇ ਆਪਣਾ ਜਾਲ ਵਿਛਾਉਣਾ ਸ਼ੁਰੂ ਕਰ ਦਿੰਦਾ ਹੈ। ਮੈਂ ਇਸ ਨੌਜਵਾਨ ਵੱਲ ਆਸ ਭਰੀਆਂ ਨਜ਼ਰਾਂ ਨਾਲ ਵੇਖ ਰਿਹਾ ਸੀ। ਮੈਨੂੰ ਪਤਾ ਲੱਗਾ ਸੀ ਕਿ ਉਹ ਬਹੁਤ ਛੇਤੀ ਕੇਸਾਧਾਰੀ ਅਤੇ ਅੰਮ੍ਰਿਤਧਾਰੀ ਹੋ ਕੇ ਪੰਥਕ ਸੇਵਾ ਕਰਨੀ ਚਾਹੁੰਦਾ ਹੈ। ਫਿਰ ਉਸਨੇ ਸਾਡੀ ਕੌਮੀ ਲਹਿਰ ਦਾ ਨੌਜਵਾਨ ਆਗੂ ਬਣ ਕੇ ਹੋਰ ਚਮਕਣਾ ਸੀ। ਪਰ ਸਾਡੀ ਕੌਮ ਦੀ ਇਹ ਆਸ ਪੂਰੀ ਨਾ ਹੋਣ ਦਿੱਤੀ ਗਈ। ਸਾਡੇ ਨੌਜਵਾਨ ਸੰਦੀਪ ਸਿੰਘ, ਦੀਪ ਸਿੱਧੂ ਦੇ ਨਾਲ ਜੋ ਭਾਣਾ ਵਰਤਿਆ, ਉਹ ਇਸ ਗੱਲ ਦਾ ਗਵਾਹ ਹੈ ਕਿ ਸਾਡੀ ਸਮੁੱਚੀ ਕੌਮ ਉਸ ਹੀਰੇ ਨੂੰ ਸੰਭਾਲ ਨਹੀਂ ਸਕੀ, ਪਰ ਸਾਡੇ ਦੁਸ਼ਮਣ ਨੇ ਉਸ ਦੀ ਸਹੀ ਪਛਾਣ ਕਰ ਲਈ ਤੇ ਉਸ ਨੂੰ ਸਾਡੇ ਤੋਂ ਖੋਹ ਲਿਆ। ਮੈਨੂੰ ਪਤਾ ਲੱਗਾ ਹੈ ਕਿ ਵੀਰ ਸੰਦੀਪ ਸਿੰਘ, ਦੀਪ ਸਿੱਧੂ ਦੇ ਬੇਵਕਤ ਵਿਛੋੜੇ ਉੱਤੇ ਸਿੱਖ ਨੌਜਵਾਨਾਂ ਨੇ ਬਹੁਤ ਹੰਝੂ ਵਹਾਏ ਹਨ। ਇਹ ਜਜ਼ਬਾਤ ਉਸ ਨੌਜਵਾਨ ਨੂੰ ਸੱਚੀ ਸ਼ਰਧਾਂਜਲੀ ਹਨ, ਪਰ ਹੁਣ ਇਹਨਾਂ ਹੰਝੂਆਂ ਨੂੰ ਸੰਘਰਸ਼ ਦਾ ਸੈਲਾਬ ਬਣਾਉਣ ਦੀ ਲੋੜ ਹੈ। ਸਾਡੀ ਕੌਮ ਦੀ ਪਛਾਣ ਸਲਾਮਤ ਰੱਖਣ ਦਾ, ਸਾਡੀ ਕੌਮ ਦੀ ਹੋਂਦ ਨੂੰ ਬਚਾਉਣ ਦਾ ਤੇ ਸਾਡੀ ਕੌਮ ਨੂੰ ਆਜ਼ਾਦ ਕਰਵਾ ਕੇ ਇੱਕ ਆਜ਼ਾਦ ਦੇਸ਼ ਦੀ ਮਾਲਕ ਬਣਾਉਣ ਦਾ ਜਿਹੜਾ ਸੁਪਨਾ ਸੰਦੀਪ ਸਿੰਘ ਨੇ, ਦੀਪ ਸਿੱਧੂ ਨੇ ਵੇਖਿਆ, ਉਸ ਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ ਹੁਣ ਸਿੱਖ ਨੌਜਵਾਨਾਂ ਦੇ ਮੋਢਿਆਂ ਤੇ ਹੈ। ਤੁਸੀਂ ਸਾਰੇ ਵੀਰ ਸੰਦੀਪ ਸਿੰਘ, ਦੀਪ ਸਿੱਧੂ ਦੀ ਅੰਤਮ ਅਰਦਾਸ ਵਿੱਚ ਆਏ ਹੋ। ਇਥੋਂ ਇਹ ਪ੍ਰਣ ਕਰਕੇ ਜਾਇਓ ਕਿ ਅਸੀਂ ਹਮੇਸ਼ਾ ਧਰਮ ਨੂੰ ਮੁੱਖ ਰੱਖਾਂਗੇ, ਧੜੇ ਨੂੰ ਨਹੀਂ। ਨਿੱਜੀ ਮਾਣ ਸਨਮਾਨ ਨੂੰ ਨਹੀਂ, ਸਿੱਖ ਕੌਮ ਦੇ ਮਾਣ ਸਨਮਾਨ ਨੂੰ ਅਹਿਮੀਅਤ ਦੇਵਾਂਗੇ। ਨਾਲ ਹੀ ਸਾਰੇ ਆਪਣੇ ਆਪ ਤੋਂ ਇਹ ਸਵਾਲ ਜ਼ਰੂਰ ਪੁੱਛਿਓ ਕਿ ਸਿੱਖਾਂ ਦੀ ਕੌਮੀ ਹੋਂਦ ਲਈ, ਸਿੱਖ ਕੌਮ ਦੀ ਆਜ਼ਾਦੀ ਲਈ ਹੁਣ ਤੱਕ ਅਸੀਂ ਕੀ ਕੀਤਾ ਹੈ ਤੇ ਭਵਿੱਖ ਵਿੱਚ ਅਸੀਂ ਕੀ ਕਰ ਸਕਦੇ ਹਾਂ। ਦੂਜਿਆਂ ਵੱਲ ਵੇਖਣ ਦੀ ਬਜਾਏ ਹਰ ਕੋਈ ਆਪਣੀ ਜ਼ਿੰਮੇਵਾਰੀ ਤੈਅ ਕਰੇ ਕਿ ਮੈਂ ਇਸ ਕੌਮੀ ਲੜਾਈ ਵਿੱਚ ਕੀ ਹਿੱਸਾ ਪਾ ਸਕਦਾ ਹਾਂ। ਜਿਸ ਦਿਨ ਇਹ ਜਜ਼ਬਾ ਸੰਦੀਪ ਸਿੰਘ ਨੂੰ, ਦੀਪ ਸਿੱਧੂ ਨੂੰ ਪਿਆਰ ਕਰਨ ਵਾਲੇ ਬੱਚੇ ਵਿੱਚ ਪੈਦਾ ਹੋ ਗਿਆ, ਵੇਖ ਲਿਓ ਸਾਡੀ ਸਿੱਖ ਕੌਮ ਵਿੱਚੋਂ ਕਈ ਦੀਪ ਪੈਦਾ ਹੋ ਜਾਣਗੇ। ਫਿਰ ਅਸੀਂ ਦਿੱਲੀ ਦੀ ਹਕੂਮਤ ਵੱਲੋਂ ਦੱਬੇ ਹੋਏ ਸਿੱਖਾਂ ਦੇ ਹੱਕ ਮੰਗ ਕੇ ਨਹੀਂ, ਖੋ ਕੇ ਹਾਸਲ ਕਰਾਂਗੇ। ਸਮੂਹ ਸੰਗਤ ਦਾ ਧੰਨਵਾਦ।
ਤੇ ਸਮੂਹ ਸੰਗਤ ਨੂੰ ਅਪੀਲ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਅਗਲੇ ਪ੍ਰੋਗਰਾਮ ਲਈ ਤਿਆਰ ਰਹਿਣ। ਜੇ ਸਹਿਮਤ ਹੋ ਤਾਂ 5 ਜਕਾਰੇ ਛੱਡ ਕੇ ਪ੍ਰਵਾਨਗੀ ਦਿਓ। ਗੁਰੂ ਪੰਥ ਦਾ ਦਾਸ ਜਗਤਾਰ ਸਿੰਘ ਹਵਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਗੁਰੂ ਸਵਾਰੇ ਖਾਲਸਾ ਜੀ, ਇੱਕ ਬੜੀ ਹੀ ਅਹਿਮ ਜਾਣਕਾਰੀ ਸ਼ਾਂਤੀ ਦੇ ਨਾਲ ਸਰਵਣ ਕਰਨ ਦਾ ਯਤਨ ਕਰਨਾ। ਭਾਈ ਜਗਤਾਰ ਸਿੰਘ ਹਵਾਰਾ ਦੀ ਸੋਚ ਦੇ ਉੱਪਰ ਬਣੀ ਵਰਲਡ ਸਿੱਖ ਪਾਰਲੀਮੈਂਟ ਅਤੇ ਅਕਾਲ ਯੂਥ ਵੱਲੋਂ ਦੀਪ ਸਿੰਘ ਸਿੱਧੂ ਨੂੰ ਵਿਦੇਸ਼ਾਂ ਦੀਆਂ 209 ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀ ਸਹਿਮਤੀ ਦੇ ਨਾਲ ਕੌਮੀ ਯੋਧਾ ਐਲਾਨਿਆ ਗਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਜਥੇਬੰਦੀਆਂ ਦੀ ਰਾਏ ਦੇ ਨਾਲ ਮੇਲ ਮਿਲਾਪ ਦੇ ਨਾਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਇੱਕ ਵੱਡਾ ਪ੍ਰੋਗਰਾਮ ਜਿਹੜਾ ਇਸ ਦੇ ਬਾਰੇ ਉਲੀਕਿਆ ਜਾਵੇਗਾ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਅਜਮੇਰ ਸਿੰਘ, ਹੁਣ ਮੈਂ ਹੋਰ ਕੋਈ ਨਾਂ ਨਹੀਂ ਬੋਲਣਾ, ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਦੇ ਵੱਲੋਂ ਧੰਨਵਾਦ ਕੀਤਾ ਜਾਣਾ। ਸਰਦਾਰ ਅਜਮੇਰ ਸਿੰਘ ਜੀ। ਸ਼ਹੀਦਾਂ ਦੀ ਧਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਵਿੱਚ ਅਤੇ ਸਾਡੇ ਬਹੁਤ ਹੀ ਪਿਆਰੇ ਦੀਪ ਸਿੰਘ ਸਿੱਧੂ ਦੀ ਯਾਦ ਵਿੱਚ ਜੁੜੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਦੀਪ ਸਿੱਧੂ ਬਾਰੇ ਗੱਲਾਂ ਬਹੁਤ ਕੀਤੀਆਂ ਜਾ ਸਕਦੀਆਂ, ਪਰ ਸਮਾਂ ਪਹਿਲਾਂ ਹੀ ਜਿਸ ਤਰ੍ਹਾਂ ਵਿਉਂਤਿਆ ਗਿਆ ਸੀ ਬਹੁਤ ਜ਼ਿਆਦਾ ਹੋ ਗਿਆ। ਸੋ ਬਣਦਾ ਤਾਂ ਇਹ ਸੀ ਕਿ ਮੈਂ ਫਤਿਹ ਬੁਲਾ ਕੇ ਬੈਠ ਜਾਵਾਂ ਤੇ ਵੇਲੇ ਸਿਰ ਅਰਦਾਸ ਕੀਤੀ ਜਾਵੇ, ਪਰ ਹੁਕਮ ਹੋਇਆ ਕਿ ਭਾਵੇਂ 2 ਮਿੰਟ ਭਾਵੇਂ 4 ਮਿੰਟ ਕੁਝ ਗੱਲਾਂ ਜ਼ਰੂਰ ਕੀਤੀਆਂ ਜਾਣ। ਆਉਣ ਵਾਲੇ ਸਮੇਂ 'ਚ ਪੰਜਾਬ 'ਚ ਜਗ੍ਹਾ ਜਗ੍ਹਾ ਦੀਪ ਸਿੱਧੂ ਦੀ ਯਾਦ 'ਚ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਇੱਕ ਬਹੁਤ ਹੀ ਵੱਡਾ ਪ੍ਰੋਗਰਾਮ ਮੈਨੂੰ ਪਤਾ ਲੱਗਿਆ ਕਿ ਸ਼੍ਰੀ ਮਸਤੂਆਣਾ ਸਾਹਿਬ ਵਿਖੇ ਮਾਰਚ ਵਿੱਚ ਕਰਨ ਦੀ ਯੋਜਨਾ ਬਣ ਰਹੀ ਹੈ, ਹੋਰ ਵੀ ਹੋਣਗੇ। ਸੋ ਆਪਾਂ ਕਰਾਂਗੇ ਵਿਚਾਰਾਂ। ਇਹ ਇੱਕ ਸਮਾਗਮ 'ਚ ਵਿਚਾਰਾਂ ਖਤਮ ਨਹੀਂ ਹੋਣੀਆਂ ਤੇ ਸ਼ਾਇਦ ਇੱਕ ਉਮਰ 'ਚ ਵੀ ਖਤਮ ਨਹੀਂ ਹੋਣੀਆਂ। ਸੋ ਹੁਣ ਮੈਂ ਇੱਥੇ 2 ਮੁੱਦੇ ਜਿਹੜੇ ਸਾਡੇ ਸਾਹਮਣੇ ਗੰਭੀਰ ਸਵਾਲ ਖੜੇ ਕਰਦੇ ਆ ਜਾਂ ਕੁਝ ਬਣੇ ਹੋਏ ਨੇ। ਇੱਕ ਸਵਾਲ ਬੜਾ ਉੱਠ ਰਿਹਾ ਹੈ ਕਿ ਦੀਪ ਸਿੱਧੂ ਦੀ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਨਾਲ ਤੁਲਨਾ ਕਿਉਂ ਕੀਤੀ ਜਾ ਰਹੀ ਹੈ। ਜਿੱਥੋਂ ਤੱਕ ਤਾਂ ਤੁਲਨਾ ਦੀ ਗੱਲ ਹੈ, ਉਹ ਦੀਪ ਸਿੱਧੂ ਆਪ ਹੀ ਸਾਫ਼ ਕਰ ਗਿਆ ਸੀ ਕਿ ਮੈਂ ਸੰਤਾਂ ਦੇ ਪੈਰ ਦੀ ਜੁੱਤੀ ਵਰਗਾ ਵੀ ਨਹੀਂ। ਸੰਤ ਕੀ ਸੀ ਤੇ ਮੈਂ ਕੀ ਹਾਂ, ਉਹਨਾਂ ਨੇ ਕੋਈ ਭੁਲੇਖਾ ਨਹੀਂ ਛੱਡਿਆ। ਪਰ ਫਿਰ ਵੀ ਸ਼ਰਧਾ ਕਈ ਵਾਰ ਇਕੱਠਿਆਂ ਦੀਆਂ ਇਹੋ ਜਿਹੀਆਂ ਫੋਟੋਆਂ ਪਾ ਦਿੱਤੀਆਂ ਜਾਂਦੀਆਂ ਤੇ ਦੀਪ ਸਿੱਧੂ ਇੱਕ ਗੱਲ ਬਾਰ-ਬਾਰ ਕਹਿੰਦਾ ਹੁੰਦਾ ਸੀ, ਅੰਗਰੇਜ਼ੀ 'ਚ ਕਹਿੰਦਾ ਹੁੰਦਾ ਸੀ ਕਿ ਜਿਹੜੀ ਸੈਂਸ ਆਫ ਪ੍ਰਮੋਸ਼ਨ ਹੈ, ਸੈਂਸ ਆਫ ਪ੍ਰਪੋਰਸ਼ਨ, ਕਿਹੜੀ ਚੀਜ਼ ਨੂੰ ਕਿਹੜੀ ਜਗ੍ਹਾ ਦੇਣੀ ਹੈ, ਕਿਹੜੇ ਵਿਅਕਤੀ ਨੂੰ ਕਿਹੜੀ ਜਗ੍ਹਾ ਦੇਣੀ ਹੈ ਤੇ ਕਿਹੜੇ ਵਿਅਕਤੀ ਨੂੰ ਕਿਹੜੀ, ਇਹਦੀ ਸਾਨੂੰ ਸੋਝੀ ਹੋਣੀ ਚਾਹੀਦੀ ਹੈ। ਇੱਥੇ ਮੈਂ ਇੱਕੋ ਹੀ ਨੁਕਤਾ ਸਪਸ਼ਟ ਕਰਦਾ, ਸੰਤ ਜਰਨੈਲ ਸਿੰਘ ਨੇ ਕੀ ਕੀਤਾ? ਆਪਾਂ ਨੂੰ ਸਭ ਪਤਾ, ਬਹੁਤ ਕੁਛ ਕੀਤਾ। ਜੇ ਇੱਕੋ ਸੈਂਟੈਂਸ 'ਚ ਇੱਕੋ ਵਾਕ 'ਚ ਗੱਲ ਕਰਨੀ ਹੋਵੇ ਤਾਂ ਉਹਨਾਂ ਨੇ ਇਤਿਹਾਸ ਦੇ ਲੰਮੇ ਚਿਰ ਤੋਂ ਵਗਦੇ ਆ ਰਹੇ ਵਹਿਣ ਨੂੰ ਮੋੜਾ ਨਵਾਂ ਦੇਤਾ। ਉਹਦਾ ਮੁਹਾਨ ਹੀ ਮੋੜਤਾ ਜਿਹੜਾ ਇੰਨੇ ਲੰਮੇ ਸਮੇਂ ਤੋਂ ਇਤਿਹਾਸ ਦਾ ਵਹਿਣ ਵਗਦਾ ਆ ਰਿਹਾ ਸੀ। ਇਤਿਹਾਸਾਂ ਦੇ ਵਹਿਣ ਬਦਲਣ ਵਾਸਤੇ ਬਹੁਤ ਵੱਡੀ ਤਾਕਤ ਸ਼ਕਤੀ ਦੀ ਲੋੜ ਹੈ।
ਇਹ ਮਾਣ ਹਰ ਇੱਕ ਵਿਅਕਤੀ ਦੇ ਹਿੱਸੇ ਨਹੀਂ ਆਉਂਦਾ। ਅਜਿਹਾ ਆਤਮਿਕ ਬਲ ਤਾਂ ਹੀ ਆ ਸਕਦਾ ਹੈ ਜੇ ਉਹਦੇ ਪਿੱਛੇ ਵੱਡੀ ਤਪੱਸਿਆ ਖੜੀ ਹੋਵੇ। ਤੋ ਸੰਤਾਂ ਕੋਲ ਦੇ ਪਿੱਛੇ ਉਹ ਤਪੱਸਿਆ ਸੀ। ਸਾਨੂੰ ਇੱਕੋ ਜਨਮ ਦੀ ਤਪੱਸਿਆ ਕਈ ਵਾਰ ਦਿਸਦੀ ਹੈ। ਇਹ ਤਪੱਸਿਆ ਇੱਕ ਜਨਮ ਦੀ ਨਹੀਂ ਹੁੰਦੀ, ਇਹ ਕਈ ਜਨਮਾਂ ਦੀ ਹੁੰਦੀ ਹੈ। ਪ੍ਰਗਟ ਇੱਕ ਜਨਮ 'ਚ ਜਾ ਕੇ ਹੁੰਦੀ ਹੈ। ਸੋ ਸੰਤਾਂ ਦੀ ਵਡੱਤਣ ਇਹ ਸੀ। ਉਸ ਤੋਂ ਬਾਅਦ ਸੰਤ ਸ਼ਹੀਦ ਹੋਏ ਪੰਜਾਬ ਦੀ ਧਰਤੀ ਤੇ। ਸਭ ਨੂੰ ਪਤਾ ਹੈ ਕਿ 18ਵੀਂ ਸਦੀ ਤੋਂ ਬਾਅਦ ਸਿੱਖਾਂ ਨੇ ਆਪਦਾ ਪੂਰਾ ਜਲਾਅ ਇੱਕ ਸੰਘਰਸ਼ ਦੇ ਰੂਪ 'ਚ ਦਿਖਾਇਆ। ਉਵੇਂ ਸ਼ਹਾਦਤਾਂ ਉਹਨਾਂ ਜੁਝਾਰੂਆਂ ਨੇ ਆਪਣੀਆਂ ਸ਼ਹਾਦਤਾਂ 'ਚੋਂ, ਆਪਣੇ ਕਾਰਨਾਮਿਆਂ 'ਚੋਂ 18ਵੀਂ ਸਦੀ ਦੇ ਸੂਰਮਿਆਂ ਦੀਆਂ ਰੂਹਾਂ ਦੇ ਸਾਨੂੰ ਦਰਸ਼ਨ ਕਰਵਾਤੇ। ਇਹ ਪਹਿਲੀ ਵਾਰ ਹੋਇਆ 18ਵੀਂ ਸਦੀ ਤੋਂ ਬਾਅਦ। ਤੇ ਦੁਸ਼ਮਣ ਨੇ ਵੀ ਉਹੀ ਜ਼ਬਰ ਜੋ 18ਵੀਂ ਸਦੀ 'ਚ ਹੋਇਆ ਸੀ ਉਹ ਮੁੜ ਕੇ ਦੁਹਰਾਤਾ ਕਿ ਤਾਂ ਕਿ ਆਉਣ ਵਾਲੀਆਂ ਨਸਲਾਂ ਸਿੱਖਾਂ ਦੀਆਂ ਭੁੱਲ ਨਾ ਸਕਣ। ਸੋ ਇਹ ਸਭ ਕੁਝ ਅਸੀਂ ਦੇਖ ਚੁੱਕੇ ਹਾਂ। ਪਰ ਇੱਕ ਦਹਾਕਾ ਖਾੜਕੂ ਲਹਿਰ ਚੱਲੀ, ਉਸ ਤੋਂ ਬਾਅਦ ਇੱਕ ਖੜੋਤ ਆ ਗਈ। ਜਦੋਂ ਖੜੋਤ ਆਉਂਦੀ ਹੈ ਉਹਦੇ ਨਾਲ ਨਿਘਾਰ ਵੀ ਆਉਂਦਾ ਹੈ। ਕਿਰਦਾਰ ਡਿੱਗਦੇ ਨੇ, ਇਖਲਾਕ ਡਿੱਗਦੇ ਨੇ, ਈਮਾਨ ਡਿੱਗਦੇ ਨੇ। ਉਸ ਤੋਂ ਬਾਅਦ ਸਿਆਸਤ ਦੇ ਵਿੱਚ ਜਿਸ ਕਿਸਮ ਦੀਆਂ ਗੱਲਾਂ ਹੋਈਆਂ ਉਹ ਬੜੀਆਂ ਸ਼ਰਮਸ਼ਾਰ ਕਰਨ ਵਾਲੀਆਂ ਸੀ ਕੌਮ ਨੂੰ। ਬਹੁਤ ਲੋਕ ਲੱਗੇ ਪਏ ਸੀ ਸਾਡੇ ਵਰਗੇ, ਕੋਈ ਕਿਤਾਬਾਂ ਰਾਹੀਂ, ਕੋਈ ਸਪੀਚਾਂ ਰਾਹੀਂ, ਕੋਈ ਅਮਲੀ ਕਾਰਨਾਮਿਆਂ ਰਾਹੀਂ ਕਿ ਇਹ ਖੜੋਤ ਟੁੱਟ ਸਕੇ। ਹਰ ਇੱਕ ਨੇ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਪੂਰਾ ਢਿੱਲ ਲਾਇਆ, ਪਰ ਉਹ ਖੜੋਤ ਟੁੱਟ ਨਹੀਂ ਸੀ ਰਹੀ। ਦੀਪ ਸਿੱਧੂ ਦੀ ਵੱਡੀ ਗੱਲ ਇਹ ਹੈ ਕਿ ਸੰਤਾਂ ਨੇ ਇਤਿਹਾਸ ਦਾ ਮਹਾਨ ਬਦਲਿਆ ਸੀ ਤੇ ਦੀਪ ਸਿੱਧੂ ਨੇ ਉਸ ਬਹਿਣ ਦੇ ਵਿੱਚ ਆ ਚੁੱਕੀ ਖੜੋਤ ਤੋੜ ਕੇ ਉਹ ਫੇਰ ਬਹਿਣ ਨੂੰ ਵਗਣਾ ਲਾਇਆ। ਇਹ ਸੀ ਦੀਪ ਸਿੱਧੂ। ਦੋਹਾਂ 'ਚ ਕੋਈ ਬਰਾਬਰੀ ਨਹੀਂ, ਕੋਈ ਤੁਲਨਾ ਨਹੀਂ, ਪਰ ਦੋਹਾਂ ਦੇ ਵਿੱਚ ਇੱਕ ਪੱਖੋਂ ਫਰਕ ਵੀ ਕੋਈ ਨਹੀਂ। ਇੱਕ ਨੇ ਇੱਕ ਹੋਰ ਰੋਲ ਨਿਭਾਇਆ, ਦੂਜੇ ਨੇ ਉੱਥੋਂ ਹੀ ਪ੍ਰੇਰਨਾ ਲੈ ਕੇ ਇੱਕ ਹੋਰ ਰੋਲ ਨਿਭਾਇਆ। ਇਸ ਤਰ੍ਹਾਂ ਦੇ ਵਿਵਾਦ ਵਿੱਚ ਆਪਾਂ ਨਾ ਪਈਏ, ਇਹ ਗੱਲ ਦੀਪ ਸਿੱਧੂ ਸਪਸ਼ਟ ਕਰ ਗਿਆ ਸੀ। ਹੁਣ ਇੱਕ ਸਵਾਲ ਹੈ ਜਿਹੜਾ ਇੱਥੇ ਮੈਂ ਨਹੀਂ ਜਵਾਬ ਦੇਵਾਂਗਾ ਉਹਦਾ, ਕਿਉਂਕਿ ਇਹਦੇ ਵਾਸਤੇ ਸਮਾਂ ਚਾਹੀਦਾ ਹੈ। ਇੰਨੇ ਅਸੀਂ ਲੱਗੇ ਪਏ ਸੀ, ਹੋਰ ਕਿੰਨੇ ਲੱਗੇ ਪਏ ਸੀ, ਸਾਥੋਂ ਖੜੋਤ ਕਿਉਂ ਨਹੀਂ ਸੀ ਟੁੱਟ ਸਕੀ ਤੇ ਦੀਪ ਨੇ ਕਿਉਂ ਤੋੜਤੀ? ਬਹੁਤ ਵੱਡਾ ਸਵਾਲ ਹੈ ਤੇ ਸਾਡੇ ਕੋਲੇ ਉਹਦਾ ਕੋਈ ਜਵਾਬ ਵੀ ਹੋਣਾ ਚਾਹੀਦਾ। ਉਹ ਜਵਾਬ ਹੈ। ਬਹੁਤ ਸਮਾਗਮ ਆਉਣਗੇ, ਖੁੱਲ੍ਹ ਕੇ ਆਪਾਂ ਉਹਦਾ ਬਿਆਨ ਕਰਾਂਗੇ। ਇੱਥੇ ਮੈਂ ਬਹੁਤ ਹੀ ਸਰਲ ਜੀ ਭਾਸ਼ਾ 'ਚ ਤੁਹਾਡੇ ਕੋਲੇ 2-3 ਦ੍ਰਿਸ਼ਟਾਂਤ ਪੇਸ਼ ਕਰਦਾ, ਤੁਹਾਨੂੰ ਦੀਪ ਸਿੱਧੂ ਦਾ ਸਮਝ ਆ ਜੂ ਦੀਪ ਸਿੱਧੂ ਕੀ ਸੀ। ਦੀਪ ਸਿੱਧੂ ਨੇ ਇੱਕ ਵਾਰ ਦੱਸਿਆ ਮੈਨੂੰ, ਗੱਲਾਂ ਤਾਂ ਹਾਸੇ 'ਚ ਹੀ ਹੋ ਰਹੀਆਂ ਸੀ। ਕਹਿੰਦਾ ਇੱਕ ਕਿਸੇ ਪੰਜਾਬੀ ਦੇ ਫਿਲਮ ਪ੍ਰੋਡਿਊਸਰ ਨੇ ਨਾ ਮੈਨੂੰ ਫਿਲਮ ਦੀ ਇੱਕ ਪੇਸ਼ਕਸ਼ ਕੀਤੀ ਕਿ ਤੈਨੂੰ ਅਸੀਂ ਆਪਦੀ ਫਿਲਮ 'ਚ ਲੈਣਾ ਚਾਹੁੰਦੇ ਆ ਤੇ ਸਾਡੇ ਕੋਲੇ ਆ। ਉਹ ਗਿਆ, ਪੁੱਛਿਆ ਕਿਹੜੀ ਫਿਲਮ ਬਣਾ ਰਹੇ ਹੋ, ਕੀ ਕਹਾਣੀ ਹੈ ਤੇ ਮੇਰਾ ਰੋਲ ਕੀ ਹੈ। ਉਹ ਕਹਾਣੀ ਪੰਜਾਬ ਦੇ ਕਿਸੇ ਸੂਰਮੇ ਦੀ ਕਹਾਣੀ ਸੀ ਤੇ ਜਿੱਥੇ ਸੂਰਮਾ ਹੋਊ ਉੱਥੇ ਖਲਨਾਇਕ ਵੀ ਹੋਊਗਾ। ਉਹਨਾਂ ਨੇ ਪਤਾ ਸਿੱਧੂ ਨੂੰ ਕਿਹੜੀ ਪੇਸ਼ਕਸ਼ ਕੀਤੀ ਵੀ ਤੂੰ ਖਲਨਾਇਕ ਦਾ ਰੋਲ ਨਿਭਾਉਣਾ ਹੈ। ਉਹ ਖਲਨਾਇਕ ਜਿਹੜਾ ਬਦਚਲਨ ਸੀ, ਜਿਹਨੂੰ ਨਾਇਕ ਕੁੱਟਦਾ ਹੈ ਤੇ ਗੋਲੀ ਮਾਰ ਦਿੰਦਾ ਹੈ। ਦੀਪ ਸਿੱਧੂ ਕਹਿੰਦਾ ਗੱਲ ਸੁਣ ਲਓ, ਮੈਂ ਫਿਲਮੀ ਪਰਦੇ ਤੇ ਵੀ ਚਪੇੜਾਂ ਨਹੀਂ ਖਾਣੀਆਂ, ਮੈਂ ਚਪੇੜਾਂ ਮਾਰਨੀਆਂ। ਇਹ ਛੋਟੀ ਗੱਲ ਨਹੀਂ, ਇਹ ਛੋਟੀ ਗੱਲ ਨਹੀਂ। ਇਹ ਇਕੱਲਾ ਦੀਪ ਨਹੀਂ ਸੀ ਬੋਲਦਾ, ਇਹਦੇ ਚੋਂ ਪੰਜਾਬ ਦੀ ਸਿੱਖਾਂ ਦੀ ਅਣਖ ਬੋਲਦੀ ਸੀ।
ਆ ਫਰਕ ਸੀ ਸਾਡੇ 'ਚ ਤੇ ਦੀਪ 'ਚ। ਉਹ ਕੋਈ ਉਚੇਚ ਕਰਕੇ ਗੱਲ ਨਹੀਂ ਸੀ ਵੀ ਮੈਂ ਹੁਣ ਆਹ ਕਹਾਂ ਮੈਂ ਆਹ ਕਹਾਂ, ਇਹ ਉਚੇਚ ਨਾਲ ਨਹੀਂ ਗੱਲਾਂ ਹੁੰਦੀਆਂ, ਅੰਦਰੋਂ ਬੋਲਦੀਆਂ। ਸੋ ਪੰਜਾਬ ਦੀ ਅਣਖ ਕੀ ਆ ਉਹਦੀ ਮੈਂ ਤੁਹਾਨੂੰ ਇੱਕ ਹੋਰ ਗੱਲ ਸੁਣਾਉਣਾ, ਤੁਸੀਂ ਹੱਸ ਵੀ ਸਕਦੇ ਹੋ ਤੇ ਉਹਦੇ ਡੂੰਘੇ ਅਰਥ ਵੀ ਸਮਝ ਸਕਦੇ ਹੋ। YPS ਮੁਹਾਲੀ ਦੇ ਵਿੱਚ ਇੱਕ ਵਾਰ ਸੱਭਿਆਚਾਰਕ ਪ੍ਰੋਗਰਾਮ ਹੋਇਆ ਬੱਚਿਆਂ ਦਾ। ਸੋ ਉੱਥੇ ਸਾਰੇ ਬੱਚਿਆਂ ਨੂੰ ਉਹਨਾਂ ਨੇ ਹਿੱਸਾ ਦਿਵਾਉਣਾ ਹੁੰਦਾ ਹੈ ਤੇ ਇੱਕ ਨਾਟਕ ਜਿਹਾ ਸੀ ਕਿ ਜੰਗਲ ਦੇ ਵਿੱਚ ਕੋਈ ਪੀਪਣੀ ਵਾਜੇ ਜਿਹੜੇ ਸਾਡੇ ਹੁੰਦੇ ਨੇ, ਜਿਹਨੂੰ ਅੰਗਰੇਜ਼ੀ 'ਚ ਵੈਨ ਪੈਰ ਕਹਿੰਦੇ ਆ, ਕੋਈ ਬੰਦਾ ਪੀਪਣੀ ਵਾਜਾ ਵਜਾਉਂਦਾ ਹੈ ਤੇ ਸਾਰੇ ਜਾਨਵਰ ਆਪਦੇ ਟਿਕਾਣਿਆਂ 'ਚੋਂ ਨਿਕਲ ਕੇ ਉਹਦੇ ਪਿੱਛੇ ਤੁਰਨ ਲੱਗ ਜਾਂਦੇ ਆ। ਉਹਦੇ 'ਚ ਸ਼ੇਰ ਤੋਂ ਲੈ ਕੇ ਚੂਹੇ ਤੱਕ ਸਾਰੇ ਜਾਨਵਰ ਸੀ। ਸੋ ਸਕੂਲ ਵਾਲਿਆਂ ਨੇ ਸਭ ਨੂੰ ਰੋਲ ਦਿੱਤਾ, ਸ਼ੇਰ ਤੋਂ ਲੈ ਕੇ ਚੂਹੇ ਤੱਕ। ਤੇ ਜਿਹਨੂੰ ਚੂਹੇ ਦਾ ਰੋਲ ਦਿੱਤਾ ਉਹ ਨੈਚੁਰਲੀ ਛੋਟਾ ਬੱਚਾ ਸੀ, ਕਮਜ਼ੋਰ ਜਿਹਾ ਬੱਚਾ ਸੀ, ਪਰ ਉਹ ਬੱਚਾ ਕਿਸੇ ਮੁਕਤਸਰੀਏ ਸਰਦਾਰ ਦਾ ਸੀ। ਉਹਨੇ ਘਰੇ ਜਾ ਕੇ ਜਦੋਂ ਦੱਸਿਆ, ਉਹਨੇ ਤਾਂ ਬੜਾ ਉਤੇਜਨਾ ਦੇ ਵਿੱਚ ਦੱਸਿਆ ਕਿ ਮੈਂ ਨਾਟਕ ਦੇ ਵਿੱਚ ਰੋਲ ਕਰ ਰਿਹਾ ਤੇ ਮੈਂ ਚੂਹਾ ਬਣ ਰਿਹਾ। ਉਹਨੇ ਤਾਂ ਖੁਸ਼ ਹੋ ਕੇ ਦੱਸਿਆ, ਪਰ ਜਦੋਂ ਉਹਦੇ ਬਾਪ ਨੇ ਸੁਣਿਆ ਤਾਂ ਉਹ ਗੰਭੀਰ ਹੋ ਗਿਆ। ਅਗਲੇ ਦਿਨ ਜਦੋਂ ਉਹ ਆਪਣੇ ਬੱਚੇ ਨੂੰ ਸਕੂਲ 'ਚ ਛੱਡਣ ਗਿਆ, ਸਿੱਧਾ ਪ੍ਰਿੰਸੀਪਲ ਨੂੰ ਜਾ ਕੇ ਮਿਲਿਆ। ਕਹਿੰਦਾ, ਪ੍ਰਿੰਸੀਪਲ ਸਾਹਿਬ, ਸਾਡਾ ਮੁੰਡਾ ਚੂਹਾ ਨਹੀਂ ਬਣੂ। ਆ ਪੰਜਾਬ ਦੀ ਅਣਖ ਬੋਲਦੀ ਸੀ, ਅਸੀਂ ਚੂਹੇ ਨਹੀਂ ਬਣਨਾ, ਉਹ ਸਾਨੂੰ ਚੂਹੇ ਬਣਾਉਣਾ ਚਾਹੁੰਦੇ। ਆ ਸੀ ਪੰਜਾਬ ਦੀ ਅਣਖ। ਤੇ ਹੁਣ ਅਸੀਂ ਚੂਹੇ ਬਣਦੇ ਵੀ ਦੇਖੇ, ਸਾਡੇ ਵਿੱਚੋਂ ਹੀ ਚੂਹੇ ਬਣਦੇ ਦੇਖੇ। ਕੱਲੇ ਚੂਹੇ ਨਹੀਂ, ਬਾਂਦਰ ਦੀ ਡੁਗਡੁਗੀ ਤੇ ਨੱਚਦੇ, ਮਦਾਰੀ ਦੀ ਡੁਗਡੁਗੀ ਤੇ ਨੱਚ ਰਹੇ ਬਾਂਦਰ ਵੀ ਦੇਖ ਰਹੇ ਆ। ਸੋ ਅਸੀਂ ਬਸ ਆਹੀ ਗੱਲ ਹੈ, ਦੀਪ ਕਹਿੰਦਾ ਸੀ ਅਸੀਂ ਚੂਹੇ ਨਹੀਂ ਬਣਨਾ। ਮੈਂ ਸ਼ਹੀਦ ਜਸਵੰਤ ਸਿੰਘ ਖਾਲੜਾ ਤੇ ਕਿਤਾਬ ਲਿਖ ਰਿਹਾ ਸੀ, ਮੈਨੂੰ ਕਿਸੇ ਨੇ, ਬੜਾ ਸਿਆਣੇ ਬੰਦੇ ਨੇ ਕਿਹਾ ਕਿ ਇੱਕ ਗੱਲ ਦਾ ਖਿਆਲ ਰੱਖਿਓ, ਜਸਵੰਤ ਸਿੰਘ ਖਾਲੜਾ ਨੂੰ ਸਾਰੇ ਸੰਸਾਰ 'ਚ ਬੜੀ ਮਾਨਤਾ ਮਿਲੀ ਹੈ। ਉਹ ਮਾਨਤਾ ਉਹਨੂੰ ਮਿਲੀ ਹੈ ਮਨੁੱਖੀ ਅਧਿਕਾਰਾਂ ਦੇ ਰਾਖੇ ਵਜੋਂ। ਉਹਦਾ ਕਿਤੇ ਵੀ ਖਾੜਕੂ ਲਹਿਰ ਨਾਲ ਸੰਬੰਧ ਨਾ ਦਰਸਾਇਓ, ਫਿਰ ਉਹਨੂੰ ਉਹ ਮਾਨਤਾ ਨਹੀਂ ਮਿਲਣੀ। ਹੁਣ ਤਾਂ ਉਹਨੂੰ ਬੜੇ ਉਹਦੇ ਨਾਂ ਤੇ ਪਾਰਕ ਬਣ ਰਹੇ ਨੇ, ਅਸੈਂਬਲੀਆਂ 'ਚ ਉਹਦੀ ਚਰਚਾ ਹੋ ਰਹੀ ਹੈ, ਕੌਂਸਲਾਂ 'ਚ ਚਰਚਾ ਹੋ ਰਹੀ ਹੈ। ਉਹਨੇ ਤਾਂ ਬੜੀ ਨੇਕ ਭਾਵਨਾ 'ਚੋਂ ਕਿਹਾ। ਮੈਂ ਉਹਨੂੰ ਕਿਹਾ, ਅਸੀਂ ਆਪਦੇ ਕਿਸੇ ਸ਼ਹੀਦ ਨੂੰ ਵੱਧ ਮਾਨਤਾ ਲੈਣ ਵਾਸਤੇ ਆਪਣੇ ਬੱਬਰ ਸ਼ੇਰ ਨੂੰ ਖਰਗੋਸ਼ ਨਹੀਂ ਬਣਾਉਣਾ। ਆਹ ਹੈ ਪੰਜਾਬ ਦੀ, ਆਹ ਹੈ ਅਣਖ ਦੀ ਗੱਲ, ਕੌਮੀ ਅਣਖ ਦੀ ਗੱਲ। ਸੋ ਦੀਪ ਜਦੋਂ ਬੋਲਦਾ ਸੀ, ਉਹਦੇ 'ਚ ਪੰਜਾਬ ਦੀ ਤੇ ਸਿੱਖ ਕੌਮ ਦੀ ਅਣਖ ਬੋਲਦੀ ਸੀ। ਤੇ ਜਦੋਂ ਹੀ ਉਹਨੇ ਸ਼ੰਭੂ ਮੋਰਚੇ ਤੇ ਆ ਕੇ ਬੋਲਣਾ ਸ਼ੁਰੂ ਕੀਤਾ, ਇੱਕਦਮ ਹਿਲਜੁਲ ਹੋਈ ਪੰਜਾਬ 'ਚ, ਧੁਰ ਸਾਰੇ ਦੇਸ਼ਾਂ ਵਿਦੇਸ਼ਾਂ 'ਚ। ਤੇ ਜਦੋਂ 26 ਨਵੰਬਰ ਨੂੰ ਉੱਥੇ ਬੈਰੀਕੇਡ ਭੰਨਦੇ ਕਾਫਲੇ ਗਏ, ਉਹ ਬਹੁਤ ਲੋਕਾਂ ਨੂੰ ਭੁਲੇਖਾ ਹੈ ਕਿ ਅਸੀਂ ਕੀਤਾ, ਉਹਨੇ ਕੀਤਾ। ਉਹ ਕਿਸੇ ਦੇ ਨਹੀਂ, ਉਹਦੇ 'ਚੋਂ ਦੀਪ ਦੀ ਜਿਹੜੀ ਕਮਾਈ ਆ ਉਹ ਬੋਲ ਰਹੀ ਸੀ। ਦੀਪ ਨੇ ਕੌਮ ਦੇ ਵਿੱਚ ਭਰਤੀ ਸੀ ਰੂਹ, ਕਿਤੇ ਉਹ ਚੇਚ ਨਹੀਂ, ਕਿਤੇ ਕੋਈ ਦਾਵਾ ਨਹੀਂ, ਕਿਤੇ ਕੋਈ ਮਾਣ ਨਹੀਂ, ਬਸ ਉਹ ਬੋਲੀ ਜਾ ਰਿਹਾ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਹੁਤ ਕੀਤੀਆਂ ਜਾ ਸਕਦੀਆਂ ਨੇ, ਕਰਾਂਗੇ ਆਪਾਂ, ਪਰ ਹੁਣ ਆਪਾਂ ਸਮੇਂ ਦੀ ਇੱਕ ਨਜ਼ਾਕਤ ਹੈ, ਮਰਿਆਦਾ ਵੀ ਹੈ। ਬਸ ਮੈਂ ਆਪਣੀ ਗੱਲ ਇੱਥੇ ਹੀ ਖਤਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਵੀਰਾਂ ਨੂੰ ਬੇਨਤੀ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਸਤਿਕਾਰ ਦਾ ਖਿਆਲ ਰੱਖੋ। ਜੇਕਰ ਅਸੀਂ ਸੱਚਮੁੱਚ ਹੀ ਦੀਪ ਸਿੱਧੂ ਦੀ ਸੋਚ ਦੇ ਉੱਪਰ ਪਹਿਰਾ ਦੇਣਾ ਚਾਹੁੰਦੇ ਹਾਂ, ਤਾਂ ਦੀਪ ਤਾਂ ਹਮੇਸ਼ਾ ਇੱਕ ਗੱਲ ਕਿਹਾ ਕਰਦਾ ਸੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਪਰ ਕੋਈ ਨਹੀਂ। ਔਰ ਹੁਣ ਪ੍ਰਬੰਧਕਾਂ ਵੱਲੋਂ ਸਿੰਘ ਸਾਹਿਬ ਭਾਈ ਹਰਪਾਲ ਸਿੰਘ ਹੁਣਾਂ ਵੱਲੋਂ ਬੇਨਤੀ ਹੈ ਕਿ ਮੱਥਾ ਟੇਕਣ ਵਾਸਤੇ ਅੱਗੇ ਨਾ ਆਓ,
ਸਟੇਜ ਦੇ ਉੱਪਰ ਕੋਈ ਘਟਨਾ ਦੁਰਘਟਨਾ ਵਾਪਰ ਜੇ ਨੁਕਸਾਨਦੇਹ ਹੋਵੇਗੀ, ਕਿਰਪਾ ਕਰਕੇ ਜਿੱਥੇ ਹੋ ਉੱਥੇ ਰੁਕ ਜਾਓ ਜਾਂ ਬੈਠ ਜਾਓ। ਅਸੀਂ ਸਵੇਰ ਦੀਆਂ ਤੁਹਾਨੂੰ ਇਹੀ ਬੇਨਤੀਆਂ ਕਰ ਰਹੇ ਹਾਂ ਕਿ ਅੱਗੇ ਨਾ ਆਓ, ਜਿੱਥੇ ਹੋ ਕਿਰਪਾ ਕਰਕੇ ਉੱਥੇ ਬੈਠ ਜਾਓ। ਛੋਟੇ ਬੱਚੇ ਨੇ, ਬੀਬੀਆਂ ਨੇ। ਔਰ ਹੁਣ ਅਸੀਂ ਸਾਡੀ ਸਟੇਜ ਦੀ ਸਮਾਪਤੀ ਹੈ। ਅਸੀਂ ਧੰਨਵਾਦ ਕਰਨ ਲੱਗੇ ਹਾਂ ਪਰਿਵਾਰ ਦੇ ਵੱਲੋਂ। ਵੀਰ ਜੀ ਮਨਦੀਪ ਸਿੰਘ ਜਿਹੜੇ ਨੇ ਉਹ 2 ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ। ਉਸ ਤੋਂ ਪਹਿਲਾਂ ਮੈਂ ਫਿਰ ਬਾਰ-ਬਾਰ ਬੇਨਤੀ ਕਰ ਰਿਹਾ, ਬੀਬੀਆਂ ਨੇ, ਵਿੱਚ ਬੱਚੇ ਨੇ, ਇਸ ਤਰ੍ਹਾਂ ਦੇ ਨਾਲ ਅਸੀਂ ਇੱਥੇ ਭੀੜ ਨਾ ਖੜੀ ਕਰੀਏ। ਕੁਛ ਆਪਾਂ ਵੀਰ ਹੁਣ ਬਾਹਰ ਵੀ ਜਾ ਸਕਦੇ ਹਾਂ, ਪ੍ਰੋਗਰਾਮ ਦੀ ਸਮਾਪਤੀ ਹੋ ਗਈ ਹੈ, ਬਸ ਅੰਤਮ ਅਰਦਾਸ ਹੋਣੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਤਮਸਤਕ ਹੋਣ ਵਾਸਤੇ ਤੁਸੀਂ ਅੱਗੇ ਆਓਗੇ ਤੇ ਇਸ ਤਰ੍ਹਾਂ ਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ। ਕਿਰਪਾ ਕਰਕੇ ਸਹਿਜ ਦੇ ਵਿੱਚ ਆਓ, ਸ਼ਾਂਤੀ ਦੇ ਵਿੱਚ ਆਓ। ਜਿਸ ਸ਼ਖਸੀਅਤ ਦੀ ਇਸ ਅਰਦਾਸ ਸਮਾਗਮ ਦੇ ਵਿੱਚ ਅਸੀਂ ਜੁੜੇ ਬੈਠੇ ਹਾਂ, ਉਹ ਤਾਂ ਹਮੇਸ਼ਾ ਹੀ ਇਹ ਗੱਲ ਕਿਹਾ ਕਰਦਾ ਸੀ ਕਿ ਜ਼ਿੰਦਗੀ ਅਨੁਸ਼ਾਸਨ ਦੇ ਵਿੱਚ ਚਾਹੀਦੀ ਹੈ। ਤੇ ਜੇਕਰ ਸਾਡੇ 'ਚ ਉਹ ਅਨੁਸ਼ਾਸਨ ਤੇ ਉਹ ਸਹਿਜ ਹੀ ਨਹੀਂ ਆ ਰਿਹਾ, ਤਾਂ ਫਿਰ ਅਸੀਂ ਕਿਵੇਂ ਕਹਿ ਸਕਾਂਗੇ ਅਸੀਂ ਦੀਪ ਦੀ ਸੋਚ ਦੇ ਉੱਪਰ ਪਹਿਰਾ ਦੇ ਸਕਦੇ ਹਾਂ। ਇੱਕ ਮੈਂ ਬੇਨਤੀ ਹੋਰ ਕਰ ਦੇਵਾਂ। ਇੱਕ ਵਾਰੀ ਮੈਨੂੰ ਦੀਪ ਨੇ ਇਹ ਗੱਲ ਕਹੀ ਸੀ, ਕਹਿੰਦਾ ਸੀ ਬਾਈ ਆਪਾਂ ਪੰਜਾਬੀ ਇੰਜ ਹੀ ਕਰਦੇ ਹਾਂ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ 26 ਜਨਵਰੀ ਦੇ ਘਟਨਾਕ੍ਰਮ ਵਾਪਰਿਆ। ਮੈਨੂੰ ਲੱਗਦਾ ਹੈ ਕਿ ਇਹ ਵੀਰ ਸ਼ਾਇਦ ਉਸ ਸੋਚ ਦੇ ਧਾਰਨੀ ਨਹੀਂ ਹੈਗੇ, ਮੈਂ ਦਾਅਵੇ ਨਾਲ ਕਹਿੰਦਾ, ਕਿਉਂਕਿ ਸਮਝ ਹੀ ਨਹੀਂ ਰਹੇ ਕਿ ਬੱਚੇ ਨੇ, ਬੀਬੀਆਂ ਨੇ, ਕੋਈ ਨੁਕਸਾਨ ਹੋ ਸਕਦਾ ਹੈ। ਤੇ ਦੀਪ ਮੈਨੂੰ ਕਹਿੰਦਾ ਕਿ ਬਾਈ ਆਪਣੇ ਲੋਕ ਇੰਜ ਹੀ ਕਰਦੇ ਨੇ। ਇਹ ਉਹਨਾਂ ਸਮਿਆਂ ਦੀ ਗੱਲ ਹੈ ਜਦੋਂ 26 ਜਨਵਰੀ ਤੋਂ ਬਾਅਦ ਇੱਕ ਬਹੁਤ ਵੱਡਾ ਬਿਰਤਾਂਤ ਸਿਰਜ ਦਿੱਤਾ ਗਿਆ, ਉਹ ਗਦਾਰ ਹੈ ਜੇ ਵੇ। ਤੇ ਮੈਂ ਉਹਨੂੰ ਇੱਕ ਗੱਲ ਕਹੀ ਸੀ ਕਿ ਇਹ ਬੰਦੇ ਦੇ ਜਾਣ ਤੋਂ ਬਾਅਦ ਉਸ ਦੀ ਕਦਰ ਕਰਦੇ ਨੇ, ਇਹ ਜਿਉਂਦੇ ਜੀ ਉਸ ਦੀ ਕਦਰ ਨਹੀਂ ਕਰਦੇ। ਇਹੀ ਹਾਲ ਮੈਨੂੰ ਲੱਗਦਾ ਕਿ ਸਾਡਾ ਹੋਇਆ ਪਿਆ। ਅਸੀਂ ਸਹਿਜ ਸ਼ਾਂਤੀ ਚਾਹੀਏ। ਪਰਿਵਾਰ ਦੇ ਵੱਲੋਂ ਵੀਰ ਜੀ ਮਨਦੀਪ ਸਿੰਘ ਜਿਹੜੇ ਦੀਪ ਸਿੱਧੂ ਦੇ ਛੋਟੇ ਭਰਾ ਨੇ, ਉਹਨਾਂ ਨੇ ਧੰਨਵਾਦ ਕਰਨਾ। ਉਪਰੰਤ ਅਰਦਾਸ ਹੈ, ਅਰਦਾਸ ਵਾਸਤੇ ਜਗ੍ਹਾ ਤੇ ਬਣਾ ਦਈਏ, ਸਿੰਘ ਸਾਹਿਬ ਨੇ ਖੜੇ ਹੋਣਾ। ਸੋ ਵੀਰ ਜੀ ਮਨਦੀਪ ਸਿੰਘ ਜੀ ਸਿੱਧੂ, ਦੀਪ ਸਿੰਘ ਸਿੱਧੂ ਦੇ ਛੋਟੇ ਭਰਾ ਤੁਹਾਡੇ ਨਾਲ ਕੁਝ ਵਿਚਾਰ ਪੇਸ਼ ਕਰਨਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਸਾਰੇ ਬਾਈ ਦੀਪ ਸਿੱਧੂ, ਸੰਦੀਪ ਸਿੰਘ ਸਿੱਧੂ, ਉਹਨਾਂ ਦੀ ਆਖਰੀ ਅਰਦਾਸ ਵਾਸਤੇ ਇਕੱਠੇ ਹੋਏ ਆ। ਮੈਂ ਇੱਥੇ ਸਭ ਦਾ ਧੰਨਵਾਦ ਕਰਦਾ, ਸਾਰੀ ਸਮੂਹ ਸਾਧ ਸੰਗਤ ਦਾ, ਆਪਣੇ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਨੇ ਇਹ ਸਾਰਾ ਅਰੇਂਜਮੈਂਟ ਕੀਤਾ, ਨਾਲ ਸਾਰੀ ਟੀਮ ਦਾ ਜੋ ਉਹਨਾਂ ਨੇ ਸਾਥ ਦੇ ਕੇ ਇੱਥੇ ਸਾਰਾ ਇਹ ਆਪਣਾ ਅੰਤਿਮ ਅਰਦਾਸ ਵਾਲਾ ਕਾਰਜ ਸੰਪੂਰਨ ਕਰਨ 'ਚ ਮਦਦ ਕੀਤੀ। ਮੈਂ ਧੰਨਵਾਦ ਕਰਦਾ ਮਹਾਂਪੁਰਸ਼ਾਂ ਦਾ ਤੇ ਉਹਨਾਂ ਤੋਂ ਮਾਫੀ ਵੀ ਮੰਗਦਾ ਜੇ ਸਾਡੇ ਤੋਂ ਕੋਈ ਉਹਨਾਂ ਦੀ ਇੱਜ਼ਤ ਵਿੱਚ ਕੋਈ ਸਾਡੇ ਤੋਂ ਗੁਸਤਾਖੀ ਹੋ ਗਈ ਹੋਵੇ। ਤੇ ਹੁਣ ਮੈਂ ਸਾਰੀ ਸਾਧ ਸੰਗਤ ਨੂੰ ਇਹ ਵੀ ਬੇਨਤੀ ਕਰਦਾ ਕਿ ਜਿਸ ਮਰਿਆਦਾ ਨਾਲ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ, ਉਸ ਮਰਿਆਦਾ ਨਾਲ ਹੀ ਆਪਾਂ ਆਖਰੀ ਰਸਮ ਅਰਦਾਸ ਦੀ ਉਹ ਸੰਪੂਰਨ ਕਰੀਏ। ਤੇ ਬਾਈ ਦੀਪ ਦੇ ਜਿਹੜੇ ਬੋਲ ਸੀਗੇ ਜਾਬਤੇ ਵਿੱਚ ਰਹਿ ਕੇ ਹੋਂਦ ਨੂੰ ਬਚਾਉਣ ਦੇ, ਤੇ ਉਸ ਤੇ ਪਹਿਰਾ ਦਈਏ। ਤੇ ਮੈਂ ਸਾਰੇ ਪਰਿਵਾਰ ਵੱਲੋਂ ਇਹ ਚੀਜ਼ ਦਾ ਆਸ਼ਵਾਸਨ ਦਿਵਾਉਣਾ ਕਿ ਅਸੀਂ ਉਸ ਦੇ ਆਖਰੀ ਬੋਲਾਂ ਤੇ ਪਹਿਰਾ ਦੇਵਾਂਗੇ। ਤੇ ਸਾਰੀ ਸਾਧ ਸੰਗਤ ਤੋਂ ਵੀ ਉਮੀਦ ਕਰਦਾ ਕਿ ਉਹ ਵੀ ਸਾਡਾ ਜਾਬਤੇ 'ਚ ਰਹਿ ਕੇ ਹੋਂਦ ਨੂੰ ਬਚਾਉਣ ਲਈ ਸਾਥ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ, ਆਨੰਦ ਏਕੋ ਓੰਕਾਰ, ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਈ। ਸਤਿਗੁਰੂ ਮੈਂ ਪਾਇਆ, ਸਤਿਗੁਰਤਾ ਪਾਇਆ, ਸਹਿਜ ਸਿਤੀ ਮਨ ਭਜੀਆਂ ਵਧਾਈਆਂ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਨ ਸ਼ਬਦੋ ਤਾਂ ਗਾਵੋ ਹਰੀ ਕੀ ਰਾਮਾਨ ਜਿਨੀ ਬਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰਨਾਲੇ, ਹਰਨਾਲ ਰਹੋ ਤੂੰ ਮਨ ਮੇਰੇ। ਲੋਕ ਸਭ ਵੇ ਅੰਗੀਕਾਰ ਕਰੇ ਤੇਰਾ ਕਾਰਜ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਨਾ। ਸਾਚੇ ਸਾਹਿਬਾ ਕਿਆ ਨਹੀਂ ਕਰਤੇ, ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਬਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਭਗਵਾਨ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟਹੁ ਜਿਸ ਦੀਆਂ ਇਹ ਵਡਿਆਈਆਂ ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੂ ਬਾਜੇ ਪੰਜ ਸ਼ਬਦ ਤਿਤਕਾਰ ਸੁਭਾਗੈ ਸ਼ਬਦ ਬਾਜੇ ਕਲਾ ਜਿਤ ਕਰ ਧਾਰਿਆ ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰ ਕੈ ਲਾਗੇ ਕਹੈ ਨਾਨਕ ਤਹਿ ਸੁਖ ਹੋਆ ਤਿਤ ਕਰ ਅਨਹਦ ਵਾਜੇ ਆਨੰਦ ਸੁਣੋ ਵੱਡ ਭਾਗੀ ਹੋ ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਬਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਭਵਿਤ ਭਰਪੂਰੇ ਬਿਨ ਬੰਤ ਨਾਨਕ ਗੁਰ ਚਰਨ ਲਾਗੇ ਵਾਜੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਪਰ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਆਨੰਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਤੁਧ ਆਗੇ ਅਰਦਾਸ ਹਮਾਰੀ ਜਿਉ ਪਿੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ ਬੋਲੋ ਜੀ ਵਾਹਿਗੁਰੂ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਏ ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਏ ਅਰਜਨ ਹਰ ਗੋਬਿੰਦ ਨਾਮ ਸਿਮਰੋ ਸ਼੍ਰੀ ਹਰਿ ਰਾਏ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ ਸਭ ਥਾਈ ਹੋਏ ਸਹਾਏ ਦਸਵਾਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਕੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਨਾਬ ਜੀ ਦਾ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਿਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਸਿਦਕਵਾਨਾਂ ਜੀ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ चित आवन का सदका सर्ब सुख होए जहां जहां खालसा जी साहिब तहां तहां रच्छिया रियायत देग तेग फतेह बिरद की पैज पंथ की जीत श्री साहिब जी सहाय खालसे जी के बोल बाले बोलो जे सिखा नूं सिखी दान केस दान रहत दान बबेक दान विसाह दान ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗੇ ਅਟਲ ਸਦਾ ਧਰਮ ਕਾ ਜੈਕਾਰ ਹੋਏ ਖਾਲਸਾ ਜੀ ਸਾਹਿਬ ਬੋਲੋ ਜੀ
ਆਪ ਜੀ ਦੇ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਦੇ ਰਾਖੇ ਆਪ ਵਾਹਿਗੁਰੂ। हे ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਖਾਲਸਾ ਜੀ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਿਦਾਰੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। हे ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨੇਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤ ਗੁਜਰ ਕੌਰ ਜੀ ਆਪ ਜੀ ਦੇ ਮਹਾਨ ਮੁਕੱਦਸ ਸ਼ਹੀਦੀ ਅਸਥਾਨਾਂ ਉੱਤੇ ਦਾਤਾਰ ਪਾਤਸ਼ਾਹ ਜੀਓ ਪੰਥ ਦੀ ਚਾਕਰੀ ਕਰਦੇ, ਪੰਥ ਦੀ ਸੇਵਾਦਾਰੀ ਕਰਦੇ, ਕੌਮ ਦੀ ਝੰਡਾ ਬਰਦਾਰੀ ਕਰਦੇ, ਮਨੁੱਖੀ ਹੱਕਾਂ ਵਾਸਤੇ ਲੜਦੇ ਹੋਏ ਆਪ ਜੀ ਦੇ ਭੇਜੇ ਹੋਏ ਸਰਦਾਰ ਸੰਦੀਪ ਸਿੰਘ ਜੀ ਸੰਸਾਰ ਤੇ ਜੋ ਆਏ, ਆਪ ਜੀ ਦੇ ਬੁਲਾਵੇ ਉੱਤੇ ਪ੍ਰਲੋਕ ਪਿਆਨਾ ਕਰ ਗਏ। ਦੀਨ ਦਿਆਲ ਪਾਤਸ਼ਾਹ ਜੀਓ ਉਸ ਪਿਆਰੇ ਦੀ ਯਾਦ ਵਿੱਚ ਸਮੂਹ ਸੰਗਤਾਂ ਸਮੁੱਚਾ ਪੰਥ ਮਹਾਰਾਜ ਆਪ ਜੀ ਦੀ ਹਜ਼ੂਰੀ ਅੰਦਰ ਜੁੜਿਆ ਹੈ। ਦਾਤਾਰ ਜੀ ਕਿਰਪਾ ਕਰਨੀ, ਆਪਣੇ ਚਰਨਾਂ ਵਿੱਚ ਸਦੀਵ ਵਾਸ ਬਖਸ਼ਣਾ, ਆਵਾਗੌਣ ਕੱਟਣਾ ਮਹਾਰਾਜ, ਪਰਿਵਾਰ ਨੂੰ ਭਾਣੇ ਵਿੱਚ ਜੂਨ ਦਾ ਬਲ ਬਖਸ਼ਿਸ਼ ਕਰਨਾ ਦਾਤਾ ਜੀਓ। ਸਮੂਹ ਨੌਜਵਾਨ ਸਮੂਹ ਖਾਲਸਾ ਪੰਥ ਨੂੰ ਆਪਸੀ ਪਿਆਰ ਬਖਸ਼ਣਾ। ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਦੇ ਮਾਰਗ ਉੱਤੇ ਚੱਲਣ ਦਾ ਬਲ ਬਖਸ਼ਣਾ, ਸਮਰੱਥਾ ਬਖਸ਼ਣੀ ਮਹਾਰਾਜ, ਧਰਮ ਦੇ ਬੋਲ ਬਾਲੇ ਕਰਨ ਦੀ ਸ਼ਕਤੀ ਬਖਸ਼ਣੀ ਮਹਾਰਾਜ। ਆਪ ਜੀ ਕਿਰਪਾ ਕੀਤੀ ਦਾਤਾ ਜੀ, ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਅੰਮ੍ਰਿਤ ਵੇਲੇ ਤੋਂ ਦਿਦਾਰੇ ਬਖਸ਼ੇ। ਇਲਾਹੀ ਬਾਣੀ ਦੇ ਕੀਰਤਨ ਢਾਡੀ ਵਾਰਾਂ ਦਾ ਗਾਇਨ, ਗੁਰਮਤ ਵਿਚਾਰਾਂ, 6 ਪੌੜੀਆਂ ਆਨੰਦ ਸਾਹਿਬ ਜੀ ਕੀ ਅਰਦਾਸ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਬੌੜੀ ਕਰਨੀ ਪਾਤਸ਼ਾਹ। ਆਪਣੇ ਪੰਥ ਨੂੰ ਆਪਸੀ ਪਿਆਰ ਬਖਸ਼ਣਾ ਮਹਾਰਾਜ, ਆਪਣੇ ਪਿਆਰੇ ਬੱਚਿਆਂ 'ਚ ਕੌਮੀ ਜਜ਼ਬਾ ਬਖਸ਼ਿਸ਼ ਕਰਨਾ ਮਹਾਰਾਜ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ ਦਾਤਾ ਗਰੀਬ ਨਵਾਜ। ਆਪ ਜੀ ਕੇ ਹਜ਼ੂਰ ਬਖਸ਼ੀਆਂ ਦਾਤਾਂ ਵਿੱਚੋਂ ਪਵਿੱਤਰ ਕੜਾ ਪ੍ਰਸ਼ਾਦ ਜੀ ਕੀ ਦੇਗ ਦਰ ਹਾਜ਼ਰ ਹੈ। ਦਰ ਪ੍ਰਵਾਨ ਹੋਵੇ, ਪ੍ਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ। ਕਰੋ ਕਿਰਪਾ, ਇਲਾਹੀ ਹੁਕਮ ਬਖਸ਼ ਕੇ ਅਸੀਸਾਂ ਦਿਓ। ਸੁਖ ਹੋਵੇ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ, ਸਭ ਸਿੱਖਣ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਵੋ ਚਾਹੈ। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲेंगे, ਖੁਆਰ ਹੋਏ ਸਭ ਮਿਲेंगे। ਬੋਲੇ ਸੋ ਨਿਹਾਲ। ਗੱਜ ਕੇ ਜਗਾਰਕ ਜਾਵੇ, ਨਿਹਾਲ ਹੋ ਜਾਵੇ। ਸ਼ਹੀਦ ਬਾਬਾ ਫਤਿਹ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਾਣੀ ਅਕਾਲ, ਚਿੱਟੀਆਂ ਬਾਜਾਂ ਵਾਲਿਓ ਸਤਿਗੁਰ ਰੱਖ ਲਿਓ ਬਿਰਧ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਜੋ ਬਣਾਵੇ ਸੋ ਨਿਹਾਲ। ਗੁਰਬਾਣੀ ਅਕਾਲ, ਦੇਗ ਦੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਰਾ ਸੋ ਪਹਿਚਾਨੀਐ, ਜੁਲ ਰਹਿ ਦੀਨ ਕੀ ਹੀਤ। ਪੁਰਜਾ ਪੁਰਜਾ ਕਟ ਮਰੈ, ਕਬਹੁ ਨਾ ਛਾੜੈ ਕੀ ਜੋਤ। ਪ੍ਰੇਮ ਖਿਲਨ ਕਾ ਚਾਓ, ਸਿਰ ਤਰ ਤਲੀ ਗਲੀ ਮੇਰਿਆ।
ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕੌਣ ਨਾ ਕੀਜੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਨਾਸਰੀ ਮਹਲਾ ਪੰਜਵਾ। ਜਾ ਕੋ ਹਰ ਰੰਗ ਲਾਗੋ ਇਸ ਜੁਗ में सो कहियत है सुरा। आत्म जिण सगल वसता के जा का सतगुर पूरा। जा को हर रंग लागो इस जुग में सो कहियत है सूरा। आत्म जिन सगल वसता के जा का सतगुर पूरा। ठाकुर गाया आत्म रंग शरणी पावन नाम ते अवन। सहज समावन संग रहाओ। ज्ञान के चरण वस मेरा ही और संग पुनीता देही। ज्ञान की तूरा देहो कृपा निदा। नानक कै सुख एही। ज्ञान के चरण बस रही और संग पुनीता देही। ज्ञान की पूरा देहो कृपा निदा। नानक कै सुख एही। वाहिगुरु जी का खालसा वाहिगुरु जी की फतेह। ਸਿੰਘਾਂ ਨੂੰ ਬੇਨਤੀ ਹੈ ਕਿ ਇੱਧਰੋਂ ਦੇਗ ਵਾਲੀ ਜਗ੍ਹਾ ਤੇ ਬਹੁਤ ਤੋਂ ਵੱਧ ਸੇਵਾਦਾਰ ਆ ਜਾਓ, ਨਾਲ ਹੋ ਕੇ ਦੇਗ ਦਾ ਵਰਤਾਰਾ ਹੋ ਜਾਏ। ਸਿੰਘਾਂ ਨੂੰ ਬੇਨਤੀ ਬਹੁਤ ਤੋਂ ਵੱਧ ਗੁਰਸਿੱਖ ਵੀਰ, ਵੱਧ ਤੋਂ ਵੱਧ ਨੌਜਵਾਨ ਵੀਰ ਆਓ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਇਕਾਗਰਤਾ ਬਣਾਈ ਰੱਖੋ ਭਾਈ। ਤੇ ਆਪ ਸਭ ਸੰਗਤਾਂ ਦਾ ਜਿੱਥੋਂ ਪਰਿਵਾਰ ਵੱਲੋਂ ਧੰਨਵਾਦ ਕੀਤਾ ਗਿਆ, ਉੱਥੇ ਇਸ ਪ੍ਰਬੰਧ ਦੇ ਮੈਨੇਜਰ ਸਾਹਿਬ ਸਰਦਾਰ ਨੱਥਾ ਸਿੰਘ ਜੀ, ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ, ਉਹਨਾਂ ਵੱਲੋਂ ਜਿਨ੍ਹਾਂ ਵੀਰਾਂ ਨੇ ਡਿਸਿਪਲਿਨ 'ਚ ਰਹਿ ਕੇ ਸਾਰੇ ਵੀਰਾਂ ਨਾਲ ਰੱਖ ਕੇ ਸਹਿਯੋਗ ਕੀਤਾ, ਬੜਾ ਹੀ ਡਿਸਿਪਲਿਨ ਨਾਲ ਸਟੇਜ ਦੀ ਸੇਵਾਦਾਰਾਂ ਨੇ ਸਾਂਭੀ, ਸਭ ਦਾ ਧੰਨਵਾਦ ਕੀਤਾ ਜਾਂਦਾ ਹੈ। ਆਪ ਜੀ ਨੇ ਸਾਡੇ ਨਾਲ ਲਾ ਕੇ, ਪਰਿਵਾਰ ਦੇ ਨਾਲ ਲਾ ਕੇ ਸਾਰਾ ਜੋ ਸਮਾਗਮ ਨੇ ਉਹਨੂੰ ਨੇਪਰੇ ਚਾੜਿਆ। ਸੋ ਬੇਨਤੀ ਹੈ ਸੰਗਤਾਂ ਨੂੰ ਕਿ ਜਿਹੜੀਆਂ ਸੰਗਤਾਂ ਪਿੱਛੇ ਖੜੀਆਂ, ਆਪ ਜੀ ਨੇ ਜੀ ਜਾਣਾ ਹੈ। ਕੜਾ ਪ੍ਰਸ਼ਾਦ ਦੀ ਦੇਗ ਬਾਹਰ ਵੀ ਵਰਤ ਰਹੀ ਹੈ ਦਰਬਾਰ ਸਾਹਿਬ, ਆਪ ਜੀ ਦਰਸ਼ਨ ਕਰਕੇ ਸ਼ਹੀਦੀ ਸਥਾਨ ਤੇ ਉੱਥੋਂ ਹੀ ਪ੍ਰਾਪਤ ਕਰੋ। ਬਾਕੀ ਸੰਗਤ ਨੂੰ ਬੇਨਤੀ ਹੈ ਸਿੰਘਾਂ ਨੂੰ ਕਿ ਦੇਗ ਦਾ ਵਰਤਾਰਾ ਵਰਤ ਰਿਹਾ, ਬੈਠ ਕੇ ਇਕਾਗਰਤਾ ਨਾਲ ਕੜਾ ਪ੍ਰਸ਼ਾਦ ਦੀ ਦੇਗ ਲੈ ਕੇ
ਆਪ ਸੰਗਤਾਂ ਦੇ ਲਈ ਬੇਅੰਤ ਨਗਰਾਂ ਤੋਂ ਸੰਗਤਾਂ ਨੇ ਲੰਗਰਾਂ ਦੀ ਸੇਵਾ ਕੀਤੀ। ਆਪ ਜੀ ਨੇ ਉਤੋਂ ਜਿੱਥੋਂ ਵੀ ਆਪ ਜੀ ਯੋਗ ਸਮਝੋ, ਆਪ ਗੁਰੂ ਕੇ ਮਾਤਾ ਗੁਜਰੀ ਲੰਗਰ 'ਚ ਵੀ ਲੰਗਰ ਚੱਲ ਰਿਹਾ ਹੈ। ਲੰਗਰ ਪਾਣੀ ਛਕ ਕੇ ਗੁਰੂ ਮਹਾਰਾਜ ਦੇ ਖੁਸ਼ੀਆਂ ਲੈ ਕੇ ਆਪ ਜੀ ਨੇ ਜਾਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।